अकल जो अभी पिंड च एंट्री की माधुपुर साड़ी निगाह ना पहली यही पिंड च एंट्री वेले हुई जी बलद वाले निशानी है ना जी है तुम पता ही है पर जोड़ी बलदों की बनाई होंगी है मेरा तो जिदा मर्जी पुछ लो अच्छा जी बिल्ला नागर शौक पक्का ही रखा जोड़ी बनानी बनानी बलदा निशानी बोलद चौंक तो पता लग जाता बंद हरेक पता लग जाता जी बोल है जो फुटबॉल खेडते फुटबॉल जिन्हें फुटबॉल है उन्हें फुटबॉल की बोनी है जिन्होंने जहाज दी उन्हें जहाज हरेक अपना अपना चले शौक की गल अंकल है शौक का कोई मुल नहीं है शौक का जी मुल कैम ही हम देख लो बी काफी मैं खर्चा बोलता करी जाना हाँ जी हाँ शौक करके ही कोई लाभ तो है नहीं बिल्कुल जी बिल्कुल शौक की शौक की गल जी चलो करिए जी गलबात जी आओ चलते हैं जी कल हाँ जी घूम लाइव टीवी देख रहे सारे दर्शकों साड़ी पूरी टीम वालों मेरे ताडे छोटे वीर हैप्पी घूमण वालों आप जी प्यार भरी सत श्रीकाल जी सो वीरो जे मैं तुहानू पता ही आ भी घूम लाइव टीवी चैनल वालों ज़्यादातर जिहड़ियां खेडां वा वह बलदां दे नाल रिलेटड ही दिखाईआं जांदियां वा जिवें कि हल्ट दौड़ हो गई दोहरी दौड़ हो गई चाहे वह गड्डी दी कैरी दौड़ हो गई हर एक खेड मेला असीं कवर करदे आ जी बलदां दा तो समय समय से हल्ट दौड़ नाल शौकीन बलदां दे परिवारां नाल भी अक्सर असी मुलाकात तुहाडे नाल करवाउंदे रहिंदे आ ते अज असी तुहाडे नाल मुलाकात करवा रहे हां बलदां दे शौकीन सरदार बिल्ला नगरा माधोपुर जी विखे ते उहनां नाल गलबात कर लई असी उहनां दे पिंड माधोपुर विखे आए हां जी सो आप जी नूं पता ही आ कि हल्ट दौड़ दे वड्डे मल्ला जी वड्डे खिडारी आ ते थोड़ा समां पहलां वीर पिंड मेला होया सी तो उस दिन अंकल हुणां नाल गलबात कीती सी ते असी अंकल नूं समां मंगिया सी कि उहनां अंकल आपां गलबात रिकॉर्ड कीती जावे सो अंकल हुणां ने भी सानूं हाँ पक्खी हुंगारा भरिया ते उह वी कहिंदे वे घूमण साहब कोई गल नहीं वैलकम जी आया नूं जदों मर्जी आवो ते सबब बणिया ते अज असी इहनां नाल गलबात कर लई इहनां दे पिंड माधोपुर विखे आए हां जी आओ पहलां अंकल जी हुणां दा स्वागत करदे हां अंकल जी पहला तो तुहाडे असी पूरे परिवार का तुहाडा बहुत बहुत धन्यवाद करते हैं जिन्ह ने सानू एक कॉल ते एक सदे ते सानू इत्थे आउण दा तुहाडे घूमण टीवी लाइव वाले का बहुत बहुत धन्यवाद जिहड़ा तुसी साडे कोल आए हैं बहुत शुक्रिया इस गल्लों मैं बहुत खुश हाँ जिहड़ा तुसी एड्डी दूरों चल के मेरे कोल आए हैं अंकल जी इस वेले मौजूदा समय में परिवार में कौन कौन ने जी ये बारे जरूर परिवार दो लड़कियाँ अच्छा जी एक लड़का ठीक है जी लड़का हले ब्याहुण वाला पढ़ता ठीक है जी पढ़ भी हटिया ठीक है जी कोर्स भी कर लिया ठीक है जी हले होर पढ़ाई उपर करता पढ़ाई करता वा ते लड़की ते ब्याहियां आ ब्याहियां दोने ओ दो ता ठीक है कट्टे रहने जाने जैसे ठीक है जी ते फैमिली फैमिली च इस वेले केड़े ब्रदर है एक मेरा अच्छा जी वो भी उधर ही है
ਕਿੱਥੇ ਜੀ? ਨਿਊਜ਼ੀਲੈਂਡ? ਨਿਊਜ਼ੀਲੈਂਡ ਜੀ। ਚੈਟਰੀ ਆ ਮੇਰੀ ਇੱਕ ਇੱਧਰ ਇੱਕ ਉੱਧਰ ਸਾਡੀ ਲੱਗੀ ਆ ਕੱਟਈ ਆ। ਠੀਕ ਹੈ ਜੀ, ਠੀਕ ਹੈ ਜੀ। ਪਰਿਵਾਰ ਸਾਰਾ ਉੱਧਰ ਹੀ ਆ। ਪਰਿਵਾਰ ਸਾਰਾ ਨਿਊਜ਼ੀਲੈਂਡ ਵਿੱਚ ਆ। ਤੇ ਸ਼ੌਂਕ ਨੇ ਤੁਹਾਨੂੰ ਇੱਥੇ ਰੱਖਿਆ ਹੋਇਆ ਜੀ? ਸ਼ੌਂਕ ਨੇ ਬਾਏ ਬਾਬੇ ਨਾਨਕ ਦੀ ਮੇਰਾ ਚੌਂਕ ਜੱਦੀ ਚੌਂਕ ਆ ਉਹਦਾ। ਅੱਛਾ ਜੀ, ਠੀਕ ਹੈ ਜੀ। ਬਹੁਤ ਖੇਤੀ ਕਰਦਾ ਗਿਆ ਸੀ, ਬਹੁਤ ਵੇਚ ਕੇ ਟਰੈਕਟਰ ਨਹੀਂ ਲਿਆ ਸੀ। ਠੀਕ ਹੈ ਜੀ। ਅਤੇ ਆਣ ਕੇ ਇਹ ਮਨ 'ਚ ਸੀ, ਅਰਦਾਸਾਂ ਕਰੀਦੀਆਂ ਬਾਬੇ ਨਾਨਕ ਮੂਹਰੇ। ਅੱਛਾ ਜੀ। ਵੀ ਮਿਹਰ ਕਰੀ, ਉਹ ਮਿਹਰ ਹੋ ਗਈ ਪੂਰੀ। ਠੀਕ ਹੈ ਜੀ। ਉਹਦੇ ਨਾਲ ਫਿਰ ਹੁਣ ਐਲੇ ਫ੍ਰੀ ਹਾਂ। ਫ੍ਰੀ ਹੈ ਜੀ, ਠੀਕ ਹੈ ਜੀ। ਅਤੇ ਆਣ ਕੇ ਬਸ ਇੱਥੇ। ਠੀਕ ਹੈ ਜੀ। ਅਤੇ ਚੌਂਕ ਪੂਰਾ ਕਰਦੇ ਹਾਂ। ਠੀਕ ਹੈ ਜੀ। ਪਿਤਾ ਜੀ ਦਾ ਕੀ ਨਾਮ ਸੀ ਆਪਣੇ? ਉਹਦਾ ਬਾਬਾ ਸਿੰਘ। ਬਾਬਾ ਸਿੰਘ। ਹਾਂ, ਠੀਕ ਹੈ ਜੀ। ਉਹ ਡੈਥ ਹੋ ਗਈ ਸੀ, ਉਹਦੀ ਚੇਰ ਹੋ ਗਿਆ। ਚੇਰ ਹੋ ਗਿਆ। ਹਾਂ, ਅਤੇ ਉਹਦੀ 92-93। ਠੀਕ ਹੈ ਜੀ। ਅੰਕਲ, ਜੇਕਰ ਹੁਣ ਆਪਾਂ ਸ਼ੌਂਕ ਦੀ ਗੱਲ ਕਰੀਏ, ਬਲਦਾਂ ਦੇ ਸ਼ੌਂਕ ਦੀ, ਪਰਿਵਾਰ ਵਿੱਚ ਪਹਿਲਾਂ ਜਿਹੜੇ ਬਲਦ ਸੀ ਉਹ ਖੇਤੀ ਕਰਨ ਲਈ ਰੱਖਦੇ ਰਹੇ ਆ ਜਾਂ ਬਲਦ ਭਜਾਉਣ ਲਈ ਵੀ? ਕਿੰਨਾ ਕੁ ਸਮਾਂ ਹੋ ਗਿਆ ਆਪ ਜੀ ਨੂੰ? ਮੇਰੀ ਹੁਣ ਸੁਰਤ 'ਚ ਮੈਂ ਤਕਰੀਬਨ ਪਸ਼ੂਆਂ ਦਾ ਪੂਰਾ ਜਿੱਦਾਂ ਕਹਿ ਦਿਓ ਉਸਤਾਦ ਆ, ਸਮਝ ਲਓ, ਪਰ ਹੁਣ ਸਰੀਰ ਦੇ ਹਿਸਾਬ ਨਾਲ। ਹਾਂਜੀ। ਨਹੀਂ, ਠੀਕ ਹੈ ਜੀ। ਅਤੇ ਪ੍ਰੀਸ਼ਨ 5-4 ਹੋਇਓ ਕਰਕੇ, ਇਸ ਕਰਕੇ ਦੌੜ ਬੱਜ ਬਾਹਲੀ ਨਹੀਂ ਕਰੀਦੀ। ਠੀਕ ਹੈ ਜੀ। ਅਤੇ ਹੈਗਾ ਖਿਡਾਰੀ ਪੂਰੀਆਂ ਦਾ, ਪਸ਼ੂਆਂ ਦਾ ਪੂਰਾ। ਠੀਕ ਹੈ ਜੀ। ਅਤੇ ਇਹ ਕਰਕੇ ਸ਼ੌਂਕ ਜੱਦੀ ਸੀ। ਠੀਕ ਹੈ ਜੀ। ਉਦੋਂ ਕਮਜ਼ੋਰੀਆਂ ਕਈ ਵਾਰੀ ਨਠਾ ਨਹੀਂ ਹੁੰਦੇ ਸੀ, ਪਰ ਉੱਦਾਂ ਵਧੀਆ ਪਸ਼ੂ ਰੱਖਦੇ ਖੇਤੀਬਾੜੀ ਦੇ। ਠੀਕ ਹੈ ਜੀ। ਅਤੇ ਖੇਤੀਬਾੜੀ ਦੇ ਪਸ਼ੂ ਵਧੀਆ ਰੱਖਦੇ, ਵਧੀਆ ਰੱਖਦੇ ਸੀ। ਹੁਣ ਖੇਤੀਬਾੜੀ ਐਂ ਨਹੀਂ, ਹੁਣ ਆਣ ਕੇ ਬਸ ਇੱਧਰ ਨੂੰ ਧਿਆਨ ਹੋ ਗਿਆ, ਆਪਣਾ ਸ਼ੌਂਕ ਕਰ ਲਓ ਪੂਰਾ। ਹੁਣ ਠੀਕ ਹੈ, ਠੀਕ ਹੈ। ਹੁਣ ਸ਼ੌਂਕ ਕਰੀਦੇ, ਨਾਲੇ ਆਪਣੇ ਸਰੀਰ ਦਾ ਤੁਰਨ ਫਿਰਨ, ਤੁਰਨ ਫਿਰਨ ਜਗ੍ਹਾ। ਇਹ ਤਾਂ ਵਿਹਲੇ ਹੈਗੇ ਆ, ਕੰਮ ਕੋਈ ਇੱਥੇ ਹੈ ਨਹੀਂ, ਇਹ ਤਾਂ ਕਰ ਹੀ ਰਹਿਣਾ। ਠੀਕ ਹੈ ਜੀ। ਉੱਤੇ ਬਹਿ ਲਿਆ, ਉੱਤੇ ਬਹਿ ਲਿਆ, ਨਹੀਂ ਤਾਂ ਹੁਣ ਪਸ਼ੂਆਂ ਦੀ ਯਾਰ ਨਾਲ ਤੁਰਿਆ ਫਿਰਦਾ ਸਰੀਰ। ਠੀਕ ਹੈ ਜੀ। ਅੰਕਲ ਹੁਣੀ ਵੀ ਮੇਲਿਆਂ 'ਚ ਜਾਂਦੇ ਰਹੇ ਆ ਜੀ ਜਾਂ ਕਿੱਦਾਂ? ਕਿੱਦਾਂ ਅੰਕਲ ਹੁਣੀ ਵੀ ਮੇਲਿਆਂ 'ਚ ਬੋਲਦ ਸਾਡੇ ਬਾਬਾ? ਹਾਂਜੀ ਬਾਬਾ। ਨਹੀਂ, ਅੱਛਾ। ਉਹ ਜਦੋਂ ਪਹਿਲਾਂ ਜੇ ਹੁਣ ਤੁਹਾਨੂੰ ਵੀ ਨਹੀਂ ਇਸ ਗੱਲ ਦਾ ਪਤਾ, ਹੁਣ ਪਹਿਲਾਂ ਬੋਲਦ ਹਰ ਦੇ ਆਪਣੇ ਪਿੰਡਾਂ 'ਚ ਭਜਾਉਂਦੇ ਹੁੰਦੇ ਸੀ ਉਦੋਂ ਜਦੋਂ ਉਹਨਾਂ ਦੀ ਜਿੱਦਾਂ ਸੁਰਤ ਸੀ। ਅੱਛਾ ਜੀ। ਉਦੋਂ ਖੂਹਾਂ ਦੇ ਇੱਥੇ ਆਪਣੇ 10-10 ਮਿੰਟ ਬੋਲ ਭਜਾਉਂਦੇ ਹੁੰਦੇ ਸੀ। ਠੀਕ ਹੈ ਜੀ। ਪਾਣੀ ਚੱਕਦੇ ਹੁੰਦੇ ਸੀ ਜਿੱਦਾਂ, ਉਦੋਂ ਪੱਗ ਹੀ ਦਿੰਦੇ ਹੁੰਦੇ ਤਕਰੀਬਨ ਜ਼ਿਆਦਾ, ਅਸੀਂ ਜਦੋਂ ਹਲਕੇ ਸੀ। ਠੀਕ ਹੈ ਜੀ। ਅਤੇ ਪੱਗ ਮਿਲਦੀ ਹੁੰਦੀ, ਜਿਹੜਾ ਜਿੱਤ ਗਿਆ ਉਹ ਪੱਗ ਲੈ ਜਾਂਦਾ, ਪੱਗ ਲੈ ਆਉਂਦੀ। ਅੱਛਾ ਜੀ। ਹੁਣ ਤਾਂ ਟੋਫੀਆਂ ਚੱਲ ਪਈਆਂ, ਇਨਾਮ ਚੱਲ ਪਏ, ਪੈਸੇ ਚੱਲ ਪਏ, ਉਦੋਂ ਇਕੱਲੀ ਪੱਗ ਹੁੰਦੀ ਸੀ। ਪੱਗ ਹੁੰਦੀ ਸੀ। ਹਾਂ, ਪੱਗ ਦਿੰਦੇ ਸੀ। ਪੱਗ ਲੈ ਆਉਂਦੀ ਪੁਰਾਣੇ ਤੇ ਮੇਰੇ ਵੱਡ ਤੋਂ। ਕਿੰਨੇ ਕੁ ਸਮੇਂ ਦੀ ਪਹਿਲਾਂ ਗੱਲ ਕਰਦੇ ਹੋ ਅੰਕਲ ਜੀ? ਇਹ ਮੈਂ ਘੱਟੋ ਘੱਟ ਹੁਣ ਮੇਰੀ 60 ਸਾਲ ਦੀ ਹੋ ਗਈ ਆ ਉਮਰ। ਹਾਂਜੀ, ਘੱਟ ਘੱਟ ਦੀ। ਹਾਂਜੀ। ਅਤੇ ਮੈਂ 10-12 ਸਾਲਾਂ ਦੀ, 10-12 ਸਾਲਾਂ ਦਾ ਸੀ ਜਦੋਂ ਮੈਂ ਇਹ ਚੀਜ਼ਾਂ ਦੇਖਦਾ ਹੁੰਦਾ ਸੀ। ਠੀਕ ਹੈ ਜੀ। ਬਾਅਦ 'ਚ ਤਾਂ ਫਿਰ ਉੱਦਾਂ ਦੌੜਾਂ ਚੱਲ ਪਈਆਂ, ਮੈਨੂੰ ਮੈਂ ਹੁਣ ਮੈਨੂੰ ਚੇਤਾ ਨਹੀਂ ਵੀ ਜਦ ਦੀਆਂ ਇੱਦਾਂ ਦੌੜਾਂ ਚੱਲਦੀਆਂ। ਠੀਕ ਹੈ ਜੀ। ਪਰ ਅਸੀਂ ਦੇਖਣ ਜ਼ਰੂਰ ਜਾਂਦੇ ਨੇ। ਠੀਕ ਹੈ। ਇਹ ਤੁਸੀਂ ਜਿੱਦਾਂ ਅੰਕਲ ਮੇਲੇ ਜਿਹੜੇ ਆ, ਇਹ ਜਿੱਦਾਂ ਹੁਣ ਹਰ ਇੱਕ ਜਿੱਦਾਂ ਇੱਕ ਦੂਜੇ ਨੂੰ ਦੇਖ ਕੇ ਖਿਡਾਰੀ ਕੋਈ ਬਣਦਾ ਵਾ ਜਾਂ ਮੇਲਿਆਂ 'ਚ ਆਪਾਂ ਜਾਂਦੇ ਹਾਂ, ਕਿਹੜੇ ਮੇਲੇ 'ਚ ਤੁਸੀਂ ਦੇਖਿਆ ਜਿਹੜਾ ਪਹਿਲੇ ਮੇਲੇ ਗਏ ਹੋਊਗੇ? ਅੱਟੇ ਗਏ ਸੀ। ਇਲਾ ਅੱਟੇ ਦਾ ਜਿਹੜਾ ਪੁਰਾਣਾ ਮੇਲਾ ਵਾ ਜੀ, ਅੱਟੇ ਗਏ ਸੀ ਤਾਂ ਅੱਟੇ ਢੇਸੀਆਂ ਵਾਲਾ ਲੰਡਾ ਬੋਲ ਦਿੰਦਾ ਸੀ, ਕਾਫੀ ਮਸ਼ਹੂਰ ਆ ਸਾਰਿਆਂ ਨੂੰ ਪਤਾ ਹੀ ਆ ਬੰਦਿਆਂ ਨੂੰ। ਇਹ ਕਿਹਨਾਂ ਦਾ ਸੀ ਬੋਲਦੇ ਜੀ? ਨਾਂ ਤਾਂ ਮੈਨੂੰ ਉਹਨਾਂ ਦਾ ਹੁਣ ਪਤਾ ਨਹੀਂ। ਅੱਛਾ ਜੀ। ਅਤੇ ਉਹਦਾ ਪਤਾ ਵੀ ਢੇਸੀਆਂ ਦਾ ਸੀ। ਅੱਛਾ, ਢੇਸੀਆਂ ਦਾ ਸੀ। ਉਦੋਂ ਅਸੀਂ ਜਾਣੀ ਉਹਦੇ ਨਾਲ ਦੇਖ ਕੇ ਸ਼ੌਂਕ ਉੱਠਦਾ ਸੀ ਵੀ ਯਾਰ ਇੱਦਾਂ ਦਾ ਬੋਲ ਲਈਏ। ਠੀਕ ਹੈ। ਇਹ ਕਿਹੜੇ ਸਾਲ ਦੀ ਗੱਲ ਆ? ਸਨ ਮੈਨੂੰ ਮੈਂ ਦਿਆਂ ਵੀ ਹੁਣ 30 ਸਾਲ ਦੀ ਗੱਲ ਹੋਣੀ ਹੈ। 30 ਸਾਲ ਦੀ? ਹਾਂ, 30 ਸਾਲ ਦੀ ਗੱਲ ਹੋਣੀ। ਠੀਕ ਹੈ ਜੀ। ਸੋ ਵੀਰੋ, ਤੁਸੀਂ ਜ਼ਰੂਰ ਦੱਸਣਾ ਕਿ ਲੰਡਾ ਬੋਲਦ ਕਿਹੜਾ ਸੀ ਜੀ ਹੈਗਾ, ਅੱਜ ਤੋਂ ਜੇਕਰ ਆਪਾਂ 30 ਸਾਲ ਪਹਿਲਾਂ ਦੀ ਗੱਲ ਕਰੀਏ। ਸੋ ਅੰਕਲ ਹੋਣੀ ਦੱਸਿਆ ਬਈ ਕਾਂਧਾ ਢੇਸੀਆਂ ਦਾ ਬੋਲਦ ਸੀ ਹੈਗਾ, ਅਤੇ ਸ਼ਾਇਦ ਅੰਕਲ ਉਹਨਾਂ ਨੂੰ ਨਹੀਂ ਵੀ ਸੀ ਪਤਾ ਹੈਗਾ। ਸੋ ਉਹਨਾਂ ਵੱਲ ਦੇਖ ਕੇ ਅੰਕਲ ਹੋਣਾ ਦਾ ਮਨ ਬਣਿਆ ਕਿ ਅਸੀਂ ਵੀ ਬੋਲਦ ਭਜਾਉਣੇ ਆ, ਸ਼ੁਰੂ ਕੀਤੇ ਆ। ਜਿਵੇਂ ਕਿ ਆਪ ਜੀ ਨੂੰ ਸਾਨੂੰ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਵਾ ਕਿ ਗੋਗੀ ਲੰਬੜਦਾਰ ਮਜ਼ਾਰ ਡਿੰਗਰੀਆਂ, ਸੋ ਇਹਨਾਂ ਨੇ ਵੀ ਜਿਹੜੇ ਬੋਲਦ ਭਜਾਉਣੇ ਸ਼ੁਰੂ ਕੀਤੇ ਆ, ਗੱਲਾਂ ਬਾਤਾਂ ਤੋਂ ਪਤਾ ਲੱਗ ਰਿਹਾ ਕਿ ਲੈਂਬਰ ਸਿੰਘ ਕਾਲੇਵਾਲ ਭਗਤਾਂ ਦੇ ਪਰਿਵਾਰ ਵੱਲ ਦੇਖ ਕੇ ਉਹਨਾਂ ਨੇ ਬੋਲਦ ਭਜਾਉਣੇ ਸ਼ੁਰੂ ਕੀਤੇ ਆ। ਸੋ ਕੋਈ ਨਾ ਕੋਈ ਇੱਕ ਦੂਜੇ ਨਾਲ ਜੁੜਿਆ ਹੁੰਦਾ ਵਾ ਜੀ, ਇੱਕ ਦੂਜੇ ਨਾਲ ਬੋਲਦ ਦੇਖ ਕੇ ਭਜਾਉਣੇ ਸ਼ੁਰੂ ਕੀਤੇ ਤਾਂ ਮੇਲਿਆਂ 'ਚ ਜਾਣਾ ਸ਼ੁਰੂ ਕੀਤਾ। ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਲੰਡਾ ਬੋਲਦ ਜਿਹੜਾ ਹੈਗਾ ਸੀ ਉਹ ਕਿਹਦਾ ਸੀ। ਸੋ ਜਿਹਨਾਂ ਵੱਲ ਅੰਕਲ ਨੂੰ ਦੇਖ ਕੇ ਬੋਲਦ ਭਜਾਉਣੇ ਸ਼ੁਰੂ ਕੀਤੇ ਜੀ। ਅੰਕਲ, ਜੇਕਰ ਹੁਣ ਆਪਾਂ ਗੱਲ ਕਰੀਏ ਵੀ ਅੱਜ ਤੋਂ 30 ਸਾਲ ਪਹਿਲਾਂ ਦੀ ਗੱਲ ਕਰੀਏ, ਵੀ ਉਸ ਵੇਲੇ ਕਿਹੜੇ ਜ਼ਿਆਦਾ ਪਰਿਵਾਰ ਜ਼ਿਆਦਾ ਬੋਲਦ ਭਜਾਉਂਦੇ ਸੀ? ਅਸੀਂ ਦੇਖਣ ਜ਼ਰੂਰ ਜਾਈਦਾ ਸੀ, ਇੰਨੀ ਧਿਆਨ 'ਚ ਨਹੀਂ ਹੁੰਦੀ ਸੀ ਗੱਲ ਵੀ ਕਿਹਦੇ ਪਸ਼ੂ ਆ, ਕਿਹਦਾ ਕਿਹਦਾ ਨਾ ਆ। ਚਲੋ, ਤਾਂ ਤੁਸੀਂ ਨਾ ਇੰਟਰਸਟ ਘੱਟ ਸੀ ਥੋੜ੍ਹਾ ਜਿਹਾ, ਇੰਨਾ ਨਹੀਂ ਸੀ ਉਦੋਂ। ਅੱਛਾ ਜੀ। ਉਦੋਂ ਬਾਅਦ ਦੇਖਣ ਜਾਣਾ ਬੋਲਦ ਭੱਜੇ ਆ। ਅੱਛਾ। ਉਹ ਢੇਸੀਆਂ ਵਾਲਿਆਂ ਦਾ ਜਿੱਦਾਂ ਨਾਂ ਚੱਲਦਾ ਹੁੰਦਾ ਕਰਕੇ ਉਹਦਾ ਜ਼ਿਆਦਾ ਹੀ ਪੜਾਈ ਵੀ ਸਰਪੰਚ ਪੜਾਈ ਆਪਣੇ ਸਰਪੰਚ ਹੋਣੀ
ਠੀਕ ਹੈ ਜੀ ਜਿਹੜੇ 6 ਸਵਰਗ ਵਾਸ ਹੋ ਗਏ ਜੀ ਅੱਛਾ ਜੀ ਠੀਕ ਹੈ ਜੀ ਇਹਨਾਂ ਦੇ ਵੀ ਇੱਥੇ ਜਾਂਦੇ ਹੁੰਦੇ ਸੀ ਠੀਕ ਹੈ ਜੀ ਇੱਥੇ ਵੀ ਢੇਸੀਆਂ ਵਾਲਾ ਭੱਜਿਆ ਸੀ ਬੋਲ ਦੋ ਠੀਕ ਹੈ ਜੀ ਤਾਂ ਫਿਰ ਦੋ ਤਿੰਨ ਵਾਰੀ ਦੇਖਣ ਨਾਲ ਉਹ ਫਿਰ ਤਾਂ ਪਤਾ ਲੱਗਾ ਵੀ ਢੇਸੀਆਂ ਦਾ ਹੈ ਠੀਕ ਹੈ ਜੀ ਤੇ ਜਾਣੀ ਦੇਖਣੇ ਜਾਂਦੇ ਸੀ ਦੇਖ ਠੀਕ ਹੈ ਜੀ ਤੇ ਆਪਣਾ ਕੰਮ ਕਰਨ ਗੱਡੇ ਕੋਲ ਪਹੂਆਂ ਦਾ ਕਰਕੇ ਕਿਹੜਾ ਜਿਹਾ ਮੇਲਾ ਦੇਖੇ ਕਿਤੇ ਮੇਲਾ ਦੌੜਾਂ ਦਾ ਆਵੇ ਕਬੱਡੀਆਂ ਦਾ ਜਾਣੀ ਇਦਾਂ ਸ਼ੌਂਕ ਸੀ ਹੈ ਦੇਖਣ ਦੇ ਦੇਖਣ ਦਾ ਠੀਕ ਹੈ ਜੀ ਠੀਕ ਹੈ ਉਹ ਤੋਂ ਹੌਲੀ ਮਨ 'ਚ ਤੋਂ ਪਹਿਲਾਂ ਹੀ ਸ਼ਰਦਾ ਸੀ ਬਈ ਚਲੋ ਮਿਹਰ ਹੋਈ ਤਾਂ ਕਿਤੇ ਪਜਾਵਾਂਗੇ ਠੀਕ ਹੈ ਜੀ ਤੇ ਉਹ ਕਰਕੇ ਪਹਿਲਾਂ ਕਮਜ਼ੋਰੀਆਂ ਸੀ ਨਹੀਂ ਇਦਾਂ ਸੀ ਫਿਰ ਬਾਹਰ ਚੱਲ ਗਏ ਹੁਣ 22-24 ਸਾਲ ਬਾਹਰ ਹੋ ਗਏ ਆ ਠੀਕ ਹੈ ਜੀ ਉਧਰ ਹੁਣ ਐਸਾ ਸੈਟਿੰਗ ਵਾਹਿਗੁਰੂ ਨੇ ਕੀਤੀ ਤਾਂ ਠੀਕ ਹੈ ਜੀ ਹੁਣ ਫਰੀ ਆ ਅੱਛਾ ਤੇ ਅਕਲ ਜਿੱਦਾਂ ਹੁਣ ਆਪਾਂ 30 ਸਾਲ ਪਿੱਛੇ ਜਾਈਏ ਤੇ ਜ਼ਿਆਦਾ ਪਿੰਡ ਦੇ ਵਿੱਚ ਮੇਲੇ ਕਿਹੜੇ ਜ਼ਿਆਦਾ ਉਦੋਂ ਸੀ ਜ਼ਿਆਦਾ ਤਾਂ ਮੈਂ ਤਾਂ ਤਕਰੀਬਨ ਬਾਲੇ ਉਦੋਂ ਜਾਣੀ ਇਹੀ ਜ਼ਿਆਦਾ ਨੇੜੇ ਨੇੜੇ ਵਾਲੇ ਜਿੱਦਾਂ ਦੇਖਦੇ ਹਾਂ ਅਸੀਂ ਉਧਰਲੇ ਮਾਲਪੁਰ ਏਰੀਏ ਨਹੀਂ ਕਦੀ ਗਏ ਸੀ ਠੀਕ ਆ ਜੀ ਇੱਥੇ ਨੇੜੇ ਜਿਹੜੇ ਸਾਡੇ ਹੁਣ ਪੜਾਈ ਵੀ ਮੁੰਡੇ ਅੱਛਾ ਜੀ ਇੱਥੇ ਚੱਲ ਜਾਣਾ ਜਦੋਂ ਮੇਲਾ ਕਹਿਣਾ ਦੌੜਾਂ ਦਾ ਠੀਕ ਆ ਜੀ ਤੇ ਫਿਰ ਉੱਤੇ ਆਪਣੇ ਅੱਟੇ ਦਾ ਮਸ਼ਹੂਰ ਹੁੰਦਾ ਸੀ ਅੱਟੇ ਦਾ ਮਸ਼ਹੂਰ ਹੁੰਦਾ ਸੀ ਇਹ ਜ਼ਿਆਦਾ ਦੋ ਤਿੰਨ ਕੁ ਮੇਲੇ ਮੈਂ ਜ਼ਿਆਦਾ ਦੇਖੇ ਆ ਠੀਕ ਆ ਜੀ ਅਤੇ ਹੋਰ ਜ਼ਿਆਦਾ ਨਹੀਂ ਫਿਰ ਜਾਤੇ ਨੂੰ ਅਸੀਂ ਬਾਹਰ ਚੱਲ ਗਏ ਹਾਂ ਠੀਕ ਆ ਜੀ 22-24 ਸਾਲ ਬਾਹਰ ਹੋ ਗਏ ਠੀਕ ਆ ਅਤੇ ਉੱਤੋਂ ਹੁਣ 15-14 ਸਾਲ ਤਾਂ ਮੈਨੂੰ 15-14 ਸਾਲ ਹੀ ਘੱਟ ਦੇਖੇ ਆ ਘੱਟੇ ਦੇਖੇ ਆ ਅਤੇ ਹੁਣ 15-14 ਸਾਲਾਂ ਤੋਂ ਤਾਂ ਮੈਂ ਆਣ ਕੇ ਤਕਰੀਬਨ ਆਪ ਵੀ ਕਰਾਉਣ ਲੱਗ ਪਿਆ ਮੈਂ ਠੀਕ ਆ ਜੀ ਠੀਕ ਆ ਜੀ ਅਤੇ ਆਉਣਾ ਹਰੇਕ ਸਾਲ ਆਉਣਾ ਅੱਛਾ ਆਣ ਕੇ ਮੇਲਾ ਕਰਾਉਣਾ ਕਰਾਉਂਦੇ ਅਤੇ ਮੁੜ ਕੇ ਵੀ ਹੁਣ ਜ਼ਿਆਦਾ ਹੁਣ ਤਾਂ 6-6 ਮਹੀਨੇ ਸਾਲ ਸਾਲ ਇੱਥੇ ਰਹਿਣ ਲੱਗ ਪਏ ਬੋਲਾਂ ਕਰਕੇ ਠੀਕ ਹੈ ਠੀਕ ਹੈ ਆਹੋ ਠੀਕ ਅਤੇ ਹੁਣ ਤਾਂ ਜਾਣੀ ਨਿਆਣੇ ਕਹਿੰਦੇ ਆ ਜਾ ਮੈਂ ਕਿਹਾ ਹੁਣ 2 ਮਹੀਨਾ ਫਿਰ ਮੁੜਨਾ ਹੁਣ ਅੱਛਾ ਕੱਟਾ ਹੀ ਮੂਲੇ ਸਾਲ ਛੇਤੀ ਆ ਜਾ ਸ਼ੌਂਕ ਹੀ ਨਹੀਂ ਆਉਣ ਹੁੰਦਾ ਠੀਕ ਹੈ ਜੀ ਅਤੇ ਇਸ ਕਰਕੇ ਹੁਣ ਫਿਰ ਜ਼ਿਆਦਾ ਧਿਆਨ ਇੱਧਰ ਹੀ ਠੀਕ ਹੈ ਅਕਲ ਜਿੱਦਾਂ ਹੁਣ ਆਪਾਂ ਖੇਡ ਮੇਲੇ ਦੀ ਗੱਲ ਕਰੀਏ ਕਿ ਤੁਸੀਂ ਕਦੋਂ ਖੇਡ ਮੇਲੇ 'ਚ ਲੈ ਕੇ ਗਏ ਆ ਤਾਂ ਪਹਿਲਾਂ ਬਹੁਤ ਜਦੋਂ ਤੁਸੀਂ ਖੇਡ ਮੇਲੇ ਲਈ ਭਜਾਉਣ ਲਈ ਖਰੀਦਿਆ ਤਾਂ ਕਿਹਦੇ ਕੋਲ ਖਰੀਦਿਆ ਸੀ ਜੀ ਇਹ ਪਹਿਲਾਂ ਬੋਲ ਤਾਂ ਮੈਂ ਆਣ ਕੇ ਜਦੋਂ ਇਹਦਾ ਦੌੜਾਂ ਵਾਸਤੇ ਕੋਟ ਮਿੰਦਰ ਮਿੰਦਰ ਹੋਣੀ ਆ ਅੱਛਾ ਜੀ ਕੋਟ ਗਰੇਵਾਲ ਇਹ ਕੋਟ ਗਰੇਵਾਲ ਲੱਗ ਗਏ ਕੋਟ ਗਰੇਵਾਲ ਦਸਾਂਝਾਂ ਲੱਗ ਗਏ ਦਸਾਂਝਾਂ ਲੱਗ ਗਏ ਠੀਕ ਹੈ ਜੀ ਉਹਨਾਂ ਤੋਂ ਲਿਆ ਅੱਛਾ ਉਹਨਾਂ ਤੋਂ ਤੁਸੀਂ ਬੋਲ ਖਰੀਦਿਆ ਉਹਨਾਂ ਤੋਂ ਖਰੀਦਿਆ ਸੀ ਠੀਕ ਹੈ ਚਲੋ ਸਾਨੂੰ ਉਦੋਂ ਮਿੰਨਾ ਜ਼ਿਆਦਾ ਵੀ ਨਹੀਂ ਪਤਾ ਸੀ ਅਸੀਂ ਵੀ ਕਿ ਇਹ ਨੰਬਰੀ ਆ ਕਿ ਨਹੀਂ ਨੰਬਰੀ ਨਹੀਂ ਨੰਬਰੀ ਹੈਗਾ ਤੁਸੀਂ ਤਾਂ ਸਿਰਫ ਇੱਕ ਸ਼ੌਂਕ ਲਈ ਲਿਆ ਸੀ ਵੀ ਬੁੱਧ ਭਾਈ ਭਜਾਉਣੇ ਆ ਆਪਣੇ ਤੋਂ ਤਾਂ ਚਲੋ ਵਧੀਆ ਲਿਆ ਪਰ ਇੰਨਾ ਪਤਾ ਨਹੀਂ ਸੀ ਨੰਬਰ ਬਣੇ ਜਾਂ ਨਾ ਬਣੇ ਉਹ ਤਾਂ ਚਲੋ ਬਾਅਦ ਦੀ ਗੱਲ ਸੀ ਹੈ ਕਿ ਪਰ ਜਿਹੜਾ ਠੀਕ ਹੈ ਜੀ ਤੇ ਫਿਰ ਚਲੋ ਠੀਕ ਆ ਉਹ ਇੰਨਾ ਜ਼ਿਆਦਾ ਵੀ ਨਹੀਂ ਨੰਬਰ ਨੰਬਰ ਵਾਲਾ ਨਹੀਂ ਸੀ ਅਸੀਂ ਸਾਲ 2 ਸਾਲ ਤਾਂ ਇਦਾਂ ਹੀ ਹਲਕੇ ਪਸ਼ੂਆਂ 'ਚ ਰਿਹਾ ਮੈਂ ਠੀਕ ਹੈ ਜੀ ਤੇ ਫਿਰ ਮੁੜ ਕੇ ਜਿੱਦਾਂ ਜਿੱਦਾਂ ਹੌਲੀ ਹੌਲੀ ਜ਼ਿਆਦਾ ਪਤਾ ਲੱਗਣ ਲੱਗੇ ਪਸ਼ੂ ਵਧੀਆ ਕਿਹੜਾ ਆ ਠੀਕ ਹੈ ਜੀ ਵੀ ਇੱਦਾਂ ਹੌਲੀ ਹੌਲੀ ਪਤਾ ਲੱਗਣਾ ਫਿਰ ਹੁਣ ਤੁਹਾਡੇ ਸਾਹਮਣੇ ਮੈਂ ਹੁਣ ਤਾਂ ਵੀ ਹਾਂਜੀ ਹਾਂਜੀ ਬੋਲ ਦੇ ਮਹਿੰਗਾ ਲਿਆ ਤਕਰੀਬਨ ਤਾਂ ਸਾਰਿਆਂ ਨੂੰ ਪਤਾ ਹੀ ਆ ਸਾਰਿਆਂ ਨੂੰ ਜ਼ਿਆਦਾ ਮਹਿੰਗਾ ਪਹਿਲਾਂ ਮੈਂ ਹੀ ਲਿਆ ਬਿਲਕੁਲ ਅਕਲ ਤੈਨੂੰ ਕੋਈ ਚੇਤਾ ਵਾ ਵੀ ਜਿੱਥੇ ਆਪਣੀ ਪਹਿਲੀ ਪੈੜ ਦੇ ਵਿੱਚ ਜਾ ਕੇ ਨੰਬਰ ਬਣਿਆ ਤਾਂ ਤੁਹਾਡਾ ਥੋੜ੍ਹੇ ਉਤਸ਼ਾਹ ਹੋਰ ਵਧਿਆ ਹੋਵੇ ਵੀ ਭਾਈ ਇਹ ਥੋੜ੍ਹੇ ਜਿਹਾ ਹੋਰ ਇਸ ਵਾਲੇ ਪਾਸੇ ਨੂੰ ਹੋਈ ਨਹੀਂ ਹੁਣ ਜਾਣੀ ਮੈਂ ਇੰਨਾ ਨਹੀਂ ਚੇਤਾ ਨਹੀਂ ਹੈਗਾ ਚੇਤਾ ਨਹੀਂ ਵੀ ਕਿਹੜੀ ਪੈੜੇ ਮੇਰਾ ਪਹਿਲਾ ਨੰਬਰ ਬਣਿਆ ਬਣਿਆ ਨਹੀਂ ਹੈ ਠੀਕ ਹੈ ਝੁੰਗੇ ਜਡਾਲੀ ਵਾਲੇ ਝੁੰਗੇ ਬਹੁਤ ਨਾ ਇਹ ਟੋਪੀ ਵਧੀਆ 2-3 ਮੇਲੇ ਭੱਜਿਆ ਠੀਕ ਹੈ ਜੀ ਵਧੀਆ ਭੱਜ ਗਿਆ ਜੀ ਠੀਕ ਹੈ ਜੀ ਤੇ ਨੰਬਰ ਹੀ ਲਿਆ ਸੀ ਹੁਣ ਚਲੋ ਕਈ ਗਲਤੀਆਂ ਬੰਦੇ ਦੇਣ ਵਾਲੇ ਦੀਆਂ ਵੀ ਹੋ ਜਾਂਦੀਆਂ ਕਈ ਆਪ ਤੋਂ ਵੀ ਗਲਤੀਆਂ ਹੁੰਦੀਆਂ ਨਹੀਂ ਪਤਾ ਹੁੰਦਾ ਪਸ਼ੂ ਦਾ ਸਾਲ ਖੰਡ ਰਹੇ ਪਊ ਦਾ ਭੇਤ ਫੇਰ ਪੈਂਦਾ ਦਿੰਦਾ ਠੀਕ ਹੈ ਜੀ ਤੇ ਗੁਡਾਰੀ ਪਹਿਲਾਂ ਜ਼ਿਆਦਾ ਇਸ ਕਰਕੇ ਅੱਜ ਕੱਲ੍ਹ ਤੈਨੂੰ ਪਤਾ ਹੀ ਹੈ ਕਈ ਕੁਛ ਤਾਂ ਕਰਨਾ ਪੈਂਦਾ ਹਾਂਜੀ ਹਾਂਜੀ ਤੇ ਅਕਲ ਚਲੋ ਜਿੱਦਾਂ ਹੁਣ ਆਪਾਂ ਹਲਟ ਦੌੜਦੇ ਕਿਲੇ ਮੌਜੂਦਾ ਸਮੇਂ 'ਚ ਵੈਸੇ ਤਾਂ ਚਲੋ ਸਾਰੇ ਬਲਦਾਂ ਦੇ ਉਸਤਾਦ ਲੋਕ ਹੀ ਆ ਤੇ ਜ਼ਿਆਦਾ ਤੁਸੀਂ ਕਿਹਨੂੰ ਮੰਨਦੇ ਹੋ ਹੁਣ ਵੀ ਦੇਖੋ ਸਾਰੇ ਸਿਰੇ ਦੇ ਹੀ ਆ ਕਿਹਦਾ ਨਾਂ ਲਈਏ ਠੀਕ ਹੈ ਜੇ ਕਿਹਦਾ ਨਾਂ ਲਿਆ ਤਾਂ ਕਹਿਣਾ ਯਾਰ ਦੂਏ ਬੰਦੇ ਕਹਿਣਾ ਜ਼ਿਆਦਾ ਸੀ ਭਾਈ ਸਾਡਾ ਨਹੀਂ ਲਿਆ ਹੈਗਾ ਅੱਛਾ ਜੀ ਅਸੀਂ ਤਾਂ ਮੈਂ ਤਕਰੀਬਨ ਸਾਰਿਆਂ ਨੂੰ ਉਸਤਾਦ ਹੀ ਸਮਝਦਾ ਸਾਰੇ ਉਸਤਾਦ ਹੀ ਆ ਉਸਤਾਦ ਹੀ ਆ ਜਾਣੀ ਜਾਣੀ ਹਰੇਕ ਬੰਦੇ ਕਿਸੇ ਨੂੰ ਜੇ ਕਹੀਏ ਨਹੀਂ ਉਸਤਾਦ ਨਹੀਂ ਠੀਕ ਹੈ ਜੀ ਸਾਰੇ ਉਸਤਾਦ ਹੀ ਸਾਰੇ ਉਸਤਾਦ ਹੀ ਲੋਕ ਉਸਤਾਦ ਹੀ ਆ ਠੀਕ ਹੈ ਜੀ ਅਸੀਂ ਆਪ ਨੀਵੇਂ ਹੋ ਲਈਦਾ ਜੇ ਨੂੰ ਨੀਵਾਂ ਨਹੀਂ ਕਰੀਦਾ ਚਲੋ ਇਹਨੂੰ ਸਾਰਿਆਂ ਨੂੰ ਉੱਪਰ ਹੀ ਕਰੀਦਾ ਇਹਨਾਂ ਉੱਪਰ ਹੀ ਆ ਵੀ ਬੰਦੇ ਠੀਕ ਹੈ ਜੀ ਅਕਲ ਜੇਕਰ ਹੁਣ ਆਪਾਂ ਗੱਲਬਾਤ ਕਰੀਏ ਕਿ ਹਲਟ ਦੌੜ ਦੇ ਵਿੱਚ ਸਭ ਤੋਂ ਮਹਿੰਗਾ ਜਿਹੜਾ ਬੋਲਦ ਵਾ ਉਹ ਤੁਸੀਂ ਖਰੀਦਿਆ ਵਾ ਇਹ ਕਿਵੇਂ ਸਬੱਬ ਬਣਿਆ ਪਤਾ ਤਾਂ ਸਭ ਨੂੰ ਆ ਚਲੋ ਪੀਤਾ ਨੰਗਲ ਖੇੜੇ ਤੋਂ ਲਿਆ ਤੁਸੀਂ ਬੋਲਦ ਇਹ ਕਿਵੇਂ ਸਬੱਬ ਬਣਿਆ ਇਹ ਵੀ ਮਾੜੇ ਸਬੱਬ ਜੀ ਦੇਖੋ ਜੀ ਅਸੀਂ ਕਿਸੇ ਨੇ ਦੱਸਿਆ ਸੀ ਮੈਨੂੰ ਬਾਹਰ ਵੀ ਅੱਛਾ ਜੀ ਹੁਣ ਕਿਉਂ ਬਾਹਰੋਂ ਵੀ ਮੈਂ ਕਈਆਂ ਬੰਦਿਆਂ ਨਾਲ ਫੋਨ 'ਤੇ ਗੱਲਾਂ ਬਾਤਾਂ ਕਰਦਾ ਹੁੰਦਾ ਸੀ ਅਤੇ ਮੈਨੂੰ ਦੱਸ ਦੇ ਵੀ ਪੀਤੇ ਕੋ ਬੋਲਦ ਬਹੁਤ ਵਧੀਆ ਇੱਕ ਨਿਕਲਿਆ ਕੀ ਮੇਲੇ 'ਚ ਪਟਾਕੇ ਪਾਊਗਾ ਅੱਛਾ ਜੀ ਇੱਦਾਂ ਮੈਨੂੰ ਦੱਸ ਦੇ ਅੱਛਾ ਜੀ ਤੁਸੀਂ ਕਦੋਂ ਖਰੀਦਿਆ ਕਦੋਂ ਸੀ 2017 18 'ਚ 18 ਜਾਂ ਮੈਨੂੰ ਮੈਂ ਹਰੇ ਅੱਛਾ ਜੀ 18-19-20 ਤਿੰਨ ਕੁ ਸਾਲ ਹੀ ਹੋਏ ਆ ਮੈਨੂੰ ਨਾਮ ਨਹੀਂ ਚੇਤਾ ਉੱਦਾਂ ਅੱਛਾ ਜੀ
ਅਤੇ ਫਿਰ ਮੈਂ ਕਿਹਾ ਅੱਛਾ ਫਿਰ ਜਦੋਂ ਮੈਂ ਇੱਥੇ ਆ ਗਿਆ ਤਾਂ ਮੈਨੂੰ ਮੁੰਡਾ ਖਜੂਲੇ ਦਾ ਪਾਲਾ ਸੀ ਤਾਂ ਕਹਿੰਦਾ ਵੀ ਅੱਜ ਉੱਥੇ ਮੇਲਾ ਵੀ ਚੱਲ ਚੱਲੀਏ। ਅੱਛਾ ਜੀ। ਮੈਂ ਕਿਹਾ ਚਲੋ ਚੱਲ ਗਿਆ ਤਾਂ ਸਾਡੇ ਜਾਣੇ ਭੱਜ ਹਟਿਆ ਸੀ। ਅੱਛਾ ਜੀ। ਅਤੇ ਗੱਡੀ 'ਚੋਂ ਨਹੀਂ ਚਾੜਿਆ ਸੀ ਨਹੀਂ। ਅੱਛਾ ਜੀ। ਦੌੜ ਹਟਿਆ ਸੀ। ਅੱਛਾ ਜੀ। ਇਹ ਤਾਂ ਕਰਾੜੀ ਵਾਲਾ ਬੋਲ ਜਿਹੜਾ ਸੀ। ਅੱਛਾ ਜੀ। ਅਤੇ ਮੈਨੂੰ ਅਸੀਂ ਪਿੱਛੋਂ ਦੀ ਦੇਖਿਆ ਉਹਦਾ ਮੂੰਹ ਮਾਂ ਨਹੀਂ ਦੱਸਿਆ ਤਾਂ ਪਿੱਛੋਂ ਹੀ ਦੱਸਿਆ ਵੀ ਆਹ ਬੋਲ ਦਿਆ। ਅੱਛਾ ਐਂ ਬੋਲ। ਗੱਡੀ ਚੜਿਆ ਸੀ। ਠੀਕ ਹੈ ਜੀ। ਚਲੋ ਦੇਖ ਕੇ ਆ ਕੇ ਕੋਈ ਸ਼ਕਲ ਨਹੀਂ ਦਿਸੀ ਸਾਨੂੰ ਉੱਦਾਂ। ਅੱਛਾ ਜੀ। ਅਤੇ ਬਾਅਦ 'ਚ ਦੂਆ ਤੀਏ ਕੁ ਦਿਨ ਹੀ ਸਾਡਾ ਉਹ ਮੇਰੇ ਕੋਲ ਆ ਗਿਆ ਇੱਥੇ ਪਿੰਦੀ ਦੰਦੂ ਵਾਲੀਆ ਤੋਂ ਮੁੰਡਾ। ਇਹ ਸਲਾਹ ਕਰਕੇ ਆਇਆ ਸੀ ਵੀ ਅੱਜ ਉਹਨੂੰ ਬੋਲ ਦਵਾਉਣਾ। ਅੱਛਾ ਜੀ। ਪਰ ਮੈਨੂੰ ਨਹੀਂ ਪਤਾ ਸੀ। ਅੱਛਾ ਜੀ। ਅਤੇ ਇੱਥੇ ਜਦੋਂ ਅਸੀਂ ਉੱਥੇ ਸੋਫੇ 'ਤੇ ਬਹਿ ਗਏ ਤਾਂ ਕਰਦੇ ਇੱਦਾਂ ਗੱਲਾਂ ਬਾਤਾਂ ਵੀ ਬੋਲ ਚਲੋ ਵੀ ਇੱਕ ਬੋਲ ਲਿਆ ਵਧੀਆ ਲੈ ਕੇ ਦੇਣਾ ਤੈਨੂੰ। ਅੱਛਾ। ਇੱਦਾਂ ਗੱਲਾਂ ਆਪ ਜੀ ਕਰਦੇ ਹਾਂ। ਅੱਛਾ ਜੀ। ਮੈਂ ਕਿਹਾ ਵਧੀਆ ਕਿਹੜਾ ਇਹ ਕਦੀ ਕਹਿਣਾ ਵੀ ਉਹ ਵੀ ਵਧੀਆ ਇਹ ਵੀ ਵਧੀਆ ਅਤੇ ਮੈਂ ਕਿਹਾ ਮੈਂ ਉੱਤੇ ਵਾਲਾ ਲੈਣਾ। ਅੱਛਾ ਜੀ। ਮੈਂ ਇੱਕ ਗੱਲ ਕਿਹਾ ਵੀ ਮੈਂ ਇਹ ਕਹਿਣਾ ਉਹ ਵੀ ਵਧੀਆ ਬੋਲਦਾ ਤਾਂ ਇਹ ਦੋਨਾਂ ਦਾ ਵਧੀਆ ਹੀ ਕਹਿੰਦੇ ਸੀ। ਅੱਛਾ ਜੀ। ਪਰ ਮੈਂ ਕਿਹਾ ਮੈਂ ਉੱਤੇ ਵਾਲਾ ਲੈਣਾ। ਅੱਛਾ ਉੱਤੇ ਵਾਲਾ ਤੁਸੀਂ ਉੱਤੇ ਵਾਲਾ ਲੈਣਾ। ਅੱਛਾ ਜੀ। ਇਹ ਕਹਿੰਦੇ ਫਿਰ ਤਾਂ ਇਹੀ ਆ ਉੱਤੇ ਵਾਲਾ। ਇੱਦਾਂ ਗੱਲਾਂ ਬਾਤਾਂ ਫਿਰ ਅਸੀਂ ਦੇਖ ਲਓ ਵੀ ਇੱਥੇ ਐਵੇਂ ਘੰਟਾ ਕਿ ਜਿੱਦਾਂ ਠੰਡਾ ਠੁੰਡਾ ਪੀਤਾ ਚਾਹ ਪੀਤੀ ਕਰੇ। ਅੱਛਾ। ਉਹ ਪਿੰਡ ਇੱਥੇ ਆਏ ਸੀ? ਇੱਥੇ ਸੋਫੇ ਦੇ ਬੈਠੇ ਸੀ ਉੱਥੇ ਹੀ। ਅੱਛਾ ਜੀ। ਉਹ ਸਲਾਹ ਬਣਾ ਕੇ ਆਏ ਵੀ ਦਵਾਉਣਾ ਦਵਾਉਣੇ ਦਵਾਉਣਾ। ਅੱਛਾ ਜੀ। ਅਤੇ ਪਰ ਮੈਨੂੰ ਨਹੀਂ ਪਤਾ ਸੀ। ਅੱਛਾ ਜੀ। ਮੈਂ ਨਾ ਇੱਦਾਂ ਜੋ ਚਾਹ ਪੀਂਦੇ ਗੱਲਾਂ ਬਾਤਾਂ ਕੀਤੀਆਂ ਮੈਂ ਕਿਹਾ ਚਲੋ ਬਈ ਦੇਖੀ ਉਹ ਅੱਜ। ਅੱਛਾ ਜੀ। ਵੀ ਚੱਲ ਚੱਲਦੇ ਹਾਂ ਫਿਰ ਅਸੀਂ ਸਲਾਹ ਵੀ ਕਿੰਨੇ ਕੁ ਦੀ ਹਿਸਾਬ ਲਾ ਲਿਆ। ਅੱਛਾ। ਪਰ ਅਸੀਂ 12.5 ਲੱਖ ਤੱਕ ਇੱਥੇ ਰਹਿ ਕੇ ਗਏ ਲੈ ਕੇ ਗਏ ਸੀ। ਅੱਛਾ। ਅੰਦਾਜ਼ਾ ਸੀ ਵੀ ਇੱਥੇ ਛੱਡਣਾ ਇੱਥੇ ਤੱਕ ਵਿਕਣਾ ਹੈਗਾ? ਨਹੀਂ ਵੀ ਛੱਡਣਾ ਨਹੀਂ ਵੀ ਛੱਡਣਾ। ਅੱਛਾ ਜੀ। ਵੀ 12.5 ਤੱਕ ਵੀ ਸਲਾਹ ਕਰਕੇ ਗਏ ਸੀ। ਠੀਕ ਹੈ ਜੀ। ਉੱਤੇ ਵਿੱਚ ਚਲੋ ਚੱਲ ਗਏ ਅਸੀਂ ਤਾਂ ਜਦੋਂ ਉਹਨੇ ਇੱਦਾਂ ਗੱਲਬਾਤ ਚੱਲੀ ਉਹਨੇ 12 ਕਰੇ 12.5 ਹੀ ਮੰਗਿਆ ਉਹਨੇ। ਅੱਛਾ ਜੀ। ਅਤੇ ਕਰਦੇ ਕਰਦੇ ਅਸੀਂ ਪਹਿਲੇ ਹੱਲੇ ਉਹਨਾਂ ਨੂੰ 10.5 ਕਰੇ ਕਿਹਾ। ਅੱਛਾ। 10.5 ਸ਼ੁਰੂ ਤੁਸੀਂ 10.5 ਤੋਂ ਕੀਤੀ ਹੈ? ਸਟਾਰਟਿੰਗ ਕਰਤੀ ਦੋ ਤਿੰਨ ਹੀ ਗੱਲਾਂ ਕੀਤੀਆਂ ਸੀ। ਅੱਛਾ ਜੀ। ਫੜ ਵੀ 10.5 ਫੜ ਤਾਂ 11 ਫੜ ਮੋੜ ਚੱਕ ਵੀ 11.5। ਅੱਛਾ ਜੀ। ਇਹ ਵੀ ਅੜਦਾ ਸੀ ਪੀਤਾ ਤਾਂ ਪਰ ਉਹਦਾ ਡੈਡੀ ਕਹਿੰਦਾ ਉਹ ਫੜ ਲਾ ਹੋਰ ਤੈਨੂੰ ਕੀ ਚਾਹੀਦਾ? ਤੈਨੂੰ ਹੋਰ ਕੀ ਚਾਹੀਦਾ ਹੈ? ਫੜ ਲਾ ਕੇ ਹੁਣ। ਹਾਂਜੀ। ਉਹਦੇ ਡੈਡੀ ਨੇ ਕਿਹਾ ਫੜ ਲਾ ਉਹਨੂੰ ਫੜ ਲਿਆ। ਅੱਛਾ ਜੀ। ਅਤੇ ਪਰ ਅਸੀਂ ਹਾਲੇ ਜੇ ਹੋਰ ਅੜ ਜਾਂਦਾ ਤਾਂ 1.5 ਲੱਖ ਰੁਪਏ ਅੜ ਦੇਣਾ। ਅੱਛਾ। ਯਾਨੀ ਕਿ ਤੁਸੀਂ ਯਾਨੀ ਕਿ ਲਾਸਟ ਵੀ ਸੋਚਿਆ ਸੀ ਵੀ 12.5 ਲੱਖ ਤੱਕ ਵੀ ਅਸੀਂ ਖਰੀਦ ਸਕਦੇ? 12.5 ਲੱਖ ਇੱਥੋਂ ਸਲਾਹ ਕਰਕੇ ਗਏ ਸੀ ਵੀ ਇੰਨਾ ਮੁੱਲ ਲਾ ਦੇਣਾ। ਮੁੱਲ ਲਾ ਦੇਣਾ ਹੈਗਾ। ਠੀਕ ਹੈ ਜੀ। ਠੀਕ ਹੈ। ਪਰ ਉਹ ਫਿਰ 11.5 ਤੱਕ ਹੀ ਉਹਦੇ 11.5 ਤੱਕ ਹੋ ਗਿਆ ਸੀ। 11.5 ਤੱਕ। ਠੀਕ ਹੈ ਜੀ। ਠੀਕ ਹੈ। ਸੋ ਦੇਖੋ ਜੀ ਹਾਲਟ ਦੌੜ ਦੇ ਸ਼ੌਂਕ ਦੀ ਗੱਲ ਆ ਜੀ। ਦੇਖੋ 11.5 ਲੱਖ ਦਾ ਬੋਲ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਸਭ ਤੋਂ ਮਹਿੰਗਾ ਬੋਲ ਸਰਦਾਰ ਬਿਰਲਾ ਨਗਰਾ ਮਾਧੋਪੁਰ ਵਾਲਿਆਂ ਨੇ ਖਰੀਦਿਆ ਸੀ ਜੀ। ਕੀਤਾ ਨੰਗਲਖੇੜੇ ਤੋਂ ਆਪ ਸਭ ਨੂੰ ਜਾਣਦੇ ਹੋ ਜੀ ਟੋਫੀ ਬੋਲ ਦਾ। ਅੰਕਲ ਜੇਕਰ ਹੁਣ ਆਪਾਂ ਨਾਮ ਦੀ ਗੱਲ ਕਰੀਏ ਟੋਫੀ ਬੋਲ ਦਾ, ਇਹ ਟੋਫੀ ਕਿੱਦਾਂ ਨਾ ਪੈ ਗਿਆ? ਇਹ ਤਾਂ ਟੋਫੀ ਹੁਣੀ ਪਾ ਪਿੱਛੋਂ ਹੀ ਪੈ ਗਿਆ ਜਾਂ ਉਹਨੇ ਨੇ ਉਹਨੇ ਪਾ ਐਸੇ ਪੀਤੇ ਹੁਣੀ ਪਾ ਪੀਤੇ ਪਾ ਟੋਫੀ ਪਤਾ ਨਹੀਂ ਉਹਨੇ ਕਿ ਹੁਣ ਪੀਤੇ ਭਾਜੀ ਨੂੰ ਜ਼ਰੂਰ ਪੁੱਛਾਂਗੇ ਵੀ ਭਾਈ ਟੋਫੀ ਯਾਨੀ ਕਿ ਵੀ ਕਾਹਦੇ ਪਾ ਸੀ ਵੀ ਟੋਫੀ। ਬਾਕੀ ਬੋਲ ਦਾ ਅੰਕਲ ਜੀ ਟੋਫੀ ਨਾਂ ਦੇ ਜ਼ਰੂਰ ਮਸ਼ਹੂਰ ਆ ਜੀ। ਮਸ਼ਹੂਰ ਆ ਮਸ਼ਹੂਰ ਆ ਜੀ ਟੋਫੀ ਦੇ ਨਾਂ ਦੇ ਪੂਰਾ ਹੁਣ ਪਤਾ ਦੁਨੀਆ 'ਚ ਪਤਾ ਆ। ਠੀਕ ਹੈ। ਚਲੋ ਮੇਰੇ ਕੋਲ ਨੱਠਿਆ ਜਾਂ ਚਲੋ ਜਿੱਦਾਂ ਵੀ ਮਰਜ਼ੀ ਆ ਘੱਟ ਬਜਾਏ ਵੱਧ ਆ। ਹਾਂਜੀ। ਪਰ ਹਲੇ ਮਸ਼ਹੂਰੀ ਜ਼ਰੂਰ ਹੈਗੀ ਇਹਦੀ। ਬਿਲਕੁਲ ਜੀ ਬਿਲਕੁਲ। ਰਹਿ ਗਈ ਬੰਦਾ ਹੁਣ ਮੇਰੇ ਕੋਲ ਆਉਂਦੇ ਕਈ ਬੰਦੇ ਜਦੋਂ ਮੇਲਾ ਨਹੀਂ ਪਹਿਲਾਂ ਮੈਨੂੰ ਕਹਿਣ ਯਾਰ ਅਸੀਂ ਬੋਲ ਟੋਫੀ ਜੋੜਨਾ ਜੋੜਨਾ ਹੈਗਾ। ਇਹ ਤਾਂ ਜਿਹਨੇ ਪਹਿਲਾਂ ਕਹਿਤਾ ਮੈਂ ਉਹਨੂੰ ਕਹਿਣਾ ਜੋੜ ਲਾ। ਅੱਛਾ ਉਹਨੂੰ ਕਹਿ ਦਿੰਦੇ ਬਹੁਤ ਨਹੀਂ ਉਹਦੇ ਦੇਖਣਾ ਕਿਹੋ ਜਿਹਾ ਕਿਹੋ ਜਿਹਾ ਪਰ ਬੰਦੇ ਨੂੰ ਅੱਜ ਤੱਕ ਜਵਾਬ ਨਹੀਂ ਦਿੱਤਾ। ਬਿਲਕੁਲ ਅੰਕਲ ਜਵਾਬ ਨਹੀਂ ਦਿੱਤਾ ਹੋਊਗਾ ਕੋਈ ਬੰਦਾ ਕਹਿ ਨਹੀਂ ਸਕਦਾ ਵੀ ਮੈਨੂੰ ਜਵਾਬ ਦਿੱਤਾ। ਅੰਕਲ ਮੈਂ ਤੁਹਾਡੇ ਨਾਲ ਗੱਲ ਕਰਨਾ ਇੱਕ ਛੋਟੀ ਜਿਹੀ ਹੈਗੀ। ਜਦੋਂ ਮੇਲਾ ਆਉਂਦਾ ਕੋਈ ਨਾ ਕੋਈ ਅਤੇ ਹਰ ਇੱਕ ਜੋੜ ਤੋੜ ਕਰਨ ਲੱਗ ਪੈਂਦਾ ਵੀ ਆਪਾਂ ਇਸ ਮੇਲੇ ਦੇ ਵਿੱਚ ਇਹਦੇ ਨਾਲ ਜੋੜਨਾ ਬੋਲ ਜਾਂ ਇਹਦੇ ਨਾਲ ਜੋੜਨਾ ਵਾ ਅਕਸਰ ਫੋਨ ਤੁਹਾਨੂੰ ਵੀ ਤਾਂ ਆਉਂਦੇ ਹੋਣਗੇ ਜੀ ਵੀ ਟੋਫੀ ਨਾਲ ਜੋੜਨਾ ਕਿੱਦਾਂ ਜੀ? ਮੈਨੂੰ ਜਿਹਦਾ ਪਹਿਲਾਂ ਆ ਗਿਆ। ਅੱਛਾ ਜਿਹਦਾ ਪਹਿਲਾਂ ਆ ਗਿਆ ਉਹਦਾ ਜੋੜ ਦੇਣਾ ਉਹਨੂੰ ਹਾਂ ਗਰ ਹੋ ਜਾਂਦੀ ਆ ਇੱਦਾਂ ਨੇ ਉਹਨੂੰ ਮੈਨੂੰ ਪੁੱਛਣਾ ਵੀ ਬੋਲ ਕਿੱਦਾਂ ਹਾਂ ਕੀਤਾ ਗਿਆ ਨਾ ਕਿ ਨਹੀਂ ਮੈਂ ਝੂਠ ਨਹੀਂ ਬੋਲਿਆ ਤੱਕ। ਅੱਛਾ ਜੀ। ਕਿੱਦਾਂ ਬੰਦੇ ਹੁੰਦੇ ਕਹਿਣਾ ਯਾਰ ਅੜਕਲਾ ਕੱਲ੍ਹ ਨੂੰ ਦੱਸੂਗੇ ਗੱਲ ਚੱਲਦੀ ਜਾਂ ਕਿੱਦਾਂ ਲਾਰਾ ਲਾ ਦੂਗੇ ਮੈਂ ਉਹਦੇ ਸੱਚ ਦੱਸਣਾ ਆ ਵੀ ਨਹੀਂ ਕੀਤਾ ਜੇ ਕਰ ਲਿਆ ਕਿਹਣਾ ਕੀਤਾ ਕਰ ਲਿਆ ਕੀਤਾ। ਅੰਕਲ ਜਿੱਦਾਂ ਹੁਣ ਆਪਾਂ ਗੱਲ ਕਰੀਏ ਵੀ 11 ਲੱਖ ਦੀ ਰਕਮ ਵੀ ਕੋਈ ਛੋਟੀ ਨਹੀਂ ਹੈਗੀ 11.5 ਲੱਖ ਰੁਪਈਆ ਅਤੇ ਆਪਾਂ ਬੋਲ ਤਾਂ ਚਲੋ ਭਜਾਉਣ ਲਈ ਲਿਆ ਵਾ ਮੰਨ ਲਓ ਗੱਲ ਕਰਦੇ ਹਾਂ ਇੱਕ ਵੀ ਤੁਸੀਂ ਇਹ ਨਹੀਂ ਦੇਖਦੇ ਹੈਗੇ ਬਈ ਵੀ ਆਪਾਂ ਕਿਹਦੇ ਨਾਲ ਜੋੜਨਾ ਵਾ ਵੀ ਉਹਨੇ ਪਹਿਲਾਂ ਕਰਨਾ ਜਾਂ ਨੰਬਰ ਕਰਨਾ ਜਾਂ ਨਹੀਂ ਕਰਨਾ ਜਾਣੀ ਕਿ ਤੁਹਾਡਾ ਮਤਲਬ ਜਿਹੜਾ ਪਹਿਲਾਂ ਕਾਲ ਆ ਗਈ ਉਹਨੇ ਕਰ ਉਹਦੇ ਨਾਲ ਕਰ ਲੈਣਾ ਹੈ ਉਹਨੂੰ ਗਾਂਹ ਕਰ ਦੇਣੀ। ਠੀਕ ਹੈ ਜੀ। ਕਿਉਂ ਮੈਂ ਝੂਠ ਨਹੀਂ ਬੋਲਦਾ ਹਾਂ? ਅੱਛਾ ਜੀ। ਇਹ ਮੇਰੇ 'ਚ ਸਿਰ 'ਤੇ ਮਨ 'ਚ ਠੀਕ ਹੈ ਵੀ ਝੂਠ ਨਹੀਂ ਬੋਲਣਾ। ਅੱਛਾ ਜੀ। ਕਿਉਂ ਨਹੀਂ ਤਾਂ ਕਹਿ ਸਕਦਾ ਬੰਦਾ ਯਾਰ ਬੋਲ ਮਾੜਾ ਝੂਠ ਬੋਲ ਦੋ ਝੂਠ ਹੀ ਬੋਲਣਾ ਉਸ ਲਈ ਹੋਣਾ ਪੈਣਾ। ਹਾਂਜੀ ਹਾਂਜੀ। ਬੋਲ ਮਾੜਾ ਕਰਕੇ ਦੇਖ ਕੇ ਹਾਂਜੀ ਹਾਂਜੀ ਵੀ ਉਹਦਾ ਬੋਲ ਮਾੜਾ ਜਿਹਦਾ ਫੋਨ ਆਇਆ
बेचारे नूं लारा ला दो फिर झूठ बोलना होया मैं झूठ नहीं बोलिया मैं कहना नहीं किया उन्होंने कहना फिर मेरे जोड़ मैं कहना जोड़ ठीक है जी अपन अंकल एक मेरे मन च थोड़ी जिदा होर एक गलबात वा जिदा तुहाडे नाल सांझी करनी चाहुंदा वा कि टॉफी बॉल नूं तुसीं अक्सर हरेक खेड मेले च जोड़ लैंदे आ चाहे वह मेला 30 दिन आवे चाहे 5वें 7वें दिन आवे मैं देखे कई बार बहुत जो लंबे वाकवे तो बाद कोई स्टार बहुत जुड़ता वा उस तो पहले उपरला नंबर लाता जिमें आप बंडाले वाले चप्पे की गल करिए मजारा डिंगरिया जोड़िया झुंगे जी जंडियाली वाले उदो पहला किया उन्हें फिर जमशेर लंबे समय बाद थोड़ा उन्हें जोड़िया तो उत्थे भी उन्हें बब्बू जल्लो वाले जोड़िया जमशेरी जोड़िया उतों भी पहला किया फिर हूँ बीर पिंड मेला होया वह भी लंबे समय बाद जोड़िया उत्थे भी उन्होंने पहला किया जल्लो वाली जोड़ी ना जुड़िया जमशेरी सुखे ना जुड़िया ਤੁਹਾਨੂੰ ਕੀ ਲੱਗਦਾ ਬਈ ਬੋਲਤ ਨੂੰ ਹਰੇਕ ਮੇਲੇ ਟਰਾਫੀ ਨੂੰ ਜੋੜਨਾ ਚਾਹੀਦਾ ਜਾਂ ਲੰਮੇ ਸਮੇਂ ਬਾਅਦ ਜੋੜੀਏ ਤਾਂ ਉਹ ਥੋੜਾ ਜਿਹਾ ਪਰਫਾਰਮੈਂਸ ਵਧੀਆ ਕਰ ਸਕਦਾ ਉਹ ਨਹੀਂ ਉਹਨਾਂ ਦੀ ਗੱਲ ਵੀ ਠੀਕ ਆ ਹਾਂਜੀ ਇਹ ਪਤਾ ਮੈਨੂੰ ਵੀ ਇਸ ਗੱਲ ਦਾ ਹੈਗਾ ਹਾਂਜੀ ਪਰ ਮੇਰਾ ਨੰਬਰ ਮੇਰਾ ਵਧੀਆ ਨਹੀਂ ਹੈ ਪਸ਼ੂ ਹੁੰਦਾ ਅੱਛਾ ਜੀ ਜੇ ਮੇਰਾ ਹਣ ਮੇਲ ਦਾ ਪਸ਼ੂ ਜੁੜਿਆ ਹੋਵੇ ਪੂਰਾ ਮੇਰਾ ਨੰਬਰ ਵਧੀਆ ਲੱਗ ਗਿਆ ਤਾਂ ਮਨ 'ਚ ਸਾਡੇ ਵੀ ਹੋਣੀ ਇਹ ਗੱਲ ਵੀ ਚਲੋ ਵਧੀਆ ਜੀ ਇਕੱਠੇ ਜੋੜਵਾਂ ਕੀ ਲਈ ਬੰਨੇ ਰੋਜ਼ ਹਾਂਜੀ ਮੇਰਾ ਤਾਂ ਉਹ ਨੰਬਰ ਹੀ ਹੁਣ ਪਿਛਲਿਆਂ 'ਚ ਹੁੰਦਾ ਕਹਿੰਦਾ ਕਿਹੜਾ ਜੜਾ ਜ਼ੋਰ ਲੱਗ ਗਿਆ ਲੈ ਚਲੋ ਅੱਛਾ ਜੀ ਇਹ ਹੋ ਜਾਂਦੇ ਜੇ ਹੁਣ ਉਹਨਾਂ ਦਾ ਸੈਟਿੰਗ ਹੈ ਉਹਨਾਂ ਦੀ ਬੋਲਦਾ ਜੋ ਪਤਾ ਹੈ ਵੀ ਬਦਮਾ ਲਓ ਠੀਕ ਹੈ ਵੀ ਮਾੜੇ ਮੇਲੇ ਨੂੰ ਕੀਲੀ ਜਾਣੇ ਤਕੜਾ ਹੀ ਮਾਰਾਂਗੇ ਤਕੜਾ ਪਤਾ ਤਾਂ ਹੈਗਾ ਸਾਨੂੰ ਵੀ 5-7 ਦਿਨ ਬੋਲ ਜੋੜਨਾ ਚਾਹੀਦਾ ਜੇ ਵਧੀਆ ਮੇਲਾ ਲਾਉਂਦਾ ਤਾਂ ਜ਼ੋਰ ਲੱਗਾ ਹੁੰਦਾ ਹਾਂਜੀ ਹਾਂਜੀ ਜੇ ਦੂਏ 30 ਦਿਨ ਜੁੜੂਗੇ ਪਊਦਾ ਜ਼ੋਰ ਲੱਗਾ ਹੁੰਦਾ ਜ਼ੋਰ ਲੱਗਾ ਹੁੰਦਾ ਹੈ ਤੇ ਉਸ ਕਰਕੇ ਬਿਨਾ ਜੁੜੋ ਠੀਕ ਹੈ ਜੀ ਪਰ ਸਾਨੂੰ ਮੈਂ ਕਹਿੰਦਾ ਵੀ ਚਲੋ ਉਹਦਾ ਤਾਂ ਇੰਨੀ ਛੇਤੀ ਤਾਂ ਨਹੀਂ ਮੈਂ ਜੋੜਦਾ ਉਹ 2-3 ਵਾਰੀ ਜੋੜਿਆ ਬਹੁਤ ਮਜਬੂਰੀ ਬੰਦੇ ਨਹੀਂ ਮਜਬੂਰੀ ਹੁੰਦੀ ਹੈ ਕਈ ਵਾਰੀ ਦੂਜੇ ਬੰਦੇ ਦੀ ਸੁਣ ਕਹਿੰਦਾ ਨਾ ਜੋੜਿਆ ਤਾਂ ਕਹਿੰਦਾ ਭਾਈ ਸਾਡੇ ਨਾਲ ਜੋੜਿਆ ਨਹੀਂ ਇਸ ਕਰਕੇ ਹੀ ਇਸ ਕਰਕੇ ਇਹ ਮਜਬੂਰੀ ਨਾ ਮੈਂ ਮਜਬੂਰੀ ਕਈ ਵਾਰੀ ਬੰਦੇ ਦੀ ਵੀ ਮੋਰੇ ਬੰਦਾ ਕਹਿੰਦਾ ਵੀ ਦੇਖਣਾ ਪੈ ਜਾਂਦਾ ਮੈਨੂੰ ਪਤਾ ਹੈ ਬੋਲਦੇ 5-7 ਦਿਨ ਹੀ ਜੋੜੋ ਠੀਕ ਹੈ ਜੀ ਘੱਟੋ ਘੱਟ 4 ਦਿਨ ਵਿਚਾਲੇ ਜ਼ਰੂਰੀ ਹੈ ਜ਼ਰੂਰੀ ਜੋੜੀ ਦੂਏ ਦਿਨ ਤਾਂ ਆਣ ਕੇ ਪਉਣ ਪੱਠੇ ਵੀ ਨਹੀਂ ਚੱਜ ਖਾਂਦੇ 30 ਦਿਨ ਜਾ ਕੇ ਮਹੀਂ ਪੱਠੇ ਖਾਂਦਾ ਪਸ਼ੂ ਖਾਂਦੇ ਪਸ਼ੂ ਖਾਂਦਾ ਹੈ ਤੇ 2 ਦਿਨ ਬਾਅਦ ਚ ਠੀਕ ਘੱਟੋ ਘੱਟ 4-5 ਦਿਨ ਵਿਚਾਲੇ ਜ਼ਰੂਰੀ ਆ ਜ਼ਰੂਰੀ ਹੈ ਜੀ ਉਹ ਫਿਰ ਜਿਹੜੇ ਬੰਦੇ ਹਟਦੇ ਨੇ ਪਿਛਲੇ ਸਾਲ ਤਾਂ ਮੈਨੂੰ 3-3 ਵਾਰੀ ਲਗਾਤਾਰ ਜੋੜਨਾ ਪਿਆ 3 ਦਿਨ ਲਗਾਤਾਰ ਅੱਛਾ ਜੀ ਹਟੇ ਨਹੀਂ ਸਾਡੇ ਯਾਰ ਪਿੰਡ ਦਾ ਮੇਲਾ ਸਾਡੇ ਮੈਂ ਕਿਹਾ ਉਹ ਨਹੀਂ ਜੋੜਨਾ ਬੋਲ ਨਹੀਂ ਨੱਠਣਾ ਇੰਨਾ ਯਾਰ ਕਿਤੇ ਪਤਾ ਆ ਵੀ ਪਤਾ ਹੀ ਆ ਬਿਲਕੁਲ ਜੀ 2 ਦਿਨ ਲਗਾਤਾਰ ਹੁਣ ਨੱਠ ਗਿਆ ਬਿਲਕੁਲ ਜੀ ਹਲੇ 2 ਦਿਨ ਲਗਾਤਾਰ ਨੱਠ ਜਾਊ ਹਾਂਜੀ ਹਾਂ ਤੀਜੇ ਦਿਨ ਹੀ ਨੱਠ ਹੁੰਦਾ ਮੁਸ਼ਕਲ ਹੋ ਜਾਂਦੀ ਹੈ ਕਿਉਂ ਦੂਜੇ ਦਿਨ ਫੇਰ ਟੀਕਾ ਲਾ ਦੋ ਮੜਾ ਸਰੀਰ ਪਹੁੰਚਦਾ ਫੇਰ ਗਰਮ ਹੋ ਜਾਂਦਾ ਗਰਮ ਹੋ ਜਾਂਦਾ ਇਹ ਤਾਂ ਮੁੜ ਕੇ 30 ਦਿਨ ਤਾਂ ਬਿਲਕੁਲ ਆਕੜਿਆ ਹੁੰਦਾ ਆਕੜਿਆ ਹੁੰਦਾ ਆਕੜਿਆ ਠੀਕ ਹੈ ਤੂੰ ਉਹ ਮਜਬੂਰੀ ਨਾਲ ਮੈਨੂੰ ਜੋੜਨਾ ਪੈ ਜਾਂਦਾ ਯਾਰ ਹੋਰ ਕੀ ਕਰਨਾ ਹੁਣ ਤੂੰ ਜਾਂ ਬੰਦਾ ਕਹਿੰਦਾ ਮੇਰਾ ਮੇਲਾ ਘਰ ਦਾ ਜੋੜ ਜੋੜ ਕਰੀਏ ਜੋੜ ਬਿਲਕੁਲ ਅੰਕਲ ਕਈ ਵਾਰੀ ਆਪਾਂ ਅਕਸਰ ਕਹਿ ਦਿੰਦੇ ਆ ਵੀ ਅੰਕਲ ਹਰੇਕ ਮੇਲੇ ਜੋੜਦਾ ਰਹਿੰਦਾ ਵਾ ਪਰ ਤੁਹਾਡੀ ਇਹ ਮਜਬੂਰੀ ਹੁੰਦੀ ਹੈ ਵੀ ਅਗਲੇ ਕਹਿੰਦੇ ਵੀ ਨਾ ਜੋੜਿਆ ਤਾਂ ਉਹ ਨਾਰਾਜ਼ ਹੋ ਜਾਣਾ ਕਹਿੰਦਾ ਭਾਈ ਇਹ ਜੋੜਿਆ ਨਹੀਂ ਬੋਲਦਾ ਹੈਗਾ ਨਾਰਾਜ਼ ਹੋਏ ਇਸ ਕਰਕੇ ਜੋੜਨਾ ਪਿਆ ਨਹੀਂ ਤਾਂ ਪਤਾ ਮੈਨੂੰ ਸਾਰਾ ਹੀ ਆ ਪਤਾ ਸਾਰਾ ਬਿਲਕੁਲ ਜੀ ਜਿਹਨੇ ਦੇਖੋ ਰਿਹਾ ਹੀ ਮੈਂ ਪਸ਼ੂਆਂ 'ਚ ਦੇਖੋ ਜਿਹਨੇ 11 ਲੱਖ ਲਾਇਆ ਉਹਨੂੰ ਤਾਂ ਪਤਾ ਹੀ ਆ ਜੀ ਸਾਰਾ ਵੀ ਭਾਈ ਜੋੜਨਾ ਕਿ ਨਹੀਂ ਜੋੜਨਾ ਹੈਗਾ ਨਾ ਬਿਲਕੁਲ ਇਹ ਮਜਬੂਰੀ ਮੈਨੂੰ ਬੰਦਿਆਂ ਦੀ ਬੰਦਿਆਂ ਨਾਰਾਜ਼ ਨਾ ਹੋ ਜੂ ਵੀ ਨਾਰਾਜ਼ ਨਾ ਹੋ ਜੂ ਵੀ ਤੁਹਾਡੀ ਗੱਲ ਕਿਉਂ ਮੈਂ ਨਾਰਾਜ਼ ਕਰਕੇ ਨਹੀਂ ਹੈ ਕਿਸੇ ਨੂੰ ਰਾਜੀ ਹਾਂਜੀ ਹਾਂਜੀ ਮੇਰਾ ਜਦੋਂ ਮਨ ਆ ਕੋਈ ਗੁੱਸੇ ਹੁੰਦਾ ਮੈਂ ਉਹਨੂੰ ਪਿੱਛੋਂ ਵੀ ਜਾ ਕੇ ਚੁੰਡੀ ਵੱਢ ਕੇ ਵੀ ਬੁਲਾ ਲੈਂਦਾ ਕਿੱਦਾਂ ਬਈ ਅਗਲਾ ਬੋਲ ਹੀ ਦਿੰਦਾ ਫੇ ਹਾਂਜੀ ਹਾਂਜੀ ਬਹੁਤ ਬੰਦੇ ਗੁੱਸੇ ਹੋਏ ਮੈਂ ਨਾ ਬੋਲਦਾ ਦੁੱਖੋਂ ਹਾਂਜੀ ਹਾਂਜੀ ਜਦੋਂ ਨਹੀਂ ਜੁੜਿਆ ਪਰ ਬੁਲਾ ਲਈਦੇ ਆਪ ਅਕਲ ਕਦੇ ਅਕਸਰ ਇਦਾਂ ਵੀ ਹੋਇਆ ਵੀ ਟਰਾਫੀ ਬੋਲ ਤੁਹਾਡੇ ਨਾਲ ਜੋੜ ਕਰਕੇ ਇਦਾਂ ਵੀ ਬੰਦੇ ਕਹਿ ਦਿੰਦੇ ਆ ਵੀ ਭਾਈ ਨਹੀਂ ਬਈ ਹਾਂ ਕਰਕੇ ਜਾਂ ਕੋਈ ਬੰਦਾ ਕਹਿ ਦਿੰਦੇ ਆ ਵੀ ਭਾਈ ਕੋਈ ਨਹੀਂ ਬਈ ਅਗਲੇ ਮੇਲੇ ਸੇ ਜੋੜ ਲਾਂਗੇ ਹੈਗਾ ਤਾਂ ਕੋਈ ਕਿੱਦਾਂ ਵੀ ਜਿੱਦਾਂ ਤੁਹਾਡੇ ਨਾਲ ਮੇਲਾ ਕੋਈ ਬਹੁਤ ਕਰਕੇ ਬਈ ਕਹਿ ਦਿੰਦਾ ਵੀ ਕੋਈ ਨਹੀਂ ਅਗਲੇ ਮੇਲੇ ਜੋੜ ਲਾਂਗੇ ਹੋਈ ਦੋ ਕੁ ਵਾਰੀ ਇਦਾਂ ਅੱਛਾ ਜੀ ਤੇ ਉਹ ਬੰਦਿਆਂ ਨੇ ਕੀਤੀ ਆ ਹੁਣ ਚਲੋ ਨਾ ਕੀ ਲੈਣਾ ਆ ਚਲੋ ਨਹੀਂ ਤੇ ਪਰ ਮੈਂ ਤਰਾਜਗਰੀ ਨਹੀਂ ਕਰਦਾ ਮੈਂ ਕੋਈ ਗੱਲ ਨਹੀਂ ਠੀਕ ਹੈ ਜੀ ਪਰ ਜੇ ਕਿ ਉਹ ਬੰਦੇ ਨੂੰ ਬੰਦਾ ਆਪਣੇ ਤੇ ਲਿਜਾ ਕੇ ਸੋਚੇ ਵੀ ਮੈਨੂੰ ਖੜੇ ਪੈਰ ਕੇ ਜਵਾਬ ਦਿੱਤਾ ਤਾਂ ਦੁੱਖ ਜ਼ਰੂਰ ਹੁੰਦਾ ਬਿਲਕੁਲ ਜੀ ਪਰ ਇਦਾਂ ਕਰਨੀ ਨਹੀਂ ਚਾਹੀਦੀ ਹੈ ਕਰਨੀ ਨਹੀਂ ਚਾਹੀਦੀ ਬਿਲਕੁਲ ਜੀ ਬਿਲਕੁਲ ਚਾਹੇ ਨੰਬਰ ਬਣੇ ਚਾਹੇ ਨਾ ਬਣੇ ਬੰਦੇ ਨੂੰ ਬਦਲ ਲੈਣਾ ਚਾਹੀਦਾ ਮੇਰੀ ਜਿਹੜੀ ਸੋਚਣੀ ਇਹ ਆ ਸੱਚੀ ਕਿਹਦਾ ਮਨ ਨਾ ਖਰਾਬ ਮਨ ਨਾ ਖਰਾਬ ਵੀ ਲੜਾਈਆਂ ਝਗੜੇ ਕਰਨੇ ਫਿਰ ਕਿਹੜਾ ਕਹਿਣੀ ਇੱਦਾਂ ਕਰਦੇ ਬੰਦੇ ਬਿਲਕੁਲ ਦੇਖੋ ਆਪਾਂ ਤਾਂ ਸ਼ੌਂਕ ਪਕਾਉਣ ਜਾਣੇ ਆ ਪਰ ਉੱਥੇ ਥੋੜੀ ਹੈਗਾ ਵੀ ਭਾਈ ਆਪਾਂ ਬੈਰ ਫੇਕ ਪਾਉਣਾ ਜਾਂ ਭਾਈ ਜੋ ਜਾਂ ਕਿੱਦਾਂ ਵੀ ਹੈਗਾ ਕਿਉਂ ਜੇ ਇੱਕ ਬੰਦਾ ਨਾਰਾਜ਼ ਨਾ ਲੋੜ ਦੇਖੋ ਜੀ ਮੇਰੀ ਸੋਚਣੀ ਜੇ ਲੋੜ ਹਰੇਕ ਬੰਦੇ ਨੂੰ ਹਰੇਕ ਬੰਦੇ ਦੀ ਪੈਂਦੀ ਆ ਪੈਂਦੀ ਹੈ ਜੀ ਬਿਲਕੁਲ ਅੱਜ ਨਹੀਂ ਪਊ ਚੋਂ ਮਹੀਨੇ ਨੂੰ ਪੈ ਜੂ 2 ਮਹੀਨਿਆਂ ਜਾਂ ਮੋਹਲੇ ਸੈਲ ਪੈ ਜੂ ਪੈਂਦੀ ਆ ਮੈਨੂੰ ਪਤਾ ਆ ਮੈਂ ਦੇਖਿਆ ਇਹ ਗੱਲ ਬਿਲਕੁਲ ਲੋੜ ਪੈਂਦੀ ਆ ਮਾੜੇ ਤੋਂ ਮਾੜੇ ਬੰਦੇ ਦੀ ਲੋੜ ਪੈ ਜਾਂਦੀ ਆ ਠੀਕ ਹੈ ਜੀ ਇਸ ਕਰਕੇ ਮੈਂ ਇਹ ਗੱਲਾਂ ਦਾ ਵਿਚਾਰ ਬਹੁਤ ਰੱਖਦਾ ਠੀਕ ਹੈ ਜੀ ਬੇ ਕਿਸੇ ਨਾਲ ਨਹੀਂ ਠੀਕ ਹੈ ਬੜੀ ਨਹੀਂ ਕਰਨੀ ਠੀਕ ਹੈ ਜੀ ਵਧੀਆ ਰਹੋ ਮੇਲੇ ਦਾ ਮਤਲਬ ਹੀ ਇਹ ਆ ਠੀਕ ਹੈ ਜੀ ਬਿਲਕੁਲ ਵੀ ਮੇਲੇ 'ਚ ਜੁੜ ਮਿਲ ਕੇ ਰਹੋ ਤਾਂ ਫਿਰ ਉਹਨੂੰ ਮੇਲਾ ਗਿਣਿਆ ਜਾਂਦਾ ਜੇ ਮੇਲੇ 'ਚ ਲੜਾਈ ਝਗੜੇ ਕਰਨੇ ਜਾ ਕੇ ਬੋਲਦਾ ਦੁੱਖੋਂ ਜਾਂ ਕਿਸੇ ਹੋਰ ਗੱਲੋਂ ਲਾ ਲਓ ਨਹੀਂ ਉਹ ਤਾਂ ਉਹਨੂੰ ਮੇਲਾ ਨਹੀਂ ਕਿਹਾ ਬਿਲਕੁਲ ਜੀ ਮੇਲਾ ਨਹੀਂ ਅਕਲ ਹੁਣ ਆਪਾਂ ਗੱਲਬਾਤ ਕਰੀਏ ਵੀ ਜਿੱਦਾਂ ਹੁਣ ਮੇਲਾ ਹੋ ਰਿਹਾ ਪਿੰਡ ਕਿਸੇ ਪਿੰਡ ਵੀ ਰੱਖ ਲਓ ਮੇਲਾ ਹੋ ਰਿਹਾ ਵਾ
ਉੱਥੇ ਸੱਦਾ ਪੱਤਰ ਦਿੱਤਾ ਵੀ ਖੁੱਲ੍ਹੀਆਂ ਜੋੜੀਆਂ ਜੁੜਨਗੀਆਂ। ਹਾਂਜੀ, ਪਰ ਦੇਖੋ ਸਾਰਿਆਂ ਦੇ ਜਿਹੜੇ ਘਰ ਬੋਲਦੇ ਹੋਏ ਸਾਰਿਆਂ ਦੇ ਸਟਾਰੇ ਹੀ ਆ, ਬੋਲਦਾ ਸਟਾਰੇ ਆ ਜੀ, ਸਾਰੇ ਜਿਹੜਾ ਮੇਲੇ 'ਚ ਲਏ ਆ ਤਾਂ ਸਾਰਾ ਸਟਾਰਾ ਹੀ ਆ। ਹਾਂਜੀ, ਪਰ ਕੁਛ ਜਿਹੜੀਆਂ ਪਰਚੀਆਂ ਮੰਨ ਲਓ ਕਈ ਵਾਰੀ ਇਹ ਵੀ ਕਰ ਦਿੰਦੇ ਆ ਜਾਂ ਉਹ ਕਹਿ ਦਿੰਦੇ ਟਿਕਾਣੇ ਦੇ, ਇਹਦਾ ਮਤਲਬ ਕੀ? ਟਿਕਾਣੇ ਦਾ ਕੀ ਮਤਲਬ? ਟਿਕਾਣੇ ਦਾ ਮਤਲਬ ਵੀ ਮੈਂ ਦੱਸ ਦਿੰਦਾ ਜੀ। ਹਾਂਜੀ, ਇਹ ਜਿਹੜੇ ਇੱਦਾਂ ਕਰਦੇ ਸਿਰਫ ਆਪਣੀ ਲਾ ਲਓ ਫਰੈਂਡ ਲਾ ਲਓ ਜਾਂ ਇਹ ਬੰਦੇ, ਇਹ ਗਲਤ ਆ। ਹਾਂਜੀ, ਇਹਨੂੰ ਮੈਂ ਤਾਂ ਗਲਤ ਕਹੂੰਗਾ। ਠੀਕ ਹੈ ਜੀ, ਕਿਉਂ ਜਦੋਂ ਬੰਦੇ ਵਿੱਚ ਕਹਿੰਦੇ ਯਾਰ ਚੰਗੀਆਂ ਜੋੜੀਆਂ ਆਪਾਂ ਟਿਕਾਣਾ ਜਿਹਾ ਜੁੜਾਉਣੀਆਂ। ਹਾਂਜੀ, ਦੇਖੋ ਜੀ ਘਰੋਂ ਜਿਹੜਾ ਗਿਆ ਸਾਰੇ ਚੰਗੀਆਂ ਵਾਲਾ, ਦੇਖੋ ਜੀ ਸਾਰੇ ਸਟਾਰੇ ਆ। ਦੇਖੋ ਜੇ ਉਹ ਬੰਦਾ ਇਹ ਗੱਲ ਕਹਿੰਦਾ ਉਹ ਸੋਚੇ ਤਾਂ ਸਹੀ ਵੀ ਜੇ ਆਪਾਂ ਚੰਗੀਆਂ ਜੋੜੀਆਂ ਆਪਾਂ ਬਜਾਉਣੀਆਂ ਤਾਂ ਫਿਰ ਉਹੀ ਸੱਦ ਲਓ ਜੋੜੀਆਂ, ਉਹੀ। ਹਾਂਜੀ, ਉਹੀ ਸੱਦ ਲਓ, ਦਸੇ ਜੋੜੀਆਂ ਸੱਦ ਕੇ ਉਹਨਾਂ ਦੇ ਗਲਾਂ ਨੂੰ ਜਿਤਾ ਦਿਓ। ਉਹਨੇ ਜਿੱਤਣਾ ਤਾਂ ਉਹਨੇ, ਉੱਦਾਂ ਵੀ ਹੁੰਦਾ ਬਿਲਕੁਲ, ਪਰ ਆਹ ਫਰਕ ਨਾ ਪਾਓ। ਬਿਲਕੁਲ ਜੀ, ਜਦੋਂ ਜਿੱਤੇ ਪਰਚੀ ਨਿਕਲੀ ਉੱਥੇ ਜੁੜਾਉਣੇ ਚਾਹੀਦੇ ਆ। ਮੈਂ ਅੰਕਲ ਤੁਹਾਡੇ ਨਾਲ ਇੱਦਾਂ ਇੱਕ ਗੱਲਬਾਤ ਸਾਂਝੀ ਕਰਦਾ ਵਾਂ। ਬੱਬੂ ਸੰਘੇ ਖਾਲਸਾ ਵਾਲਿਆਂ ਨੇ ਜਦੋਂ ਮੇਲਾ ਪਿੰਡ ਕਰਾਇਆ ਹੈ ਨਾ, ਉੱਥੇ ਉਹਨਾਂ ਨੇ ਸੋ ਘਰ ਦੀ ਜੋੜੀ ਦਾ ਮੇਲਾ ਸੀ ਮੇਰੇ ਖਿਆਲ 'ਚ, ਸ਼ਾਇਦ ਉਹ ਘਰਦੀ ਦਾ ਘਰਦੀ ਦਾ ਜੋੜੀ ਦਾ ਸੀ ਮੇਲਾ ਹੈਗਾ। ਉੱਥੇ ਜਗਤਪੁਰੀਆਂ ਦੀ ਜੋੜੀ ਦੀ ਪਰਚੀ ਜਿਹੜੀ ਚੌਥੇ 8ਵੇਂ ਨੰਬਰ 'ਤੇ ਨਿਕਲੇ ਸੀ। ਹਾਂਜੀ, ਉਹ 8ਵੇਂ ਨੰਬਰ ਦੀ ਪਰਚੀ ਜਦੋਂ ਜੁੱਟੀ ਆ ਹੈ ਨਾ ਹੈਗੀ ਆ, ਉਹ ਪੂਰਾ ਮੇਲਾ ਲੰਘ ਗਿਆ ਜੀ। ਉਹ ਜੋੜੀ ਦਾ ਜਿਹੜਾ ਫੁਲਕਿਆਂ ਦੇ ਬਹੁਤ ਸੀ ਸਾਹਮਣੇ ਸਾਹਮਣੇ ਦਾ ਜਦੋਂ ਜੁੱਟਿਆ ਸੀ ਹੈਗਾ, ਉਹ ਬਾਅਦ 'ਚ ਜਿੰਨੀਆਂ ਵੀ ਜੋੜੀਆਂ ਜੁੱਟੀਆਂ ਸਮਾਂ ਨਹੀਂ ਟੁੱਟਾ ਹੈਗਾ। ਸੋ ਇਹ ਸਵਾਦ ਦੀ ਗੱਲ ਹੈ ਵੀ ਜਿੱਥੇ ਪਰਚੀ ਜੁੱਟ ਗਈ ਉੱਥੇ ਤੁਸੀਂ ਜੋੜ ਲਓ, ਉੱਥੇ ਜੋੜਨੇ ਚਾਹੀਦੀ ਹੈ, ਬਿਲਕੁਲ ਚਾਹੀਦੇ ਆ। ਵੀ ਵਹਿਮ ਹੁੰਦਾ ਇਹ। ਹਾਂਜੀ, ਮੇਰੀਆਂ ਕਈ ਵਾਰੀ ਪਹਿਲੀਆਂ ਪਰਚੀਆਂ ਆਈਆਂ, ਚਾਹੇ ਜਿੱਤਣ ਜਾਣਾ ਆਪਾਂ ਕਦੀ ਕਿਸੇ ਨੂੰ ਕਿਸ ਪਾਰਥ ਨਹੀਂ ਪਾਈ। ਅੱਛਾ ਜੀ, ਕਿਸੇ ਨੂੰ ਕਿਹਾ ਨਹੀਂ। ਹਾਂਜੀ, ਵੀ ਮੇਰੀ ਯਾਰ ਪਰਚੀ ਪਹਿਲੀ ਆ ਜਾਂ ਕਿੱਦਾਂ ਆ, ਆਪਾਂ ਕਹਿੰਦੇ ਕੋਈ ਗੱਲ ਨਹੀਂ ਫੇਕੀ ਆ ਜਾਂ ਘਰੋਂ ਆਇਓ ਆ, ਚਾਹੇ ਪਹਿਲੀ ਇੱਕ ਦੀ ਤਾਂ ਆਉਣੀ ਆਉਣੀ ਹੈ, ਉਹ ਵੀ ਆਸੂ ਨੂੰ ਪਸੂ ਹੀ ਆ, ਪਸੂ ਹੀ ਆ, ਘਰੋਂ ਲੈ ਕੇ ਆਇਆ, ਸਾਡੇ ਅੰਗੇ ਆਇਆ, ਗੱਡੀ ਕਰਕੇ ਆਇਆ, ਖਰਚਾ ਕਰਕੇ ਆਇਆ ਪੂਰਾ, ਉਹ ਵੀ ਪਸੂ ਆ, ਜੁੜਨੇ ਤੱਕ ਦੇ ਹੈਗੇ ਹੀ ਆ। ਹਾਂਜੀ ਹਾਂਜੀ, ਇੱਦਾਂ ਨਹੀਂ ਗੱਲ। ਇਹ ਵੀ ਤਾਂ ਚਲੋ ਇਹ ਵੀ ਜਿਹੜੀ ਪਿੰਡ ਦੀ, ਹਾਂਜੀ ਉਹ ਤਾਂ ਕਿਹਾ ਹੁੰਦਾ ਵੀ ਚਲੋ ਕਈ ਵਾਰੀ ਪਿੰਡ ਦੀ ਜੋੜੀ ਆ, ਪਿੰਡ ਦੀ ਗੱਬੇ ਜੋੜ ਲਓ ਵੀ ਸਾਰੀ ਸੰਗਤ ਪਿੰਡ ਦੀ ਇਕੱਠੀ, ਪਿੰਡ ਦੀ ਇਕੱਠੀ ਹੋਈ, ਪਿੰਡ ਦੇ ਆਇਓ ਹੋਣਗੇ। ਸਹੀ ਗੱਲ, ਕਈ ਵਾਰੀ ਘਰੋਂ ਕਿਸੇ ਦਾ ਲੇਟ ਲੱਗਦਾ ਟਾਈਮ, ਕਈ ਤਾਂ ਵਿਹਲੇ ਹੁੰਦੇ ਚਲੋ ਪਹਿਲਾਂ ਆ ਜਾਂਦੇ, ਕਈ ਆਪਣੇ 10-11 ਵਜੇ ਨਿਬੜਦਾ ਟਾਈਮ, ਕਹਿਣਾ ਪਿੰਡ ਦੇ ਸਾਰੇ ਗੱਬੇ ਜੇ ਆ ਜਾਂਦੇ ਹੁੰਦੇ ਆ, ਇਸ ਕਰਕੇ ਏ ਬੀ ਸੀ ਦਾ ਇਹ ਚਲੋ ਪਿੰਡ ਦੀ ਜੋੜੀ ਆ ਵੀ ਚਲੋ ਸਾਰੇ ਦੇਖ ਲੈਣਗੇ, ਜਾਣੀ ਕਿ ਜਾਣਗੇ ਦੇਖ ਲੈਣਗੇ ਵੀ ਪਿੰਡ ਦੀ ਜੋੜੀ ਆ, ਇਸ ਕਰਕੇ ਇਹ ਗਿਣਿਆ ਸੋਚਣੀ 'ਚ ਇਹ ਆ। ਠੀਕ ਹੈ ਜੀ, ਜਦੋਂ ਬੰਦੇ ਉਹ ਬਲਾਨੇ ਦੀ ਕਰਦੇ ਹੋ, ਇਹ ਵੀ ਉਹ ਜੋ ਬਗਾਨੇ ਬੰਦੇ ਦੀ ਕਰਦੇ ਹੋ, ਉਦੋਂ ਗਲਤ ਹੈ, ਸੋਦਾ ਹੀ ਗਲਤ ਹੈ, ਗਲਤ ਹੋ ਜਾਂਦਾ। ਬਗਾਨੇ ਬੰਦੇ ਪਿੰਡ ਦੇ ਲਾਂਭਲੇ ਦੀ ਇਹ ਵੀ ਨਹੀਂ ਕਰਨੀ ਚਾਹੀਦੀ, ਕਰਨੀ ਨਹੀਂ ਚਾਹੀਦੀ, ਨਹੀਂ ਕਰਨੀ ਚਾਹੀਦੀ। ਵੀ ਜਾਣੀ ਕਿ ਤੁਹਾਡਾ ਕਹਿਣਾ ਮਤਲਬ ਜਿੱਥੇ ਪਰਚੀ ਨਿਕਲੇ ਉੱਥੇ ਪਾਉਣੀ ਚਾਹੀਦੀ ਹੈ, ਉੱਥੇ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਕਿਉਂ ਬਲਾਂਵਲੇ ਬੰਦੇ ਹੁਣ ਉਥਲੇ ਤਾਂ ਨਹੀਂ ਬੋਲਦੇ? ਹਾਂਜੀ, ਬਾਅਦ ਅਸੀਂ ਦੇਖਦੇ ਹਾਂ ਕਿੰਨੀਆਂ ਗਾਲਾਂ ਕੱਢਦੇ ਇੱਕ ਦੂਜੇ ਨੂੰ ਪਿੰਡ ਵਿੱਚ। ਹਾਂਜੀ ਹਾਂਜੀ, ਦੁਖੀ ਬੰਦਾ ਗਾਲਾਂ ਹੀ ਕੱਢਦਾ ਹੁੰਦਾ, ਹੋਰ ਕਰਦਾ ਹੁੰਦਾ, ਸਾਡੇ ਇੱਦਾਂ ਆ, ਉਹ ਇਹ ਕਰਾਂਗੇ, ਫਲਾਨਾ ਕਰਾਂਗੇ, ਬਿਲਕੁਲ ਇੱਦਾਂ ਨਹੀਂ ਹੋਣੀ ਚਾਹੀਦੀ। ਸਾਰਿਆਂ ਨੂੰ ਜੇ ਤਾਂ ਮੇਲਾ ਕਰਾਉਣਾ, ਹਾਂਜੀ, ਸਾਰਿਆਂ ਨੂੰ ਇੱਕ ਰੱਖਣਾ ਚਾਹੀਦਾ, ਅੱਛਾ ਇੱਕ, ਚਾਹੇ ਕਿਸੇ ਦੇ ਚੰਗੇ ਜਾਂ ਤਕਰੀਬਨ ਸਾਰਿਆਂ ਦੇ ਜੀ, ਆਪਣੇ ਘਰੋਂ ਜਿਹੜਾ ਲੈ ਕੇ ਦੇਖੋ, ਜਿਹੜਾ ਬਹੁਤ ਮੇਲੇ 'ਚ ਲੈ ਕੇ ਗਿਆ ਉਹ ਸਾਰਿਆਂ ਦੇ ਬਹੁਤ ਸਟਾਰ ਹੀ ਆ, ਚੰਗੇ ਆ। ਬਾਕੀ ਤਾਂ ਦੇਖੋ ਬਹੁਤਾਂ ਨੇ ਭੱਜ ਕੇ ਜਿੱਤਣਾ ਹੁੰਦਾ ਵਾ, ਬਾਕੀ ਤਾਂ ਚਲੋ ਪਹਿਲੀ ਹੋਰ ਦੂਜੀ ਗੱਲ ਆ ਵੀ ਜਿਹਨ ਮੇਲਾ ਕਰਾਉਣਾ, ਅਸਲ 'ਚ ਬੰਦਾ ਕਈ ਵਾਰੀ ਚਲੋ ਜਿੱਤ ਜਾਂਦਾ ਤਾਂ ਮੂਡ ਹੋਰ ਹੁੰਦਾ, ਕਈ ਹਾਰਾ ਵਾਲੇ ਦਾ ਮੂਡ ਹੋਰ ਹੁੰਦਾ, ਪਰ ਉਹਨੂੰ ਸੋਚੇ ਤਾਂ ਸਹੀ ਵੀ ਜੇ ਘਰ ਦੀ ਜੋੜੀ ਜਿੱਤੂਗਾ ਤਾਂ ਫਿਰ ਮੂਡ ਹੋਣਾ ਚਾਹੀਦਾ। ਜੇ ਬਗਾਨੇ ਨਾਲ ਜੇ ਇਕੱਲੇ ਇਕੱਲੇ ਤਾਂ ਜੀ ਹਰੇਕ ਦਾ ਇੱਕ ਹੈਗਾ, ਹੈਂ, ਬਾਕੀ ਜਿਹਨਾਂ ਦੇ ਮਾੜੇ ਆ ਵਿਚਾਰੇ ਚਲੋ ਹਲਕੇ ਪਸ਼ੂ ਆ, ਉਹਨਾਂ ਦੀ ਤਾਂ ਉਹ ਗਿਣਤੀ 'ਚ ਨੇ, ਉਹ 8-10 ਜੋੜੀਆਂ ਨੰਬਰ ਲੈ ਜਾਂਦੀ। ਜਿੱਦਾਂ ਹੁਣ ਆਪਾਂ ਗੱਲ ਕਰੀਏ, ਕਈ ਵਾਰੀ ਜਿੱਦਾਂ ਪੈਡ ਮੈਂ ਦੇਖਿਆ ਬਈ ਕਿਤੇ ਖੇਡ ਮੇਲਾ ਹੋ ਰਿਹਾ ਵਾ, ਉੱਥੇ ਪੈਡ ਨੂੰ ਸਹੀ ਢੰਗ ਨਾਲ ਨਹੀਂ ਬਣਾਇਆ ਗਿਆ ਹੁੰਦਾ ਹੈਗਾ, ਅਤੇ ਉਹ ਕਈ ਵਾਰ ਕਹਿ ਦਿੰਦੇ ਆ ਜੀ ਹਾਲੇ ਪੈਡ ਬਣੀ ਨਹੀਂ ਚੰਗੀ ਤਰ੍ਹਾਂ, ਬੋਲਾਂ ਲਈ ਰਾਹ ਨਹੀਂ ਬਣਿਆ ਦੌੜਨ ਲਈ ਹੈਗਾ, ਉਹ ਫਿਰ ਕਿਸੇ ਨਾਲ ਸੈੱਟ ਕਰਦੇ ਆ, ਉਹ ਤਾਂ ਕਹਿ ਦਿੰਦੇ ਜੀ ਅਸੀਂ ਪਿੱਛੇ ਜੋੜਦੇ ਹਾਂ ਪੈਡ ਸਹੀ ਤਰ੍ਹਾਂ ਪ੍ਰੋਪਰ ਬਣੀ। ਇਹ ਵੀ ਵਹਿਮੇ ਹੁੰਦਾ। ਅੱਛਾ ਜੀ, ਹੁਣ ਕਈ ਵਾਰੀ ਪੈਡ ਉਹੀ ਪੈਡ ਹੁੰਦੀ ਆ ਤਾਂ ਮੋਰ ਪਛਤਾਉਂਦੇ ਵੀ ਬੰਦੇ ਹੈਗੇ ਆ। ਹਾਂਜੀ, ਕਈ ਵਾਰੀ ਉਹ ਪੋਲੀ ਨਿਕਲਣਾ ਯਾਰ ਪਹਿਲਾਂ ਜੋੜ ਲੈਣੇ ਸੀ, ਇਹ ਮੰਨ ਕੇ ਉਹ ਬਦਲਦਾ ਬੰਦਿਆਂ ਦਾ, ਬੰਦਿਆਂ ਨੂੰ ਵਹਿਮ ਨਹੀਂ ਰੱਖਣਾ ਚਾਹੀਦਾ ਦਿਲ 'ਚ, ਇਹ ਤਾਂ ਜੇ ਜਿੱਤਣਾ ਤੂੰ ਨਹੀਂ ਪਹਿਲਾਂ ਹੀ ਜਿੱਤ ਜਾ। ਮੈਂ ਤੁਹਾਨੂੰ ਪਹਿਲਾਂ ਫਿਰ ਉਹੀ ਗੱਲ ਮੈਂ ਕਰਦਾ, ਦੇਖੋ ਉਹਨਾਂ ਨੇ 8ਵੀਂ ਪਰਚੀ ਜੁੱਟੀ ਸੀ, ਪੂਰਾ ਟੁੱਟਾ ਹੀ ਮੇਲਾ ਲੰਘ ਗਿਆ ਤਾਂ ਸਮਾਂ ਨਹੀਂ ਸੀ ਟੁੱਟਾ। ਇਹ ਵਹਿਮ ਹੁੰਦਾ ਸਿਰਫ ਪੈਡ ਬਣ ਜਾਓ, ਉਹ ਸਿਰਫ ਹੁੰਦਾ 1-2 ਜੋੜੀਆਂ ਦਾ ਹੁੰਦਾ, ਨਕੇਲ ਦਾ ਹੈਗਾ, ਜਾਂ ਛੋਟੀ ਨਾ ਜ਼ਿਆਦਾ ਹੋਵੇ ਜਾਂ ਲੰਬੀ ਨਾ ਜ਼ਿਆਦਾ ਹੋਵੇ, ਨਕੇਲ ਦਾ ਫਰਕ ਪੈਂਦਾ, ਜਾਂ ਮਾੜਾ ਮੋਟਾ 2 ਜੋੜੀਆਂ ਚੱਲਣ ਨਾਲ ਮਾੜਾ ਮੋਟਾ ਖੁਰਾਂ ਦਾ ਫਰਕ ਪੈ ਜਾਂਦਾ ਉੱਥੇ ਚੱਲਣ ਨਾਲ, ਕੋਈ ਬਾਜੀ ਜ਼ਿਆਦਾ ਪੈਡ ਖਰਾਬ ਹੁੰਦੀ ਆ, ਖਰਾਬ ਹੁੰਦੀ ਉਹ ਵੀ ਫਰਕ ਪੈਂਦਾ ਹੁੰਦਾ, ਹੋਰ ਨਹੀਂ ਕੋਈ ਖਾਸ ਫਰਕ ਹੁੰਦਾ। ਹੋਰ ਜਾਂ ਹੁੰਦਾ ਵੀ ਜਿੱਦਾਂ ਹੁਣ ਕੀ ਚਲੋ ਵਿੱਚ ਗੱਲਾਂ ਬਾਤਾਂ ਕਰਨੀਆਂ, ਤਿਆਰ ਬਿਆਰ ਕਰਨ ਦਾ ਫਰਕ ਪੈਂਦਾ, ਹਾਂਜੀ ਹਾਂਜੀ, ਕਈ ਤਾਂ ਪਸ਼ੂ ਥੋੜ੍ਹੇ ਜਿਹਾ ਟਾਈਮ ਲੈਂਦੇ ਆ। ਠੀਕ ਹੈ ਜੀ,
ਕਈ ਤਾਂ 50 ਦੇ ਦਿੰਦੇ ਪਰ ਇਹ ਚ ਦੇਖਣਾ ਨਹੀਂ ਚਾਹੀਦਾ ਠੀਕ ਹੈ ਜੀ ਇਹ ਸਾਰਿਆਂ ਨੂੰ ਇੱਕ ਰੱਖਣਾ ਚਾਹੀਦਾ ਇੱਕ ਰੱਖਣਾ ਚਾਹੀਦਾ ਇਹ ਵੀ ਨਹੀਂ ਕਰਨੀ ਚਾਹੀਦੀ ਠੀਕ ਕਰਨੀ ਚਾਹੀਦੀ ਹੈ ਹੁਣ ਜਿਹਦੇ ਪਹਿਲਾਂ ਜਿਹਨੂੰ ਜੋੜਨੀ ਪੈਂਦੀ ਉਹਲੇ ਉਹਨੂੰ ਪਤਾ ਹੁੰਦਾ ਹਾਂਜੀ ਬੰਦਾ ਕੀ ਕਹਿੰਦਾ ਉਹਨੂੰ 100 ਗੱਲ ਤਾਂ ਪਹਿਲਾਂ ਮੇਲੇ ਕਰਾਉਣ ਵਾਲੇ ਨੂੰ ਕੱਢਦੇ ਆ ਹਾਂਜੀ ਹਾਂਜੀ ਕੱਢਦੇ ਆ ਬਿਲਕੁਲ ਉਹਨਾਂ ਨੂੰ ਨਹੀਂ ਪਤਾ ਹੁੰਦਾ ਹਾਂਜੀ ਇਹਨਾਂ ਨੇ ਪਾਰਟੀ ਅੱਗੜ ਪਿਛੜ ਹੁੰਦੀ ਉਹ ਬੰਦੇ ਬਹੁਤ ਗਲਤ ਬੋਲਦੇ ਆ ਬੋਲਦੇ ਆ ਜੀ ਗਲਤ ਕਿੰਨੇ ਕੀ ਕਰਾਇਆ ਨਹੀਂ ਮੇਲਾ ਕੀ ਕਰਾਇਆ ਮੇਲਾ ਹੈਗਾ ਨਾ ਹੀ ਕਰਾਓ ਇਦਾਂ ਕਹਿੰਦੇ ਆ ਉਹ ਮੇਲਾ ਕਰਾਏ ਦਾ ਫਾਇਦਾ ਨਹੀਂ ਜਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਪਿੰਡ ਦੀ ਪਰਚੀ ਹੋ ਜਵੇ ਜਾਨੀ ਕਿ ਪਿੰਡ ਦੀ ਹੋ ਜਵੇ ਵੀ ਚਲੋ ਪਿੰਡ ਦਾ ਮੇਲਾ ਕਰਵਾ ਰਹੇ ਆ ਮੈਂ ਤੁਹਾਨੂੰ ਦੱਸਿਆ ਤੇ ਬਾਕੀ ਜਿਹੜੀ ਪਰਚੀ ਜਿੱਥੇ ਨਿਕਲ ਗਈ ਉੱਥੇ ਹੀ ਜਾਨੀ ਕਿ ਤੁਹਾਡੇ ਹਿਸਾਬ ਨਾਲ ਨਹੀਂ ਹੋਣੀ ਚਾਹੀਦੀ ਨਹੀਂ ਠੀਕ ਹੈ ਜੀ ਠੀਕ ਇੱਥੇ ਚਾਹੇ ਪਹਿਲੀ ਆ ਚਾਹੇ ਜਿੰਨੀ ਮਰਜ਼ੀ ਆ ਉੱਥੇ ਉੱਥੇ ਕਈਆਂ ਬੰਦਿਆਂ ਨੇ ਜੋੜੀਆਂ ਨੇ ਕਈਆਂ ਦੀ ਪਹਿਲੀਆਂ ਆਈਆਂ ਉਹਨੇ ਮੇਲੇ 'ਚ ਜੋੜੀਆਂ ਨੇ ਮਗਰੋਂ ਕਈਆਂ ਦੀ ਉਹ ਐਂਡ ਤੇ ਵੀ ਆਈਆਂ ਉਹਨੇ ਮੇਲਾ ਛੱਡ ਕੇ ਆ ਗਿਆ ਜੋੜੀਆਂ ਨੇ ਅੱਛਾ ਜੀ ਪਰ ਦੱਸੋ ਵੀ ਜਿੰਨੀ ਬਾਕੀਆਂ ਨੇ ਜੋੜੀਆਂ ਉਹ ਮੇਲਾ ਦੇਖਣ ਆਏ ਆ ਜੋੜੀਆਂ ਆਏ ਆ ਗਏ ਠੀਕ ਹੈ ਜੀ ਇਦਾਂ ਨਹੀਂ ਇਹ ਦਿਲ 'ਚ ਉਹ ਤਾਂ ਬਿਲਕੁਲ ਉਹੀ ਆ ਵੀ ਉਹ ਇਨਾਮ ਨੂੰ ਹੀ ਆ ਠੀਕ ਹੈ ਜੀ ਅੰਕਲ ਜਿੱਦਾਂ ਹੁਣ ਆਪਾਂ ਗੱਲ ਕਰੀਏ ਆਪਣੇ ਟੋਫੀ ਬੋਲਦ ਦੀ 2019 ਦੇ ਵਿੱਚ ਝੁੰਗੇ ਨਾਲ ਜੁੜਿਆ ਸੀ ਹੈਗਾ ਬਹੁਤ ਸੋਹਣਾ ਬੋਲਦ ਭੱਜਿਆ ਨੱਠਿਆ ਅਤੇ ਉਹ ਤੋਂ ਬਾਅਦ ਫਿਰ 2020 ਵਿੱਚ ਉੱਥੇ ਬੋਲਦ ਜੋੜਿਆ ਸੀ ਹੈਗਾ ਜੀ ਸ੍ਰੀ ਪਿੰਡ ਮੇਲੇ ਸ੍ਰੀ ਜੋੜਿਆ ਸ੍ਰੀ ਪਹਿਲਾਂ ਹੀ ਸਾਡਾ ਅੱਛਾ ਜੀ ਝੁੰਗੇ ਨਾਲ ਅੱਛਾ ਫਿਰ ਝੁੰਗੇ ਨਾਲ ਹੀ ਸੀ ਉੱਥੇ ਜੁੜਿਆ ਝੁੰਗੇ ਨਾਲ 2-3 ਮੇਲੇ ਵਧੀਆ ਚੱਲਿਆ ਉਦਾਂ ਝੁੰਗੇ ਨਾਲ ਜੰਡਿਆਲੀ ਵਾਲੇ ਤਕਰੀਬਨ ਚੱਲ ਜਾਂਦਾ ਵਧੀਆ ਹਰੇਕ ਨਾਲ ਚੱਲ ਜਾਂਦਾ ਪਰ ਹਾਲੇ ਜਿੰਨੇ ਬੋਲ ਜੋੜਦਾ ਪਰ ਮੈਨੂੰ ਪਤਾ ਲੱਗ ਜਾਂਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਨਹੀਂ ਨੰਬਰ ਬਣਨਾ ਨਹੀਂ ਨੰਬਰ ਬਣਨਾ ਹੈ ਮੈਨੂੰ 2-3 ਮਿੰਟਾਂ 'ਚ ਪਤਾ ਲੱਗ ਜਾਂਦਾ ਹੈ ਠੀਕ ਹੈ ਜੀ ਮੈਨੂੰ ਇਹਦਾ ਹੁਣ ਪੂਰਾ ਭੇਤ ਆ ਬੋਲ ਦਾ ਠੀਕ ਹੈ ਜੀ ਵੀ 3 ਮਿੰਟ ਹੇਠੋਂ ਬੋਲ ਕਿੱਦਾਂ ਚੱਲਦਾ ਜੇ ਉਹ ਮੈਨੂੰ ਪਤਾ ਲੱਗ ਜਾਂਦਾ ਉੱਥੋਂ ਵੀ ਹੁਣ ਜਿੱਤੂਗਾ ਕਿ ਨਹੀਂ ਜਿੱਤੂ ਠੀਕ ਹੈ ਪਤਾ ਲੱਗ ਜਾਂਦਾ ਅਸੀਂ ਤਾਂ ਅੰਕਲ 3-4 ਮੇਲੇ ਜੁੱਟਿਆ ਦੇਖਿਆ ਯਾਨੀ ਕਿ ਜਿੱਥੇ ਉਹਨੇ ਪਹਿਲਾਂ ਕੀਤਾ ਵਾ ਮੀਰਪੁਰ ਮਾੜੀ ਸਰੀ ਮੇਲੇ ਦੇ ਵਿੱਚ ਸੋ ਬੋਲਦ ਤਾਂ ਮੀਰਪੁਰ ਮਾੜੀ ਤਾਂ ਮੈਂ ਦੇਖਿਆ ਹੈ ਜੇ ਭੱਜਿਆ ਤਾਂ ਜਿਹੜੀ ਮਿੱਟੀ ਧੁੱਦੜ ਵੀ ਤਕਰੀਬਨ ਸਾਰੇ ਜਿੱਥੇ ਭੱਜ ਜਾਂਦਾ ਪਤਾ ਲੱਗ ਜਾਂਦਾ ਹਰੇਕ ਨੂੰ ਬੰਦੇ ਨੂੰ ਪਤਾ ਹੁੰਦਾ ਉਹਦਾ ਪਤਾ ਲੱਗਦਾ ਪਰ ਮੈਨੂੰ ਵੀ ਪਤਾ ਹੈ ਪੂਰਾ ਠੀਕ ਹੈ ਜੀ ਮੈਂ ਤਾਂ ਪਹਿਲੇ 2 ਮਿੰਟ ਤੋਂ ਦੱਸ ਦਿੰਦਾ ਠੀਕ ਮਨ ਨੂੰ ਮੇਰੇ ਪਤਾ ਲੱਗ ਜਾਂਦਾ ਵੀ ਹੁਣ ਜਿੱਤੂ ਕਿ ਨਹੀਂ ਜਿੱਤੂ ਠੀਕ ਹੈ ਮੀਰਲੇ ਬਹੁਤ ਤੋਂ ਪਤਾ ਲੱਗਦਾ ਠੀਕ ਹੈ ਜੀ ਮੀਰਪੁਰ ਮਾੜੀ ਕਿਹਦੇ ਨਾਲ ਜੁੱਟਿਆ ਸੀ ਜਦੋਂ ਪਹਿਲਾਂ ਇਹ ਉਦੋਂ ਬੱਗੇ ਨਾਲ ਪੰਜਾਬ ਉਦੋਂ ਤਾਂ ਤਕਰੀਬਨ ਇਹੀ ਜ਼ਿਆਦਾ ਉਹਨਾਂ ਦੇ ਪਿੰਡ ਵੀ ਆਪਣੇ ਹਰੀਮਪੁਰ ਵੀ ਜਿੱਦਣ ਮੈਂ ਆਈ ਹਾਂ ਪੰਜਾਬ ਉਹਨਾਂ ਦੇ ਹੇਠਲਾ ਬਹੁਤ ਰੱਖ ਗਿਆ ਸੀ ਮੈਨੂੰ ਮੇਰਾ ਹੀ ਉਦੋਂ ਇਕੱਠੇ ਹੀ ਜੋੜੇ ਸੀ ਮੈਂ ਅੱਛਾ ਜੀ ਉਦੋਂ ਵੀ ਉੱਦਾਂ ਹੀ ਲੱਗਿਆ ਸੀ ਬੰਦੇ ਦਾ ਹੱਥ ਦੇ ਮਾਹੌਲ ਨਾਲ ਮੈਨੂੰ ਕਹਿੰਦੇ ਬਲੈਰੀਆ ਕਰੇ ਕੀ ਲਿਆ ਉਹ ਮੈਂ ਕਿਹਾ ਕੁਛ ਨਹੀਂ ਲਿਆ ਐਵੇਂ ਵਹਿਮ ਆ ਅੱਛਾ ਜੀ ਮੈਂ ਕਿਹਾ ਮੈਂ ਕਿਹੜਾ ਝੂਠ ਬੋਲਦਾ ਅੱਛਾ ਜੀ ਵਿਦਿਆਲਿਆ ਕਿਸੇ ਹਰੇਕ ਬੰਦੇ ਉੱਤੇ ਝੂਠ ਬੋਲੀ ਜਾਂਦੇ ਰਹਿੰਦੇ ਆ ਕਦੀ ਕੁਛ ਕਹਿੰਦੇ ਨਹੀਂ ਐ ਮੈਂ ਝੂਠ ਨਹੀਂ ਬੋਲਦਾ ਅੱਛਾ ਮੈਂ ਕਿਹਾ ਕੁਛ ਨਹੀਂ ਲਾਇਆ ਇਹਦੇ ਠੀਕ ਹੈ ਜੀ ਮੈਂ ਕਿਹਾ ਉੱਦਾਂ ਹੀ ਬੋਲ ਕੁਦਰਤੀ ਗੱਲ ਆ ਕੁਦਰਤੀ ਹੁੰਦੀ ਵੀ ਕੁਦਰਤੀ ਆ ਕਈ ਵਾਰੀ ਚੰਗੇ ਪਸ਼ੂ ਨਹੀਂ ਚੱਲਦੇ ਨਹੀਂ ਚੱਲਦੇ ਹੈਗੇ ਇਹਦਾ ਪਸ਼ੂ ਨੂੰ ਥੋੜ੍ਹਾ ਬੋਲ ਕੇ ਦੱਸ ਦੇਣਾ ਵੀ ਮੈਂ ਕਿੱਦਾਂ ਕਰਕੇ ਨਹੀਂ ਕੱਲ੍ਹ ਜ਼ਿਆਦਾ ਨੰਬਰ ਟੋਫੀ ਬੋਲ ਦੇਣਾ ਜੇਕਰ ਰਾਸੀ ਬੋਲਦ ਦੀ ਗੱਲ ਕਰੀਏ ਜ਼ਿਆਦਾ ਮੇਲੇ ਕਿਹਦੇ ਨਾਲ ਜੋੜ ਜੁੱਟ ਕੇ ਬਈ ਵਧੀਆ ਮੇਲੇ ਜਗਾਲੀ ਵਾਲੇ ਨਾਲ ਜਿਹੜੇ ਲਾ ਗਿਆ ਜੰਡੇ ਵਾਲੀ ਵਾਲੇ ਝੁੰਗੇ ਨਾਲ ਹਾਂ ਹੋਰ ਬੋਲ ਦੇ ਹੇਠਾਂ ਜੁੜੇ ਨਹੀਂ ਹਾਲ ਦਾ ਠੀਕ ਹੈ ਜੀ ਤੇ ਕੁਰਾਲੀ ਬੋਲ ਕੁਰਾਲੀ ਵਾਲੇ ਬੋਲ ਨਾਲ ਜੁੜੇ ਨਹੀਂ ਤਾਂ ਪਹਿਲਾਂ ਜਦੋਂ ਮੈਂ ਲੈਣਾ ਉਦੋਂ ਤਾਂ ਫਿਰ ਉੱਪਰ ਸੀ ਸਾਰਿਆਂ ਤੋਂ ਅੱਛਾ ਜੀ ਜਦੋਂ ਮੈਂ ਲਿਆ ਉਦੋਂ ਕੁਰਾਲੀ ਵਾਲਿਆਂ ਦਾ ਸਾਰਿਆਂ ਤੋਂ ਉੱਪਰ ਹੀ ਸੀ ਅੱਛਾ ਜੀ ਉਦੋਂ ਨਹੀਂ ਹੈ ਨਹੀਂ ਸੀ ਬੋਲਦੇ ਬੋਲ ਠੀਕ ਅੱਛਾ ਜੀ ਨੰਬਰ ਹੀ ਮਾਰਦੇ ਸੀ ਨੰਬਰ ਅੱਛਾ ਜੀ ਮੈਂ ਦੇਖਿਆ ਆਪ ਦੇਖੇ ਆ ਠੀਕ ਹੈ ਜੀ 2-3 ਮੇਲੇ ਦੇ ਮੈਂ ਬਾਹਰ ਵੀ ਦੇਖਦਾ ਰਿਹਾ ਲਾਈਵ ਦੇ ਵੀ ਅੱਛਾ ਜੀ 2-3 ਮੇਲੇ ਦੇਖੇ ਆ ਇਹਨੇ ਮਾਰੇ ਹੋ ਜ਼ਿਆਦਾ ਨੰਬਰ ਕੁਰਾਲੀ ਵਾਲੇ ਨੇ ਕੁਰਾਲੀ ਵਾਲੇ ਨਾਲ ਕੁਰਾਲੀ ਵਾਲੇ ਨਾਲ ਹਾਂ ਜਦੋਂ ਲੈਣ ਤੋਂ ਪਹਿਲਾਂ ਅੱਛਾ ਲੈਣ ਤੋਂ ਪਹਿਲਾਂ ਜਾਣੀ ਕਿ ਤੁਸੀਂ ਗੱਲ ਕਰਦੇ ਹੋ ਲੈਣ ਤੋਂ ਪਹਿਲਾਂ ਹੀ ਨੰਬਰ ਅੱਛਾ ਜੀ ਇਹਦੇ ਨਾਲ ਜਾਣੀ ਕਿ ਜੁੱਟਿਆ ਟੋਫੀ ਜਦੋਂ ਪੀਤੇ ਭਾਜੀ ਕੋਲ ਹੁੰਦਾ ਸੀ ਜਾਣੀ ਕਿ ਬੋਲਦਾ ਹੈ ਉਦੋਂ ਨੰਬਰ ਮੈਂ ਉਦੋਂ ਲਿੱਤਰੀ ਵੀ ਦੇਖਿਆ ਚੱਲਦਾ ਅੱਛਾ ਜੀ ਉਦਣ ਹੀ ਜ਼ਿਆਦਾ ਮੇਰੀ ਅੱਖ ਇੱਥੇ ਹੋਈ ਸੀ ਇੱਧਰ ਲਿੱਤਰੀ ਬਹੁਤ ਭੱਜਿਆ ਸੀ ਬੋਲਦੇ ਅੱਛਾ ਜੀ ਉਦਣ ਹੀ ਮੇਰਾ ਧਿਆਨ ਜ਼ਿਆਦਾ ਇਹਦੇ ਨੂੰ ਹੋਇਆ ਅੱਛਾ ਉਸ ਮੇਲੇ ਤੋਂ ਤੁਸੀਂ ਦੇਖ ਕੇ ਫਿਰ ਥੋੜ੍ਹਾ ਬੇ ਮਨ ਬਣਿਆ ਵੇ ਭਾਈ ਆਪਾਂ ਟੋਫੀ ਲੈਣਾ ਜਾਣੀ ਕਿ ਬੋਲਦਾ ਹੈ ਦਾ ਹੋ ਗਿਆ ਜੀ ਠੀਕ ਹੈ ਉਦਣ ਯਾਨੀ ਇਹ ਪਹਿਲਾਂ ਮੇਲੇ ਉਦੋਂ ਸੋ ਮੈਨੂੰ ਤਾਂ ਅੰਕਲ ਪਤਾ ਨਹੀਂ ਹੈਗਾ ਉਦੋਂ ਬਈ ਲਿੱਤਰੀ ਜਦੋਂ ਮੇਲਾ ਹੋਇਆ ਸੀ ਜੇ ਤੁਸੀਂ ਸਾਨੂੰ ਦੀ ਗੱਲ ਕਰ ਰਹੇ ਸਾਹਿਬ 2018 ਦੀ ਗੱਲ ਕਰਦੇ ਹੋਣੇ ਸ਼ਾਇਦ ਤੁਸੀਂ ਜਾਂ 2017 ਦੀ ਗੱਲ ਕਰਦੇ ਹੋਵੋਗੇ ਇੱਥੇ ਯਾਨੀ ਕਿ ਤੁਹਾਡਾ ਕਹਿੰਦਾ ਮਤਲਬ ਉਹਦੇ ਨਾਲ ਕੁਰਾਲੀ ਵਾਲੇ ਬੋਲਦੇ ਨਾਲ ਜੁੱਟਿਆ ਸੀ ਪਹਿਲਾਂ ਕੀਤਾ ਸੀ ਉੱਥੇ ਯਾਰ ਪਹਿਲਾਂ ਅੱਛਾ ਪਹਿਲਾਂ ਉਹ ਤਾਂ ਝੋਟਿਆ ਨਾ ਵੀ ਤਕਰੀਬਨ ਗੇੜਾ ਜੱਜ ਜਾਂਦਾ ਸੀ ਠੀਕ ਹੈ ਉਦੋਂ ਮੇਲਾ ਘਰ ਦੀ ਜੋੜੀ ਦਾ ਸੀ ਅੰਕਲ ਜਾਂ ਪੜਵੀਂ ਦਾ ਅੱਛਾ ਉਦੋਂ 2018 ਚ ਪੜਵੀਂ ਦਾ ਸੀ ਲਿੱਤਰੀ ਮੇਲਾ ਲੱਖੂ ਕੋ ਹੁੰਦਾ ਸੀ ਅੱਛਾ ਜੀ ਤੇ ਫਿਰ ਇਹ ਪੀਤੇ ਕੋ ਸੀ ਅੱਛਾ ਜੀ ਫਿਰ ਬਾਅਦ ਵਿੱਚ ਮੇਲੇ 'ਚ ਮੈਂ ਉੱਤੇ ਹੇੜੀਆਂ ਵੀ ਦੇਖਿਆ ਸੀ ਉੱਤੇ ਵੀ ਪਹਿਲਾਂ ਕਰ ਗਿਆ ਸੀ ਅੱਛਾ ਉੱਥੇ ਵੀ ਪਹਿਲਾਂ ਕਰ ਗਿਆ ਸੀ ਪਹਿਲਾਂ ਕਰ ਗਿਆ ਸੀ ਠੀਕ ਹੈ ਜੀ ਹਾਂ ਫਿਰ ਮੈਂ ਟੀਵੀ ਦੇਖਿਆ ਸੀ ਇਹਦਾ ਲਾਈਵ 'ਤੇ ਠੀਕ ਹੈ ਉੱਥੇ ਵੀ ਪਹਿਲਾਂ ਕਰ ਗਿਆ ਉੱਥੇ ਪਹਿਲਾਂ ਕਰ
ਜੇ ਜੋ ਤੁਸੀਂ ਸੋਚਿਆ ਹੁੰਦਾ ਵਾ ਬਈ ਉਹ ਬੋਲਦੇ ਨੇ ਵਧੀਆ ਪਰਫੋਰਮੈਂਸ ਨਹੀਂ ਕੀਤੀ ਹੈਗੀ ਜਾਣੀ ਕਿ ਜਾਂ ਇੱਦਾਂ ਦੀ ਵੀ ਕੋਈ ਦੇਖੋ ਬਈ ਮੈਂ ਤਾਂ ਇੰਨਾ ਨਹੀਂ ਬੜਾ ਸੋਚਦਾ ਹੁੰਦਾ ਮੈਂ ਤਾਂ ਜਿੰਨਾ ਕਰ ਬਹੁਤ ਭੱਜਦਾ ਹੈ ਭੱਜੇ ਤਾਂ ਮੈਨੂੰ ਫੇਰ ਮੇਰੇ ਮਨ 'ਚ ਇਹ ਆ ਵੀ ਫੇਰ ਹੀ ਪਤਾ ਲੱਗਣਾ ਠੀਕ ਹੈ ਘਰੋਂ ਜੇ ਸੋਚ ਕੇ ਜਾਈਏ ਤਾਂ ਉਹ ਤਾਂ ਨਹੀਂ ਅੱਛਾ ਜੀ ਹੁਣ ਦੇਖੇ ਆ ਬੰਦੇ ਜਿਹੜੇ ਸੋਚ ਕੇ ਆਉਂਦੇ ਸੈਟਿੰਗ ਵੀ ਕਰਕੇ ਆਉਂਦੇ ਆ ਸੈਟਿੰਗ ਕਰਕੇ ਭਾਈ ਅਸੀਂ ਜਿੱਤਣਾ ਜਾਂ ਕਿੱਦਾਂ ਵੀ ਹੈਗਾ ਤੁਸੀਂ ਤਾਂ ਚਲੋ ਪਹਿਲਾਂ ਵੀ ਦੱਸਿਆ ਹੀ ਹੈ ਭਾਈ ਜਿੱਤੇ ਜਾਂ ਇਹ ਉਹ ਹਾਰ ਦੀ ਬਾਦੀ ਗੱਲ ਆ ਬਾਦੀ ਗੱਲ ਜਿੰਨਾ ਕਰ ਪੈਰ 'ਚ ਨਹੀਂ ਭੱਜਦਾ ਮੈਂ ਉਹਨਾਂ ਜੀ ਕੰਨੀ ਕਿ ਮਨ ਨੂੰ ਲੱਗਦੀ ਪੈਰ 'ਚ ਭੱਜੇ ਦਾ ਪਤਾ ਲੱਗਦਾ ਮੈਨੂੰ ਠੀਕ ਹੈ ਵੀ ਅੱਜ ਜਿੱਤੂ ਕਿ ਨਹੀਂ ਜਿੱਤੂ ਅਕਲ ਇਹ ਪੈਰ ਦਾ ਵੀ ਕੋਈ ਫਰਕ ਹੁੰਦਾ ਵਾ ਬੜੀ ਛੋਟੀ ਦਾ ਇਹਦੇ ਵਿੱਚ ਮੜੇ ਜ਼ਰੂਰ ਨਹੀਂ ਛੋਟੀ ਵੱਡੀ ਤਾਂ ਕਈ ਬੰਦੇ ਕਹਿੰਦੇ ਯਾਰ ਬੱਚੇ ਹੁਣ ਛੋਟੀ ਹੋਵੇ ਹਾਂਜੀ ਵੱਡੇ ਬੋਲਦੇ ਹੁਣ ਵੱਡੀ ਹੋਵੇ ਹਾਂਜੀ ਛੋਟੀ ਦੇ ਵੀ ਕਈ ਵੱਡੇ ਜਿੱਤਦੇ ਹੀ ਆ ਹਾਂਜੀ ਕੋਈ ਬੱਚੇ ਤਾਂ ਨਹੀਂ ਜਿੱਤਦੇ ਹੁੰਦੇ ਬੱਚੇ ਤਾਂ ਨਹੀਂ ਮਤਲਬ ਸੋਚਣੀ ਚਾਹ ਬਿਲਕੁਲ ਉਹ 'ਚ ਵੀ ਵੱਡੇ ਉਹੀ ਬਹੁਤ ਜਿੱਤ ਜਾਂਦੇ ਜੁੱਤੀ ਜਾਂਦੇ ਹੁੰਦੇ ਜਾਂ ਮੋਹਰੇ ਜਾਂ ਦੂਜਾ ਜਾਂ ਤੀਜਾ ਉਹਨਾਂ ਦਾ ਉਹ ਉੱਥੇ ਕੇ ਜੋੜੀਆਂ ਦਾ ਫਰਕ ਹੁੰਦਾ ਉੱਥੇ ਇਹ ਹਲਟ ਦਾ ਭਾਰੇ ਦਾ ਹਲਕੇ ਦਾ ਵੀ ਕੋਈ ਭਾਰੇ ਦਾ ਹਲਟੇ ਦਾ ਫਰਕ ਪੈਂਦਾ ਅੱਛਾ ਜੀ ਜਿਹੜਾ ਅੱਟੇ ਵਾਲਾ ਹਲਟ ਅਸੀਂ ਮੇਰੇ ਜਿਹਾ ਟੋਫੀ ਆ ਹਾਂਜੀ ਅੱਗੇ ਚਲੋ ਪਹਿਲਾਂ ਇਹ ਜਾਣ 'ਚ ਘੱਟ ਹੁੰਦਾ ਸੀ ਉਦੋਂ ਇਹ ਹਲਕਾ ਮੰਗਦਾ ਹੁੰਦਾ ਜਦੋਂ ਮੈਂ ਲਿਆ ਆਈ ਆ ਅੱਛਾ ਜੀ ਮੈਂ ਭਾਰੀ ਜੋੜ ਲੈਣਾ ਕਿ ਜੋੜਿਆ ਦੋ ਕੁ ਵਾਰੀ ਮੱਟੇ ਵੀ ਇੱਕ ਵਾਰੀ ਉੱਦਾਂ ਹੀ ਜੋੜਨ ਲੱਗਿਆ ਇਹ ਤੋਂ ਖਿੱਚ ਨਹੀਂ ਹੁੰਦਾ ਸੀ ਅੱਛਾ ਜੀ ਖਿੱਚ ਨਹੀਂ ਹੁੰਦਾ ਸੀ ਠੀਕ ਹੈ ਹੁਣ ਇਹ ਕਹਿੰਦਾ ਹੋਵੇ ਭਾਰਾ ਅੱਛਾ ਜੀ ਅੱਛਾ ਹੁਣ ਭਾਰਾ ਹੋਵੇ ਚਾਹੇ ਹਲਕਾ ਹੋਵੇ ਹੁਣ ਫਰਕ ਨਹੀਂ ਇਹਨੂੰ ਫਰਕ ਨਹੀਂ ਹੋਣਾ ਜਾਣੀ ਭਾਰਾ ਹੀ ਹਲਟ ਜ਼ਿਆਦਾ ਹੋਵੇ ਤਾਂ ਫਿਰ ਵਧੀਆ ਸਮਾਂ ਜ਼ਿਆਦਾ ਖਿਚਾਈ ਕਰ ਜਾਂਦਾ ਅੱਛਾ ਫਿਰ ਜ਼ਿਆਦਾ ਖਿਚਾਈ ਕਰਦਾ ਹਲਕੇ ਸਮਾਂ ਘਟਿਆ ਠੀਕ ਹੈ ਜ਼ਿਆਦਾ ਹਲਕਾ ਹੋਵੇ ਹੁਣ ਜਿੱਦਾਂ ਕੱਲ ਆਪਾਂ ਗੱਲ ਕਰਦੇ ਹਾਂ ਵੀ ਪੈਡ ਦਾ ਹਲਟ ਭਾਰੇ ਦਾ ਹੁਣ ਵੀਰ ਕੰਗ ਸਾਹਿਬ ਦੇ ਬਲਦ ਸੀ ਹੈਗੇ ਉਹਨੀ ਉੱਟੇ ਦੇ ਵਿੱਚ ਪਹਿਲੀ ਜੋੜੀ ਨੇ ਕੀਤਾ ਹੁਣ ਥੱਲੇ ਵਾਲਾ ਜਿਹੜਾ ਬੱਚਾ ਉੱਪਰ ਵਾਲਾ ਬੱਚਾ ਜੁੜਦਾ ਹਲਕਾ ਹੀ ਸੀ ਹੈਗਾ ਹਲਕਾ ਹੀ ਉਹ ਕਿੱਦਾਂ ਧੂਗੇ ਲੈ ਗਏ ਤੁਸੀਂ ਦੇਖੇ ਹੋਣਾ ਨਹੀਂ ਠੀਕ ਹੈ ਉਹ ਵਧੀਆ ਬੱਚਾ ਹਾਂਜੀ ਨਹੀਂ ਇੰਨਾ ਖਾਸ ਮਹਿਸੂਸ ਹੁੰਦਾ ਵੀ ਕਈਆਂ ਨੂੰ ਕਈ ਵੇਲੇ ਬੰਦਿਆਂ ਨੂੰ ਵਹਿਮ ਹੁੰਦਾ ਵੀ ਜਿੱਦਾਂ ਘਰ ਵੀ ਹਲਟ ਦੇ ਹਲਕੇ ਦੇ ਮਿਹਨਤ ਕਰਾਉਣੀ ਵੀ ਹਲਕਾ ਹੀ ਹੋਵੇ ਇਹ ਹੋ ਸਕਦਾ ਵੀ ਘਰ ਜਿਹੜੀ ਮਿਹਨਤ ਆ ਉਹ ਹਲਕੇ ਤੇ ਕਰਾਉਣੀ ਆ ਜਦੋਂ ਬਾਹਰ ਭਾਰਾ ਉਹ ਫਿਰ ਭਾਰਾ ਮਹਿਸੂਸ ਹੋਣਾ ਕਹਿੰਦਾ ਭਾਰਾ ਸੀ ਆਹੋ ਭਾਰਾ ਮਹਿਸੂਸ ਇਹ ਤਾਂ ਹੋ ਸਕਦਾ ਵੀ ਘਰ ਜਿੱਥੇ ਆਪਾਂ ਮਿਹਨਤ ਕਰਾਉਂਦੇ ਆ ਛੇੜੇ ਹਰੇਕ ਮੇਲੇ ਦੇ ਛੇੜੇ ਵੀ ਕਈ ਬੰਦਿਆਂ ਨੂੰ ਛੇੜੀਆਂ ਪਾ ਦਿਓ ਦੋ ਇੱਟਾਂ ਹੋਰ ਉਮਰੋਂ ਮਾਹੌਲ ਗਾਣਗੇ ਐਲਾ ਬਹੁਤ ਤੁਹਾਨੂੰ ਪਤਾ ਅੱਛਾ ਜੀ ਅਕਲ ਇਹ ਜਿੱਦਾਂ ਇੱਟਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਵਾ ਭਾਰ ਪੈ ਜਾਂਦਾ ਪਿੱਛੇ ਅੱਛਾ ਜੀ ਖਿੱਚਣਾ ਔਖਾ ਜਿੱਦਾਂ ਹੁਣ ਆਪਾਂ ਕੋਈ ਚੀਜ਼ ਖਿੱਚਣੀ ਉਹ ਭਾਰੀ ਹੋਵੇ ਉਹ ਤਾਂ ਹੋਰ ਭਾਰਾ ਨਹੀਂ ਭਾਰੀ ਹੋਣੀ ਅਤੇ ਤੁਹਾਡੇ ਹਿਸਾਬ ਨਾਲ ਵੀ ਜ਼ਿਆਦਾ ਕਿੰਨੀਆਂ ਗਿੱਟਾਂ ਮੰਨ ਲਓ ਤੁਹਾਡੇ ਹਿਸਾਬ ਨਾਲ ਜਾਇਜ਼ ਹੋਣੀਆਂ ਚਾਹੀਦੀਆਂ ਤਾਂ ਹੁਣ ਦੇਖੋ ਜੀ ਬੰਦੇ ਤਾਂ ਕਹਿੰਦੇ ਹੋਵੇ ਕੱਖ ਨਾ ਮਗਰ ਅੱਛਾ ਜੀ ਪਰ ਨਹੀਂ ਅੱਛਾ ਜੀ ਦੇਖੋ ਇਹ ਪਸ਼ੂ ਪਸ਼ੂ ਦਾ ਫਰਕ ਆ ਰਹੇ ਜਿਹੜੇ ਬੱਚੇ ਆ ਉਹ ਨਹੀਂ ਖਿੱਚ ਸਕਦੇ ਖਿੱਚ ਸਕਦੇ ਜਾਨ ਘੱਟ ਹੁੰਦੀ ਆ ਜਾਨ ਘੱਟ ਉਹ ਖਾਲੀ ਭਰ ਸਕਦੇ ਆ ਹਾਂਜੀ ਜਿਹੜੇ ਹੁਣ ਜਿਹੜੇ ਬੜੇ ਬੋਲਦੇ ਆ ਉਹਨਾਂ ਨੂੰ ਥੋੜਾ ਪਾਰ ਹੋਵੇ ਤਾਂ 45 ਆਸਰਾ ਹੋ ਜਾਂਦਾ ਆਸਰਾ ਹੋ ਜਾਂਦਾ ਆਸਰਿਆਂ ਨਾਲ ਨੱਠ ਹੁੰਦਾ ਹਾਂਜੀ ਉਹਦਾ ਸਿੱਧੇ ਨੱਠ ਨਹੀਂ ਹੁੰਦਾ ਸਿੱਧੇ ਨਹੀਂ ਨੱਠ ਹੁੰਦਾ ਹੁਣ ਸਿਆਣਾ ਬੰਦਾ ਕੋਈ ਚੀਜ਼ ਲੈ ਕੇ ਜ਼ਿਆਦਾ ਨੱਠ ਜੂ ਸਮਾਂ ਜੇ ਉਹਨੂੰ ਕਹੇ ਖਾਲੀ ਕੱਢ ਕੇ ਨੱਠ ਨੱਠ ਨਹੀਂ ਨੱਠ ਨਹੀਂ ਹੋਣਾ ਨੱਠ ਨਹੀਂ ਹੋਣਾ ਸੱਚੀ ਗੱਲ ਹੈ ਇਹ ਆਸਰਾ ਹੋ ਜਾਂਦਾ ਆਸਰਾ ਤੁਹਾਡੇ ਸਾਹਮਣੇ ਥੋੜ੍ਹਾ ਜਿਹਾ ਭਾਰਾ ਭਾਰਾ ਹੋਵੇ ਬੜੇ ਜਿੱਦਾਂ ਪਹੂ ਜਿਹੜੇ ਦਾਗੜੇ ਆ ਠੀਕ ਆ ਉਹਨਾਂ ਡਰਿੰਕ ਭਾਰਾ ਹੀ ਹੋਵੇ ਤਾਂ ਠੀਕ ਹੈ ਜੀ ਅਕਲ ਇੱਕ ਮਨ ਵਿੱਚ ਥੋੜ੍ਹਾ ਜਿਹਾ ਹੋਰ ਮੇਰੇ ਮਨ 'ਚ ਸਵਾਲ ਵਾ ਅਤੇ ਅਸੀਂ ਤਾਂ ਬਲਦ ਵਾਲਿਆਂ ਨੂੰ ਹੀ ਸਵਾਲ ਕਰ ਸਕਦੇ ਹਾਂ ਜੋ ਸਾਡੇ ਮਨ 'ਚ ਜ਼ਿਹਨ 'ਚ ਆਉਂਦਾ ਵਾ ਜਿਵੇਂ ਕਿ ਹਲਟ ਦੌੜਦੀਆਂ ਪਰਚੀਆਂ ਕਈ ਵਾਰੀ ਪਹਿਲਾਂ ਪੈ ਜਾਂਦੀਆਂ ਵਾ ਅਤੇ ਜਾਂ ਬਾਅਦ ਵਿੱਚ ਪੈਂਦੀਆਂ ਵਾ ਇੱਕ ਦਿਨ ਕਈ ਵਾਰ ਹੁਣ ਤਾਂ ਤਕਰੀਬਨ ਲਗਭਗ ਹਰੇਕ ਮੇਲੇ ਦੀਆਂ ਜਿਹੜੀਆਂ ਐਂਟਰੀਆਂ ਵਾ ਉਹ ਪਹਿਲਾਂ ਪਾਉਣਾ ਇੱਦਾਂ ਹੀ ਹੁੰਦਾ ਹੈਗਾ ਪਰ ਉਹ ਮੇਲਾ ਦੂਜੇ ਦਿਨ ਕਹਿ ਦਿੰਦੇ ਆ ਜੀ 10 ਵਜੇ ਸ਼ੁਰੂ ਅਸੀਂ ਕਰ ਦੇਣਾ ਤੁਸੀਂ ਜੋੜੀ ਨੂੰ ਪਹਿਲੀ ਜੋਗ ਜਿਹੜੀ ਉਹ 10 ਵਜੇ ਆ ਜਾਵੇ ਉੱਤੇ ਮੇਲਾ ਕਈ ਵਾਰੀ ਉਹ ਲੇਟ ਸ਼ੁਰੂ ਹੋ ਜਾਂਦਾ ਵਾ 12-1 ਵੱਜ ਜਾਂਦਾ ਵਾ ਇਹ ਤੁਹਾਨੂੰ ਲੱਗਦਾ ਵਾ ਇਹਦੇ ਵਿੱਚ ਇੱਕ ਥੋੜ੍ਹੀ ਜਿਹੀ ਕਮੇਟੀ ਬਣਨੀ ਚਾਹੀਦੀ ਹੈ ਕਿ ਜਿਹੜੀ ਕਮੇਟੀ ਨਾਲ ਗੱਲਬਾਤ ਕੀਤੀ ਜਾਵੇ ਵੀ ਭਾਈ ਜਿਹੜੀ ਪਹਿਲੀ ਜੋਗ ਨੂੰ ਟਾਈਮ ਦਿੱਤਾ ਵਾ ਸਮਾਂ ਦਿੱਤਾ ਵਾ 10 ਤੋਂ ਚਲੋ 10:30 ਤਾਂ ਮੰਨ ਸਕਦੇ ਹਾਂ ਫਿਰ ਲੰਬਾ ਸਮਾਂ ਥੋੜ੍ਹਾ ਜ਼ਿਆਦਾ ਨਹੀਂ ਹੋ ਜਾਂਦਾ ਕਈ ਵਾਰ 9-10 ਰਾਤ ਦੇ ਵੱਜ ਜਾਂਦੇ ਆ ਲੇਟ ਹੋ ਜਾਂਦਾ ਮੇਲਾ ਦੇਖੋ ਜੀ ਇਹ ਤਾਂ ਜ਼ਰੂਰੀ ਕਮੇਟੀ ਤਾਂ ਜ਼ਰੂਰੀ ਚਾਹੀਦੀ ਹੁਣ ਦੇ ਸਮੇਂ ਦੇ ਹਿਸਾਬ ਨਾਲ ਜਿੱਦਾਂ ਮੈਂ ਦੇਖਦਾ ਹਾਂ ਹਾਂਜੀ ਦੇਖੋ ਪਹਿਲਾਂ ਤਾਂ ਐਂਟਰੀਆਂ ਇੱਕ ਦਿਨ ਪਹਿਲਾਂ ਪਾਉਂਦੇ ਬੰਦੇ ਦੂਰ ਵਾਲੇ ਕਿੱਡੀ ਦੂਰੋਂ ਜਾ ਕੇ ਐਂਟਰੀ ਪਾ ਕੇ ਆਉਂਦੇ ਕਾਫੀ ਦੂਰ ਤੋਂ ਕਈ ਵਾਰੀ 500 ਦਾ ਤੇਜ਼ ਵੀ ਲੱਗਦਾ ਅਗਲੇ ਦਿਹਾੜੀ ਟੁੱਟ ਕੰਮ ਛੱਡ ਕੇ ਆਪਣੇ ਆਉਂਦੇ ਆ ਜਿਹੜੇ ਬੰਦੇ ਬਿਜੀ ਆ ਚਲੋ ਜਿਹੜੇ ਬੰਦੇ ਸਾਡੇ ਵਰਗੇ ਵਿਹਲੇ ਆ ਉਹਨਾਂ ਤੋਂ ਕੋਈ ਮਹਿਸੂਸ ਨਹੀਂ ਹੁੰਦਾ ਜਿਹੜੇ ਕੰਮ ਦੇ ਬਿਜੀ ਬੰਦੇ ਛੱਡ ਕੇ ਐਂਟਰੀ ਪਾਉਣ ਜਾਂਦੇ ਆ ਕਿੰਨਾ ਉਹਨੂੰ ਮੁਸ਼ਕਲ ਲੱਗਦਾ ਸਾਰੀ ਦਿਹਾੜੀ ਖਰਾਬ ਹੁੰਦੀ ਆ ਬਿਲਕੁਲ ਜੀ ਫਿਰ ਦੂਏ ਦਿਨ ਉਹ ਫਿਰ ਉਹਨੂੰ ਉਹ ਐਂਟਰੀਆਂ ਸਭ ਕੁਝ ਨਿਬੜ ਜਾਂਦਾ ਹਾਂਜੀ ਫਿਰ ਦੂਏ ਦਿਨ ਕਹਿੰਦੇ ਵੀ 10 ਵਜੇ ਪਹੁੰਚਿਓ ਉਹ ਦੂਰ ਵਾਲਾ ਬੰਦਾ ਫਿਰ ਉਸ ਟਾਈਮ ਨਾਲ ਤਿਆਰੀ ਕਰਦਾ ਤੜਕੇ ਹਾਂਜੀ ਹਾਂਜੀ ਉਹ ਫਿਰ 10 ਵਜੇ ਉਹਨੂੰ ਕਹਿਣਾ ਮੇਰੀ ਪਰਚੀ ਪਹਿਲੀ ਆਵੇ ਮੈਂ ਪਹੁੰਚਾਂ 10 ਵਜੇ ਹਾਂਜੀ ਹਾਂਜੀ ਤਾਂ ਮੇਲਾ ਆਉਂਦਾ ਜਾ ਕੇ 12 ਵਜੇ ਸਟਾਰਟ ਬਾਰਾਂ ਵਜੇ ਸਟਾਰਟ ਉਹਦੀਆਂ ਤਾਂ 2 ਦਿਹਾੜੀਆਂ ਡੇਢ ਦਿਹਾੜੀ ਤਾਂ ਸਿੱਧੀ ਕਲੀਅਰ ਉੱਦਾਂ ਹੀ ਗਈ
हाँ जी बे मेरी सवेर नूं 10 बजे आ 10 बजे जेदी शाम नूं पर जे बारी आउंदी आ उदो सवेर नूं वी पट्ठे खादे हुण तां कोई तकड़ा कर उदां ही भुखा हो जांदा बिल्कुल जिहड़े उह 10 बजे वाले नूं जाके जोड़ने 12 बजे शाम नूं ही तां उहनूं गलत नहीं मिलदा गलत है तां तुहाडे सामने लगदा कमेटी बननी चाहीदी जेदी जरूरी चाहीदी कमेटी है जिहड़े असूल है इक पर्चियां दे हिसाब नाल जिद्दां कमेटी होवे जिहड़ा टाइम दे तां टाइम ते जी जरूरी जोड़ने चाहीदे चाहीदे आ देखो जी कई बंद तो मेले का नहीं पता मेला कहू कहते मेले का मतलब होंगे एक दूसरे मिलाना मिला करनी दौड़ा इस करके रखते हैं कोई छेंजे इस करके रखते हैं गुरद्वार जी प्रोग्राम होंगे संगत कट्ठी करनी है संगत कट्ठी करने लई ये चीजा रखिया जा संगत सारी जिनी संगत आ सारी एक जगह गिणिया जाए और दौड़ा दे हम जो हल्के पशु भी ला लो खर्च वह भी उन्ना ही करके आड़ी वह भी छो पर्चिया अगड़ पिछड़ कर देंगे तो मन खराब होंगे मेला कराने की गलती है पूरी गिनी चाहिए इदा नहीं करनी चाहिए मेला कराओ सारे एक रखो जे तुम सुख सुखी हुआ भी असं आह चीज करवानी संगत कट्ठी करनी है ते दुनिया नू खुश भी रखो हैं बिल्कुल जितना दुनिया नू जितना हर जितना वो वक्री गल है वो वक्री गल सारे नू एको एको हिसाब नाल तुसी किसे ने पहु दी सेवा ज्यादा है के दो कमजोरी च काटे आ वो वक्री गल है वो पशुओं दे सिर ते पर आ चीजा तना तुसी आप च ही करो बिल्कुल जी बिल्कुल ए चीजा नहीं करनीया चाहिदी इस गल्लो असी मैं ये कर कहूंगा कमेटी जरूरी है असूल दे असूल रखो असूल रखो है असूल रखो खेड मेले अंकल रहीमपुर होया सी बग्गा रहीमपुर सो उत्थे मैं देखिया भई उन्हां दा टाइम रेगुलेशन बड़ा मैनूं वधिया लगा मैं इन्ने मुंडा प्रबंध देखे स्टेजी भी हैगे उन्हें समा दिता 10 बजे का पहली जोड़ जू टुटना मैनूं 8-9 बजे स्टेज ते आ गए 10 बजे बह गए जी 10 बजे मेरे उन्हें समा दिता सी हैगा पहली पर्ची आ गई अपने जंडेवाली वाले झुंगा जी सत्ती हेड़ियां दी उन्हां दी जोड़ियां आ गईयां दो ही ओ मैनूं फोन करके पुछण वे भाई टाइम वाकई नहीं जोड़ देना मैं कहा वो ही नहीं जोड़ देना ये रेगुलेशन दे पक्के बंदे उन्हां दी पक्की आ ते ए देख लो साल ला लो वे सत्ती हेड़ियां होणी ते जंडेवाली वाले झुंगे ते लो सवेर 5 बजे तुरे उत्थों 5 बजे जुटे ते नहीं 8 बजे पशु ला के चाह पानी पीता ठंड दे विच ते इक जन के गल करदे आ वी पता हुंदा कमेटी दे रेगुलेशन दा वी भाई इन्हां ने जे बहुत पर्ची कढ़ी तां इन्ने बजे बहुत जोड़ने आ देखो सो उहनां दा देखो मेला वी देखो बड़ी समाप्ति नाल टाइम सिर मेला समाप्त हो जांदा जी हैगा टाइम ना हुंदा ते इक रौनक मेला वी काफी पिंड दे वी काफी देखदे रहिंदे ने देखे अक्सर रात जदों पै जांदी आ उत्थे मेले फिर अक्सर बलदां वाले वीरे रहि जांदे आ तकरीबन जानी के हैगा देखो उन्हां दी मैं दसदा जी उन्हां दा असूल मेरे मन नूं बहुत चंगा लगा ठीक है जी क्यों मैं भी तां मैं दसदा मेना जिद्दां बीती मैं दसदा देखो जी मैं कि गया सी जदों तां मैं दो जोड़ियां सी मेरी अच्छा जी ते इक जोड़ ले मेरियां कट्ठियां दोनों निकले जी अच्छा जी कट्ठियां दोनों आ गई अच्छा जी देख लो उन्हां चलो मेरी रिश्तेदारी भी आ नाल उन्हां दे जां प्रेम भी बहुत ज्यादा उन्हां बंदियां नाल हांजी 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 ते उन्हां नूं मैं कहा भी देखो चलो दो आ मैं उन्हां प्रेम नाल कहा भी दो आ जे तुसीं इक बचाले कोई कर दवां हांजी हांजी ਉਹ ਕਹਿੰਦੇ ਨਹੀਂ ਅੱਛਾ ਜੀ ਕਹਿੰਦੇ ਨਹੀਂ ਅੱਛਾ ਮੈਂ ਕਿਹਾ ਚਲੋ ਠੀਕ ਆ ਨਹੀਂ ਮੈਂ ਕੋ ਕਿਹਾ ਨਹੀਂ ਉਹਨਾਂ ਨੂੰ ਮਿਲਣ ਜਾਂ ਕਿੱਦਾਂ ਨਹੀਂ ਕਿਹਾ ਮੈਂ ਕਿਹਾ ਉਹ ਕਹਿੰਦੇ ਵੀ ਇਦਾਂ ਆ ਵੀ ਅਸੀਂ ਕਰ ਸਕਦੇ ਹਾਂ ਮੈਂ ਕਿਹਾ ਦੇਖੋ ਵੀ ਫਿਰ ਟਾਈਮ ਲੱਗੂ ਮੈਨੂੰ ਅੱਛਾ ਜੀ ਮੈਂ ਕਿਹਾ ਆ ਜੋੜੀ ਮੈਂ ਛੱਡ ਕੇ ਆਊਂਗਾ ਅਸੀਂ ਇਹਨਾਂ ਨੂੰ ਕਿਸੇ ਨੂੰ ਫੜਾ ਕੇ ਪਾਣੀ ਮੂੰਹ 'ਚ ਦੇ ਕੇ ਪਵਾਂਗੇ ਫੇਰ ਦੂਜੀ ਛੱਡ ਕੇ ਲਿਆਊਂਗਾ ਛੱਡ ਕੇ ਲਿਆਊਂਗਾ ਵੀ ਟਾਈਮ ਲੱਗਣਾ ਬਿਲਕੁਲ ਇਸ ਕਰਕੇ ਮੈਂ ਟਾਈਮ ਦੀ ਖਾਤਰ ਕਿਹਾ ਤੁਹਾਨੂੰ ਵੀ ਜੇ ਮੈਨੂੰ ਟਾਈਮ ਲੱਗਣਾ ਤੁਹਾਡੀ ਉਹਨਾਂ ਟਾਈਮ ਖਰਾਬ ਹੋਣਾ ਜੇ ਤੁਸੀਂ ਵਿਚਾਲੇ ਹੋ ਜੜਾ ਦੋ ਤਾਂ ਮੈਂ ਇਹ ਕੰਮ ਕਰਕੇ ਲਿਆਊਂ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਬਿਲਕੁਲ ਜੀ ਵੀ ਤੂੰ 10-15 ਮਿੰਟ ਤੈਨੂੰ ਦੇਤੇ ਆ ਤੂੰ ਜੋੜੀ ਆਪਣੀ ਲੈ ਆ ਪਰ ਕਰਕੇ ਤਾਂ ਆਪਣੀ ਲੈ ਅੱਛਾ ਜੀ ਮੈਂ ਕਿਹਾ ਬਹੁਤ ਵਧੀਆ ਗੱਲ ਹੈ ਠੀਕ ਹੈ ਜੀ ਮੈਂ ਉਹਨਾਂ ਬਹੁਤ ਇਸ ਗੱਲ ਨੂੰ ਉਹਨਾਂ ਦਾ ਫਰਜ਼ ਵੀ ਬਣਦਾ ਸੀ ਇੰਨੀ ਛੇਤੀ ਮੈਂ ਲਿਜਾ ਨਹੀਂ ਸਕਦਾ ਜੇ 3 ਮਿੰਟ ਹੀ ਮੈਂ ਜੋੜੀ ਤੋਂ ਲਿਜਾ ਸਕਦਾ ਛੱਡ ਕੇ ਆਪਣੀ ਲਿਜਾ ਨਹੀਂ ਸਕਦਾ ਕੋਈ ਵੀ ਜੋੜੀ ਆਉਣ ਨੂੰ 5-7 ਮਿੰਟ ਤਾਂ ਉੱਦੇ ਲੱਗ ਜਾਂਦੇ ਆ ਫਿਰ ਤੁਸੀਂ ਜੋੜੀ ਦੂਜੀ ਜਿਹੜੀ ਕੰਟੀਨਿਊ ਲੈ ਕੇ ਆਉਣੀ ਉਹਨੂੰ ਵੀ ਤਾਂ ਸਮਾਂ ਲੱਗਣਾ ਮੇਰੇ ਬੰਦੇ ਤਾਂ ਉਹੀ ਬੰਨ ਦੇ ਜਾ ਕੇ ਉਹੀ ਫਿਰ ਲੈ ਕੇ ਉਹ ਬੰਨ ਕੇ ਕਰਕੇ ਪਾਣੀ ਦੇ ਕੇ ਫੀ ਮੈਂ ਲਿਆਉਂ ਮੈਂ ਵੈਸੇ ਅੰਕਲ ਨੂੰ ਇਸ ਗੱਲ ਕਰਦਾ ਮੈਂ ਜਦੋਂ ਨਾ ਇੱਕ ਤੋਂ 1 ਸਾਲ ਪਹਿਲਾਂ ਜਦੋਂ ਮੇਲਾ ਕਰਾਇਆ ਉੱਥੇ ਨਾ ਬੱਗਾ ਰਹੀਮਪੁਰ ਕਹੀ ਚੱਕਣ ਲੱਗਾ ਪੈਰ ਸੈੱਟ ਕਰਨ ਲੱਗਾ ਉੱਥੇ ਪਤਾ ਨਹੀਂ ਪੰਜਾਬ ਹੀ ਦਾ ਪਤਾ ਨਹੀਂ ਮੈਂ ਕੋਈ ਭਾਣ ਜਿਹਾ ਬੰਦਾ ਸਟੇਜ ਦੇ ਉਹਨੇ ਉਸੇ ਵੇਲੇ ਰੋਕਤਾ ਉਹਨੂੰ ਉਹ ਕਹਿੰਦਾ ਕਹੀ ਨਹੀਂ ਚੱਕਣੀ ਹੈ ਕਹੀ ਬਾਹਰ ਰੱਖਦੇ ਆ ਮੁੰਡੇ ਉਹਨਾਂ ਦੇ ਮੈਂ ਦੇਖਿਆ ਉਸ ਕਮੇਟੀ ਦਾ ਫਸਟ ਟਾਈਮ ਮੈਂ ਉਹ ਕਮੇਟੀ ਦੇਖੀ ਆ ਬਹੁਤ ਉਹ ਨਹੀਂ ਨਹੀਂ ਉਹ ਉਹਨਾਂ ਦਾ ਕਰੂਨ ਜੀ ਮੈਂ ਉਹਨੂੰ ਬਹੁਤ ਵਧੀਆ ਗੱਲ ਆ ਬਹੁਤ ਬਹੁਤ ਵਧਾਈ ਦੇ ਪਾਤਰ ਉਹਨਾਂ ਸਾਰੇ ਚੱਲਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਉਹਨਾਂ ਸਾਰੇ ਚੱਲਣਾ ਚਾਹੀਦਾ ਨਾ ਉਹ ਦੇਖੋ ਨਾ ਉਹ ਆਪਣਾ ਪੱਖ ਕਰਦੇ ਆ ਬਿਲਕੁਲ ਜੀ ਆਪਣਾ ਵੀ ਨਹੀਂ ਕਰਦੇ ਉਹ ਬੱਗਾ ਕਈ ਵਾਰੀ ਬੋਲੂਗਾ ਉਹ ਬੋਲਣ ਨਹੀਂ ਦਿੰਦੇ
ਫਾਲਤੂ ਬੋਲਣ ਨਹੀਂ ਦਿੰਦੇ, ਇਸ ਕਰਕੇ ਚਾਹੀਦਾ ਵੀ ਇੱਦਾਂ ਜੇ ਹੁਣ ਜੇ ਦੇਖੋ ਖੱਪੇ ਹੀ ਪਾਉਣੀ ਆ ਲਾਲਾ ਲਾਲਾ ਕਰਨੀ ਜਾਊ, ਕੋਈ ਸਵਾਦ ਥੋੜ੍ਹਾ ਸਵਾਦ ਨਹੀਂ ਆਉਂਦਾ ਹੈਗਾ, ਉਹ ਸਵਾਦ ਨਹੀਂ। ਹਾਂ ਇੱਕ ਬੰਦਾ ਦੱਸ ਸਕਦਾ, ਇਹ ਤਾਂ ਹਰੇਕ ਗੇਮ 'ਚ ਇੱਕ ਬੰਦਾ ਕਹਿ ਸਕਦਾ। ਹਾਂਜੀ ਹਾਂਜੀ, ਅਤੇ ਉਹ ਇੱਕ ਬੰਦਾ ਜ਼ਰੂਰ ਚਲੋ ਦੱਸ ਸਕਦਾ ਕਰ ਸਕਦਾ ਆ, ਪਰ ਜਿਹੜਾ ਚਾਰ ਸਵੇਰੇ ਰੌਲੀ ਪਾਉਣ ਦਾ ਬੰਦੇ ਉੱਚੀ ਮਿੱਟੀ ਮਾਰਦੇ ਜਾਂ ਕੁਛ ਮਾਰਦੇ, ਉਹਨੂੰ ਤਾਂ ਗਲਤ ਹੈ, ਉਹਨੂੰ ਗਲਤ ਆ, ਇੱਕੋ ਜਿਹਾ ਰੱਖੋ। ਉੱਥੇ ਤਾਂ ਮੈਂ ਕਹਿੰਦਾ ਬਾਹਰੋਂ ਬੋਲਣ ਵੀ ਨਹੀਂ ਦਿੱਤਾ ਜਾਂਦਾ ਹੈਗਾ, ਜੇ ਬਾਹਰਲਾ ਬੰਦਾ ਤਾਂ ਕੋਈ ਬੋਲ ਹੀ ਨਹੀਂ ਸਕਦਾ ਹੈ। ਇੱਕ ਨੰਬਰ 'ਤੇ ਅਸੂਲ ਉਹਨਾਂ ਦਾ ਵਧੀਆ, ਹੁਣ ਹੇੜੀਆਂ ਵਾਲਾ ਬੱਚਾ ਜੋੜਾ ਜੇ ਤਾਂ ਜੁੱਟ ਜੁੱਟਿਆ, ਉਹ ਕਹਿੰਦਾ ਭਾਈ ਮੈਂ ਸੀਟੀ ਮਾਰ ਦੇਣੀ ਆ, ਬਾਹਰੋਂ ਨਾ ਬੋਲੋ ਹੈਗਾ। ਉਹ ਮਾਰ ਵੀ ਦਿੰਦੇ ਆ, ਸਾਰਿਆਂ ਨੂੰ ਇੱਕੋ ਜਿਹਾ ਰੱਖੋ, ਬਿਲਕੁਲ। ਉਹ ਜਿੱਤਣ ਹਾਰ ਦਾ ਚਲੋ ਜੀ ਜੋ ਹੈਗਾ ਉਹ ਤਾਂ ਬੋਲਦਾ, ਸਿਰ ਤੇ ਬੋਲਦਾ ਨੇ, ਜਿੱਤਣਾ ਲੱਟਣ ਕੇ ਜਾਣੀ ਆ ਉਹ ਤਾਂ ਬੋਲਦਾ ਹੀ ਗੱਲ ਆ, ਪਰ ਏਦਾਂ ਤਾਂ ਨਾ ਹੇਰਾ ਫੇਰੀ ਛੋਟੀਆਂ ਕਰੋ, ਕਿਸੇ ਨਾਲ ਮਾੜੇ ਨੂੰ ਦੁੱਖ ਲੱਗਦਾ। ਮੇਲਾ ਕਰਾਉਣ ਵਾਲੇ ਨੂੰ ਉਹਦੀ ਜਿਹੜੀ ਉਹ ਸੁੱਖਣਾ ਸੁੱਕਦੇ ਜਾਂ ਕੁਛ ਕਰਦੇ ਲਾ ਲਓ, ਮੈਂ ਤਾਂ ਵੀ ਸਿੱਧਾ ਉਹਨਾਂ ਨੂੰ ਕਹੂੰ ਤੁਹਾਡੀ ਸੁੱਖਣਾ ਨਹੀਂ ਪੂਰੀ ਹੋਊਗੀ, ਬਿਲਕੁਲ, ਜੇ ਤੁਸੀਂ ਸੰਤ ਨੂੰ ਖੁਸ਼ ਨਾ ਕੀਤਾ। ਬਿਲਕੁਲ ਜੀ ਬਿਲਕੁਲ, ਉੱਥੇ ਦੇਖੋ ਇਹਨੇ ਚੱਲ ਕੇ ਆਇਆ ਵਾ, ਤੁਸੀਂ ਜੇ ਉੱਥੇ ਚੱਲ ਕੇ ਹੀ ਸੰਗਤ ਜਾਂ ਬਲਦਾ ਵਾਲੇ ਨਾਰਾਜ਼ ਹੋ ਕੇ ਗਏ, ਨਾਰਾਜ਼ ਹੋ ਕੇ ਗਏ ਤਾਂ ਫਿਰ ਕੀ ਫਾਇਦਾ, ਫਿਰ ਮੇਲਾ ਉਦਾਂ ਹੀ 10 ਜੋੜੀਆਂ ਸਾਧ ਲਓ ਜੇ ਇਦਾਂ ਹੀ ਕਰਨੀ ਕਰਨੀ ਹੈਗੀ। ਉਹ ਮਾਲੀ ਉਦਣ ਗਏ ਤਾਂ ਦੇਖੋ ਤਾਂ ਕਿੱਡਾ ਉਹਨੇ ਵੱਡਾ ਕੀਤਾ ਕੀਤਾ ਮੇਲਾ ਕੀਤਾ, ਅਸੀਂ ਖੁਦ ਐਂਟਰੀਆਂ ਪਾਏ, ਸਾਨੂੰ ਅਸੀਂ ਪਹਿਲਾਂ ਅਸੂਲ ਪੁੱਛਿਆ ਉਹਨਾਂ ਨੂੰ ਵੀ ਤੁਹਾਡੀਆਂ ਸ਼ਰਤਾਂ ਕੀ ਆ। ਅੱਛਾ, ਸਾਨੂੰ ਕਹਿੰਦੇ ਵੀ ਪਰਚੀ ਉਸ ਬੰਦੇ ਦੇ ਨਾਂ ਇੱਕ ਦੀ ਬੋਲ ਹੋਣਾ ਚਾਹੀਦਾ, ਠੀਕ ਹੈ ਜੀ। ਦੂਜੀ ਗੱਲ ਪਰਚੀ ਏ ਬੀ 'ਚ ਨਹੀਂ ਹੋਣੀ। ਅੱਛਾ ਜੀ, ਹੈਂ ਵੀ ਬਾਕੀ ਇਹ 2-3 ਸ਼ਰਤਾਂ ਇਹੀ ਹੁੰਦੀਆਂ, ਹਾਂਜੀ ਹਾਂਜੀ, ਪੱਕੀਆਂ ਉਹਨੇ ਦੱਸਿਆ ਸਾਨੂੰ ਇਹੀ ਕਿਹਾ ਵੀ ਇੱਦਾਂ ਰਿਹੋ ਵੀ। ਉਹ ਤਾਂ ਐਂਟਰੀਆਂ ਤਾਂ ਇੱਕ ਦਿਨ ਪਹਿਲਾਂ ਪੈ ਗਈਆਂ ਸੀ, ਹਾਂ ਇਹ ਪਹਿਲਾਂ ਦੀ ਗੱਲ ਹੈ ਜਦੋਂ ਐਂਟਰੀਆਂ ਬਣੀਆਂ ਇੱਕ ਦਿਨ ਪਹਿਲਾਂ, ਇਹੀ ਕਿਹਾ ਵੀ ਇਹ ਰੱਖਿਓ, ਕਹਿੰਦੇ ਇਹ ਰਹਿਣਗੀਆਂ, ਠੀਕ ਹੈ ਜੀ। ਉਹ ਦੇ ਲਓ ਐਂਟਰੀਆਂ ਕਰਾ ਕੇ ਸਭ ਕੁਝ ਕਰਾ ਕੇ ਆਏ, ਸਾਡੀ ਇੱਕ ਚੌਥੀ ਵੀ ਹੋਈ ਆ, ਇੱਕ 9ਵੀਂ ਵੀ ਅਸੀਂ ਉਸ ਹਿਸਾਬ ਨਾਲ ਆਪਣੇ ਗਏ, ਪਸ਼ੂ ਲੈ ਕੇ ਸਭ ਕੁਝ ਗਏ ਹਾਂ, ਠੀਕ ਹੈ ਜੀ, ਜਾਣਾ ਹੀ ਪੈਂਦਾ ਜੋ ਨਿਕਲ, ਬਿਲਕੁਲ ਜੀ ਬਿਲਕੁਲ। ਅਤੇ ਉਹਨੇ ਮਗਰੋਂ ਰਾਤ ਨੂੰ 11 ਪਾਰਟੀਆਂ ਹੋਰ ਪਾਤੀਆਂ, ਐਂਟਰੀਆਂ ਤੋਂ ਬਾਅਦ 'ਚ ਦੂਏ ਦਿਨ, ਉਸ ਤੋਂ ਬਾਅਦ ਹੀ ਬਾਅਦ 'ਚ ਪਾਤੀਆਂ, ਠੀਕ ਹੈ ਜੀ। ਜਦੋਂ ਜਾ ਕੇ ਉੱਥੇ ਦੇਖਿਆ ਵੀ ਕਿੰਨੀ ਮਿੰਨੀਆਂ ਪਾਰਟੀਆਂ ਤਾਂ ਕਹਿੰਦੇ 37 ਸੀਗਾ, ਅਸੀਂ ਤਾਂ ਕਢਾ ਕੇ ਗਏ ਹਾਂ, ਅਤੇ ਇੰਨੀਆਂ ਪਾਰਟੀਆਂ ਸੀ ਸਾਰੀਆਂ। ਅੰਕਲ ਫਿਰ ਜਿਹੜੀ ਨਾਰਾਜ਼ਗੀ ਹੈ, ਸਾਰੇ ਬਲਦਾਂ ਵਾਲੇ ਵੀਰ ਇੱਕ ਦੂਜੇ ਨਾਲ ਕਰਦੇ ਰਹਿੰਦੇ ਵੀ ਹੋਣਾ ਨਹੀਂ ਸੀ, ਕਰਦੇ ਕਰਦੇ ਆ, ਪਰ ਕਹਿੰਦੇ ਛੱਡੋ ਜੋ ਹੋ ਗਿਆ, ਆਪ ਵਿੱਚ ਹੀ ਮਰੋ, ਪਹਿਲਾਂ ਚੋਰੀ ਚੋਰੀ ਇੱਕ ਦੂਜੇ ਨੂੰ ਗਾਲਾਂ ਵੀ ਕੱਢਦੇ ਰਹਿੰਦੇ ਆ, ਅਤੇ ਮਗਰੋਂ ਫੇਰ ਇਕੱਠੇ ਹੋ ਜਾਂਦੇ ਆ। ਨਹੀਂ ਫਿਰ ਹਿਸਾਬ ਨਾਲ ਤਾਂ ਕਮੇਟੀ ਜ਼ਰੂਰੀ ਹੈ, ਕਮੇਟੀ ਜ਼ਰੂਰੀ ਆ ਜੀ, ਕਮੇਟੀ ਜ਼ਰੂਰੀ ਆ। ਦੇਖੋ ਜੇ ਤਾਂ ਬੰਦੇ ਅਸੀਂ 7-8 ਜ਼ਰੂਰ ਹੋਣੇ ਚਾਹੁੰਦੇ ਆਪਣੇ ਏਰੀਏ ਦੇ, ਦੋ ਬੰਦੇ ਉਸ ਏਰੀਏ ਦੇ, ਦੋ ਉਸ ਏਰੀਏ ਦੇ, 8 ਬੰਦੇ ਇਕੱਠੋ ਕਰਦੇ ਇਸ ਏਰੀਏ ਦੇ ਹਿਸਾਬ ਨਾਲ ਹੋਣੇ ਚਾਹੀਦੇ ਆ, ਠੀਕ ਹੈ ਜੀ, ਆਪਣੇ ਆਪਣੇ ਏਰੀਏ ਦਾ ਰੱਖਣ ਆ ਵੀ, ਠੀਕ ਹੈ ਵੀ, ਜਿੱਥੇ ਜਿੱਥੇ ਵੀ ਮੇਲਾ ਹੈਗਾ ਵੀ, ਜਿੱਥੇ ਕੋਈ ਗਲਤੀ ਇਹ ਬਦਲਦੀ ਆ ਉੱਥੇ ਜਾ ਕੇ ਉਹਨਾਂ ਨੂੰ, ਉਹ 8 ਬੰਦੇ ਗੱਲ ਕਰਨ, ਬਾਕੀ ਬੰਦਿਆਂ ਦੀ ਲੋੜ ਨਹੀਂ ਗੱਲ। ਤੁਹਾਡੇ ਹਿਸਾਬ ਨਾਲ ਵੀ ਜਿਹੜਾ ਮੇਲਾ ਵਾ ਕਿਤੇ ਵੀ ਹੋ ਰਿਹਾ ਵਾ, ਕੋਈ ਨਾ ਕੋਈ ਐਕਸਪੀਰੀਅੰਸ ਬੰਦਾ ਬੈਠਣਾ ਜ਼ਰੂਰੀ ਹੈ, ਜ਼ਰੂਰੀ ਹੈ। ਕਈ ਵਾਰ ਗੇੜੇ ਦਾ ਭੁਲੇਖਾ ਪੈ ਜਾਂਦਾ, ਇਹ ਆ ਗੇੜੇ ਦਾ ਭੁਲੇਖਾ ਹੀ ਉਸ ਬੰਦੇ ਤੋਂ ਪਹਿਲਾਂ ਜਿਹੜਾ ਅਣਜਾਣ ਹੁੰਦਾ, ਅਣਜਾਣ ਉਹਦਾ ਧਿਆਨ ਹੋਰ ਪਾਸੇ ਚਲ ਜਾਂਦਾ, ਹਾਂਜੀ, ਤੇ ਇਸ ਕਰਕੇ ਗੇੜੇ ਦਾ ਤਾਂ ਭੁਲੇਖਾ ਪੈਂਦਾ ਹੈ। ਤੁਹਾਡੇ ਸਾਹਮਣੇ ਕੋਈ ਰੌਲੀ ਪੈਂਦੀ ਹੋਵੇ, ਗੇੜੇ ਵਾਲਾ ਅਲੱਗ ਹੋਣਾ ਚਾਹੀਦਾ ਵਾ ਜੀ, ਗੇੜੇ ਵਾਲਾ ਅਲੱਗ ਹੋਣਾ ਚਾਹੀਦਾ, ਟਾਈਮ ਵਾਲਾ ਅਲੱਗ, ਟਾਈਮ ਵਾਲਾ ਅਲੱਗ ਹੋਣਾ, ਜਿਹੜਾ ਅਨਾਉਂਸਰ ਆ ਜਾਂਦੇ ਕੋਈ ਬਾਹਰੋਂ ਜ਼ਰੂਰੀ ਸੂਚਨਾ ਦੇ, ਉਹ ਜੁਦਾ ਹੋਣਾ ਚਾਹੀਦਾ ਹੈ, ਹੋਣਾ ਚਾਹੀਦਾ। ਕਈ ਅਕਸਰ ਖੇਡ ਮੇਰੇ ਦੇਖ ਰਹੇ ਭੁਲੇਖਾ ਤਾਂ ਲੱਗਦਾ ਹੀ ਰਹਿੰਦਾ, ਦੇਖਾ ਲੱਗ ਜਾਂਦਾ, ਇਹ ਤਾਂ ਕੋਈ ਬੜੀ ਗੱਲ ਨਹੀਂ, ਗਲਤੀਆਂ ਕਿਤੋਂ ਨਹੀਂ ਹੁੰਦੀਆਂ, ਛੋਟੀਆਂ ਗਲਤੀਆਂ ਫੜ ਹੁੰਦੀਆਂ, ਉਦਾਂ ਗਲਤੀ ਕਿਤੋਂ ਫੜ, ਹੁਣ ਮੰਨਣਾ ਨੀ ਕਿਸੇ ਨੂੰ, ਇਹ ਇਸ ਕਰਕੇ ਇਹ ਚੀਜ਼ਾਂ ਆਪਾਂ ਲਾਉਂਦੇ ਵੀ, ਇੱਕ ਤਾਂ ਬਾਹਰਲੇ ਮੁਲਕਾਂ ਚ ਦੇਖੋ ਸਾਰੀ ਦੁਨੀਆਂ ਦੇਖਦੀ ਆ, ਹਾਂਜੀ ਹਾਂਜੀ, ਇਸ ਕਰਕੇ ਤਾਂ ਦੂਜੀ ਗੱਲ ਆ ਵੀ ਗਲਤੀ ਵੀ ਫੜੀ ਜਾਂਦੀ, ਗਲਤ ਵੀ ਫੜੀ ਜਾਂਦੀ ਹੈ, ਕਮੇਟੀ ਨੂੰ ਦਿਖਾ ਕੇ ਗਲਤੀ ਵੀ ਸੁਧਾਰ ਕੀਤਾ ਜਾ ਸਕਦਾ ਹੈ, ਸੁਧਾਰ ਹੋ ਜਾਂਦਾ। ਇਸ ਕਰਕੇ ਇਹ ਚੀਜ਼ਾਂ ਹੁਣ ਤਾਂ ਅੱਗੇ ਤਾਂ ਚਲੋ ਇਹ ਨਹੀਂ ਹੁੰਦੀਆਂ ਸੀ, ਹੁਣ ਤਾਂ ਬਾਹਰਲੇ ਮੁਲਕਾਂ 'ਚ ਵੀ ਆਪਣੇ, ਹੁਣ ਸਾਡੇ ਵਰਗੇ ਹੀ ਆ, ਹੁਣ ਜਿੰਨੇ ਉੱਥੇ ਬੈਠੇ ਉਹਨੇ ਤਾਂ ਦੌੜ ਚੱਲ ਦਿੰਦੀ, ਉਸ ਲਈ ਲਾ ਕੇ ਦੇਖੀਦਾ। ਮੈਂ ਤੁਹਾਨੂੰ ਦੱਸਦਾ ਅੱਜ ਛੋਟੀ ਜਿਹੀ ਗੱਲ ਆ, ਜਦੋਂ ਨਾ ਬੱਬੂ ਸੰਘੇ ਖਾਲਸਾ ਦੇ ਮੇਲਾ ਹੋਇਆ ਨਾ ਪਾਲੀ ਸਾਈਡ ਦਾ ਇੱਕ ਮੇਲਾ ਹੁੰਦਾ ਜਗ੍ਹਾ ਦੇ ਸਥਾਨ 'ਤੇ, ਉੱਥੇ ਕੀ ਹੋਇਆ, ਮੋਦੀ ਬੋਲਦ ਪਤਾ ਨਹੀਂ ਕਿਹਦੇ ਨਾਲ ਨਾਲ ਸੀ ਜੋੜੀਦਾਰ, ਘਰ ਦੀ ਜੋੜੀ ਹੁੰਦੀ ਉੱਥੇ, ਸ਼ਾਇਦ ਘਰ ਦੀ ਜੋੜੀ ਸੀ, ਮੇਰੇ ਖਿਆਲ ਛੜੇ ਨਾਲ ਹੀ ਜੁੜਿਆ ਸੀ ਜੀ ਹੈਗਾ, ਤਾਂ ਜਦੋਂ ਬੋਲਦ ਜੁੱਟਿਆ ਤਾਂ ਮੈਨੂੰ ਫੋਨ ਆ ਗਿਆ, ਕਹਿੰਦੇ ਵੀ ਉਹ ਤਾਂ ਬੋਲਦ ਬੰਨਣ ਗਏ ਆ, ਵੀ ਸਾਡੇ ਬੋਲਦਾਂ ਨੇ ਇਹਨਾਂ ਨੇ ਇੱਕ ਗੇੜਾ ਖਾ ਲਿਆ, ਵੀ ਇਹਨਾਂ ਨੂੰ ਭੁਲੇਖਾ ਲੱਗ ਗਿਆ, ਬਈ ਤੁਸੀਂ ਕਮੇਟੀ ਨੂੰ ਜਾ ਕੇ ਕਹੋ ਵੀ ਗਲਤੀ ਸੁਧਾਰੋ, ਵੀ ਸਾਡਾ ਬੋਲਦ ਪਹਿਲੇ ਨੰਬਰਾਂ 'ਤੇ ਆਉਂਦਾ ਪਿਆ ਵਾ। ਤਾਂ ਮੈਂ ਫਿਰ ਜਦੋਂ ਲਾਈਵ ਕੱਢ ਕੇ ਦੇਖਿਆ ਵਾ, ਫਿਰ ਮੈਂ ਪ੍ਰਬੰਧਕਾਂ ਨੂੰ ਵੀ ਦਿਖਾ ਲਿਆ, ਬੱਬੂ ਭਾਅ ਜੀ ਹੋਣਾਂ ਨੂੰ ਵੀ ਦਿਖਾ ਲਿਆ, ਫਿਰ ਉਹਨਾਂ ਨੂੰ ਮੈਂ ਦਿਖਾ ਲਿਆ, ਮੈਂ ਕਿਹਾ ਵੀ ਇਹ ਜੋੜੀ ਦਾ ਭੁਲੇਖਾ ਲੱਗ ਗਿਆ ਤੁਹਾਨੂੰ। ਸੋ ਲਾਈਵ ਦਾ ਆਪਾਂ ਗੱਲ ਕਰਦੇ ਹਾਂ ਵੀ ਲਾਈਵ ਦੇਖ ਕੇ ਇਹਦੇ ਥੋੜ੍ਹੇ ਜਿਹਾ ਆਪਾਂ
ਵੀ ਫਾਇਦੇ ਵੀ ਹੈਗੇ ਆ ਯਾਨੀ ਕਿ ਕਮੇਟੀ ਨੂੰ ਆਪਾਂ ਦਿਖਾ ਕੇ ਤੇ ਕੋਈ ਇੱਕ ਜਿੱਤ ਹਾਰ ਜਿਹੜੀ ਹੁੰਦੀ ਆ ਬੰਦੇ ਦੀ ਬਣੀ ਹੁੰਦੀ ਆ ਵੀ ਜਿਹੜਾ ਪਹਿਲਾਂ ਕੀਤਾ ਉਹਦਾ ਮਾਲਕ ਨੇ ਦਿੱਤਾ ਤਾਂ ਪਹਿਲਾਂ ਹੀ ਦੇਣਾ ਹੁੰਦਾ ਪਰ ਕਈ ਵਾਰੀ ਉਹ ਗਲਤੀ ਨਾ ਗਈ ਆ ਗਲਤੀ ਵਾਰ ਥੋੜਾ ਜਿਹਾ ਦੂਜਾ ਹੋ ਜਾਂਦਾ ਮਗਰ ਹੋ ਜਾਂਦਾ ਉਹ ਦੁੱਖ ਜ਼ਰੂਰ ਲੱਗਦਾ ਇਸ ਕਰਕੇ ਇਹਦਾ ਇਹੀ ਕੰਮ ਲਈ ਜ਼ਰੂਰੀ ਆ ਫਾਇਦੇ ਆ ਯਾਨੀ ਕਿ ਦੋ ਤਿੰਨ ਗੱਲਾਂ ਲਈ ਫਾਇਦੇ ਇਹ ਜ਼ਰੂਰੀ ਆ ਜ਼ਰੂਰੀ ਆ ਠੀਕ ਹੈ ਬਾਹਰ ਬੰਦਾ ਵੀ ਬੜਾ ਬਾਹਰ ਬੰਦਾ ਦੇਖ ਸਕਦਾ ਬਾਹਰ ਹੁਣ ਸਾਡੇ ਵਰਗੇ ਹੁਣ ਜਲੇ ਸਾਰੇ ਬੰਦੇ ਤਾਂ ਨਹੀਂ ਇੱਥੇ ਹੁੰਦੇ ਹੁਣ ਹਾਂਜੀ ਹਾਂ ਕਿੰਨੀ ਪਸ਼ੂ ਬਲੇ ਉਹ ਬਾਹਰ ਹੀ ਹੁੰਦੇ ਆ ਹਾਂਜੀ ਹਾਂ ਪਰ ਉਹਨਾਂ ਦੇ ਮਨ ਤੇ ਚਾਹ ਤਾਂ ਉਹਦੀ ਛੁੱਟੀ ਕੀਤੀ ਹੁੰਦੀ ਆ ਹਾਂਜੀ ਹਾਂਜੀ ਦੋੜਾਂ ਦੇਖਣ ਨੂੰ ਜੋ ਜਿਹੜੇ ਵੀ ਕਿਸੇ ਦਾ ਕਾਰੋਬਾਰ ਉਹ ਕਰਕੇ ਛੁੱਟੀ ਕੀਤੀ ਹੁੰਦੀ ਸਾਈ ਸਾਈ ਅੱਛਾ ਅਗਰ ਜਦੋਂ ਜੋੜੀ ਆਪਣੀ ਪੈਰ ਤੁਸੀਂ ਤਾਂ ਚਲੋ ਬਾਹਰ ਬਾਹਰ ਵੀ ਚਲੇ ਜਾਂਦੇ ਆ ਜਦੋਂ ਜੋੜੀ ਕਈ ਵਾਰੀ ਮੇਲਾ ਹੁੰਦਾ ਇੱਧਰ ਤਾਂ ਜੋੜੀ ਪੈਰ 'ਚ ਨੱਠਦੀ ਹੁੰਦੀ ਹੈ ਕਿੱਦਾਂ ਦਾ ਮਹਿਸੂਸ ਹੁੰਦਾ ਉਹ ਸੇਮ ਇੱਥੇ ਬੈਠਾ ਲੱਗਦਾ ਹੁੰਦਾ ਬੰਦਾ ਉਹਨੇ ਉੱਤੇ ਜਿੱਦਾਂ ਇੱਥੇ ਹਿਲਦੇ ਉੱਦਾਂ ਉੱਤੇ ਹਿੱਲੀ ਜਾਂਦਾ ਰਹਿੰਦਾ ਬੰਦਾ ਅੱਛਾ ਜੀ ਸਹੀ ਗੱਲ ਹੈ ਉਹ ਬੰਦੇ ਵਾਲੇ ਪਸ਼ੂ ਵਾਲੇ ਨੂੰ ਇੱਦਾਂ ਹੀ ਹੁੰਦੀ ਆ ਅੱਛਾ ਜੀ ਉੱਤੇ ਵੀ ਪੂਰਾ ਉਹਲੇ ਐਨ ਪੂਰਾ ਜਿੱਦਾਂ ਇੱਥੇ ਪੈਰ ਦੇ ਕੰਢੇ ਬੰਦਾ ਕਰਦਾ ਉੱਦਾਂ ਹੀ ਉਸ ਟਾਈਮ ਉੱਤੇ ਹੁੰਦੇ ਉੱਤੇ ਚ ਪੈਂਦੀ ਉੱਦਾਂ ਜੁਟਿਆ ਹੁੰਦਾ ਹੈ ਗੱਜ ਪੈਂਦੀ ਬੋਲਣ ਵਾਲੇ ਜਿਨ੍ਹਾਂ ਦੇ ਪਸ਼ੂ ਟੋਫੀ ਬੋਲਦੇ ਹੁਣ ਤੱਕ ਕਿੰਨੇ ਕ ਇਨਾਮ ਜਿੱਤੇ ਆ ਤੁਹਾਨੂੰ ਨਾਮ ਮੇਰੇ ਕੋਲ ਤਾਂ ਆਣ ਕੇ ਅੱਜ ਤਾਂ ਦੋ ਮੋਟਰਸਾਈਕਲ ਜਿੱਤੇ ਸੀ ਇਹਨੂੰ ਅੱਛਾ ਜੀ ਇਹ ਮੋਟਰਸਾਈਕਲ ਜੀ ਹਾਂ ਇੱਕ ਇਹ ਟਪਾਈ ਵਾਲੇ ਮੇਲੇ ਚੋ ਜੀ ਟਪਾਈ ਵਾਲੇ ਠੀਕ ਹੈ ਜੀ ਇਹ ਕਿਹਦੇ ਨਾਲ ਜੁੱਟ ਜੁੱਟਿਆ ਸੀ ਇਹ ਛੋਟਾ ਸੀ ਬੱਗੇ ਦਾ ਬੱਗੇ ਰਹੀਮਪੁਰੀ ਇਹਦਾ ਠੀਕ ਹੈ ਜੀ ਨਾਮ ਤਗੜਾ ਰੱਖਦੇ ਜੀ ਟਪਾਈ ਵਾਲੇ ਫਿਰ ਬਹੁਤ ਜ਼ਿਆਦਾ ਆਮ ਤਕਰੀਬਨ ਮੈਨੂੰ ਮੈਂ ਦੇ ਆਵੇ ਹਰੇਕ ਮੇਲਿਆਂ ਚੋਂ ਜ਼ਿਆਦਾ ਇਹਨਾਂ ਦਾ ਹੀ ਹੁਣ ਅੱਟੇ ਵਾਲੇ ਤੇਲੇ ਦੇ ਨਾਮ ਹੀ ਬਹੁਤ ਵਧੀਆ ਆ ਪਰ ਇਹਨਾਂ ਦੇ 9 10 11 12 ਦਾ ਮੋਟਰਸਾਈਕਲ ਨਹੀਂ ਖਰੀਦ ਕੀ ਪਰ ਮੈਨੂੰ ਤਾਂ ਜਿੱਦਾਂ ਉੱਥੇ ਦਾ ਘਰ ਦੀ ਜੋੜੀ ਦਾ ਹੁੰਦਾ ਨਾ ਮੇਲਾ ਜੀ ਉੱਥੇ ਘਰ ਦੀ ਦਾ ਪਰ ਇਸ ਵਾਰੀ ਮੈਨੂੰ ਲੱਗ ਰਿਹਾ ਵੀ ਸ਼ਾਇਦ ਉਹ ਕਹਿੰਦੇ ਪਾੜਵੇਂ ਕਰ ਦੇਣੇ ਆ ਸ਼ਾਇਦ ਉੱਥੇ ਟਪਾਈ ਵਾਲੇ ਮੇਲੇ 'ਚ ਸ਼ਾਇਦ ਕਹਿੰਦੇ ਸੀ ਵੀ ਉੱਥੇ ਘਰ ਦੀ ਜੋੜੀ ਕਰ ਦੇਣੀ ਸ਼ਾਇਦ ਮੈਨੂੰ ਲੱਗਾ ਸੀ ਪਤਾ ਥੋੜਾ ਜਿਹਾ ਹੈਗਾ ਯਾਨੀ ਦੇਖੋ ਆਪਾਂ ਤਾਂ ਘਰ ਦੀ ਜੋੜੀ ਜ਼ਿਆਦਾ ਖੁਸ਼ ਹਾਂ ਅੱਛਾ ਜੀ ਕਹਿੰਦੇ ਜੇ ਪਹੁ ਭਜਾਉਣੇ ਆ ਤਾਂ ਹੁਣ 6 ਰੱਖੇ ਹੋਏ 6 ਆ ਤਾਂ ਘਰ ਦੀ ਜੋੜੀ ਜੋੜੋ ਹਾਂਜੀ ਜੇ ਪਾੜਵੇਂ ਜੋੜੀ ਜਾਣੇ ਫੇਰ ਕੀ ਫਾਇਦਾ ਨਹੀਂ ਹੁੰਦਾ ਨਹੀਂ ਫੇਰ ਤਾਂ ਵਿਚਾਰੇ ਮਾਤੜ ਜਿਹੜੇ ਬੰਦੇ ਆ ਪਿਛਲੇ ਹਾਂਜੀ ਹਾਂਜੀ ਉਹ ਰਹਿ ਜਾਂਦੇ ਪਰ ਅੰਕਲ ਇਹ ਵੀ ਕੁਦਰਤੀ ਗੱਲ ਹੈ ਜਿਹਦਾ ਜਿਹਦੇ ਕੋਲ ਇੱਕ ਬੋਲਦ ਵਧੀਆ ਭੱਜਦਾ ਵਾ ਉਹਨੇ ਤਾਂ ਕਹਿਣਾ ਮੇਰੇ ਤਾਂ ਭਰਾਵਾ ਪਾੜਵੇਂ ਹੀ ਹੋਣ ਮੇਲਾ ਉਹਨੂੰ ਨਹੀਂ ਦੋ ਆਮ ਹੀ ਬੰਦਿਆਂ ਨੂੰ ਚਾਰ ਚਾਰ ਬੋਲਦਿਆ ਹਾਂਜੀ ਇੱਕ ਨਹੀਂ ਬੋਲਦਾ ਕਿਸੇ ਕੋਲ ਅੱਛਾ ਜੀ ਬੋਲਦਾ ਆਮ ਹੀ ਚਾਰ ਚਾਰ ਹੋਣਗੇ ਪਰ ਚਾਰ ਇੱਕੋ ਜਿਹਾ ਕਹਿੰਦੇ ਪੰਜ ਉਂਗਲਾਂ ਵੀ ਨਹੀਂ ਇੱਕ ਜਿਹੀਆਂ ਹੁੰਦੀਆਂ ਹੁੰਦੇ ਤਾਂ ਇੱਦਾਂ ਹੀ ਆ ਇੱਕ ਵਧੀਆ ਇੱਕ ਘਟੀਆ ਇੱਕ ਵਧੀਆ ਪਰ ਘਰ ਦੀ ਜੋੜੀ ਘਰ ਦੀ ਹੋਵੇ ਤਾਂ ਫੇ ਮੇਰੇ ਹਿਸਾਬ ਨਾਲ ਮੇਰੀ ਸੋਚਣੀ ਤਾਂ ਘਰ ਦੀ ਬੰਦਾ ਹਰੇਕ ਹੀ ਜੋੜੇ ਤਾਂ ਵਧੀਆ ਲੱਗਦਾ ਵੀ ਤਾਂ ਫੇਰ ਤੁਹਾਨੂੰ ਪਤਾ ਸਾਰੇ ਇੱਕੋ ਜਿਹੇ ਹੋ ਜਾਣਗੇ ਇੱਕੋ ਜਿਹੇ ਹੋ ਜਾਣਗੇ ਸਾਰੇ ਇੱਕੋ ਜਿਹੇ ਹੋ ਜਾਣਗੇ ਇਹ ਤਾਂ ਗੱਲ ਹੈ ਤੇ ਇੱਕ ਵਾਰ ਦੇ ਮਨ ਦਾ ਕਹਿਣਾ ਹੁਣ ਘਰ ਦੀ ਜੋੜੀ ਹਰੇਕ ਮਨ ਦੇ ਕਿਸੇ ਦੇ ਤਰਾਜਗਰੀ ਨਹੀਂ ਹੋਊ ਇਹ ਤਾਂ ਗੱਲ ਹੈ ਜਦੋਂ ਪਾੜਵੇਂ ਵਧੀਆ ਜੁੜ ਜਾਂਦੇ ਫੇਰ ਤਰਾਜਗਰੀ ਬੰਦਿਆਂ ਦੇ ਬਹੁਤ ਮਨਾਂ ਚ ਆਉਂਦੀਆਂ ਗੱਲਾਂ ਹਾਂਜੀ ਹਾਂਜੀ ਮੇਰੀ ਸੋਚਣੀ ਜਿਹੜੀ ਠੀਕ ਹੈ ਜੀ ਜੇ ਤਰਾਜਗਰੀ ਟਾਉਣੀ ਹੈ ਕਿਸੇ ਦਾ ਮਨ ਹਰੇਕ ਦਾ ਛਾਂ ਪੂਰੇ ਕਰਨੇ ਤਾਂ ਫੇਰ ਘਰ ਦੀ ਜੋੜੀ ਘਰ ਦੀ ਜੋੜੀ ਹੋਣੀ ਚਾਹੀਦੀ ਹੈ ਹਰੇਕ ਬੰਦੇ ਦੀ ਹੈਗੇ ਬੋਲ ਸਾਰਿਆਂ ਕੋਲ ਇੱਕ ਨਹੀਂ ਇੱਕ ਨਹੀਂ ਹੈਗੇ ਦੋ ਦੋ ਚਾਰ ਚਾਰ ਬੋਲ ਤਾਂ ਸਾਰੇ ਬੰਦਿਆਂ ਕੋਲ ਹੈਗੇ ਠੀਕ ਹੈ ਜੀ ਘਰ ਦੀ ਜੋੜੀ ਹੋਣੀ ਤੇ ਮੌਜੂਦਾ ਸਮੇਂ 'ਚ ਇਸ ਵੇਲੇ ਵੀਰ ਕੰਗ ਸਾਹਿਬ ਉਹਨਾਂ ਦੀ ਘਰ ਦੀ ਜੋੜੀ ਤਾਂ ਬੜੀ ਜੋੜੀ ਉਹ ਵੀ ਜੋੜ ਹੈਗੇ ਹੀ ਆ ਉਹਨਾਂ ਕੋਲ ਦੇਖੋ ਤੇ ਜੋੜਦੇ ਹੀ ਆ ਇਦਾਂ ਸਾਰੇ ਬੰਦਿਆਂ ਨੂੰ ਘਰ ਦੀ ਹੋਣੀ ਚਾਹੀਦੀ ਹੈ ਨਾ ਮਾਲਾਂ ਦੀ ਜੋੜੀ ਇੱਥੇ ਆ ਜਾਂ ਲਿੱਤਰੀ ਖੇਡ ਮੇਲਾ ਤੇ ਅਕਲਾ ਨਾਮ ਲਿੱਤਰੀ ਘਰ ਦੀ ਜੋੜੀ ਸੀ ਅੱਛਾ ਜੀ ਕੋਈ ਪਤਾ ਹੀ ਨਹੀਂ ਸੀ ਹਾਂਜੀ ਉਦਣ ਵੀ ਐਵੇਂ ਪੁਆਇੰਟਾਂ 'ਤੇ ਮੈਂ ਹਰਿਆ ਦੂਜਾ ਨੰਬਰ ਬਣਿਆ ਸੀ ਮੇਰਾ ਲਿੱਤਰੀ ਅੱਛਾ ਜੀ ਉਹ ਕਿਹਦੇ ਨਾਲ ਸੀ ਅਕਲ ਬੋਲ ਉਹ ਘਰ ਦੀ ਜੋੜੀ ਘਰ ਦੀ ਜੋੜੀ ਦਾ ਸੀ ਘਰ ਦੀ ਹੀ ਲਿੱਤਰੀ ਅੱਛਾ ਉਹ ਆਪਣੇ ਘਰ ਕਿਹਦੇ ਨਾਲ ਜੋੜਿਆ ਸੀ ਆਪਣੇ ਟ੍ਰੋਫੀ ਕਿਹਦੇ ਜੋੜਿਆ ਸੀ ਜੋ ਵੀ ਮੇਰੇ ਕੋਲ ਸਾਵਾ ਬੋਲ ਸੀ ਮੈਂ ਦੇ ਤਾ ਮੋਰਾ ਵਾਲੀ ਅੱਛਾ ਜੀ ਉਹਨਾਂ ਸੀ ਅੱਛਾ ਉਹਦਾ ਦੂਜਾ ਨੰਬਰ ਸੀ ਮੇਰਾ ਉਹਦਣ ਪੁਆਇੰਟਾਂ 'ਤੇ ਹਰਿਆ ਸਿਰਫ 54 ਅਤੇ ਉਹਦੇ ਪੂਰੇ 47 ਸੀ ਮੇਰੇ 54 ਪਹਿਲਾਂ ਮੈਂ ਕਿਹਾ ਆਪਣੇ ਲੰਬੜਦਾਰ ਲੰਬੜ ਕੇ ਪੁਆਇੰਟਾਂ ਦੇ ਹਾਂ ਪੁਆਇੰਟਾਂ ਦਾ ਫਰਕ ਅੱਛਾ ਉਹ ਨਾਮ ਵੀ ਤਗੜਾ ਸੀ ਮੋਟਾ ਸਟਾ ਉਹ ਝੋਟੀ ਲੈ ਆਏ ਮੈਨੂੰ ਗਾਂ ਮਿਲੀ ਅੱਛਾ ਤੁਹਾਨੂੰ ਗਾਂ ਮਿਲੀ ਸੀ ਮੇਲੇ ਤਗੜੇ ਆ ਜਿਹਨੇ ਤਾਂ ਵੀ ਘਰ ਦੀ ਜੋੜੀ ਇਹਦਾ ਨਹੀਂ ਬੰਦਾ ਹੁਣ ਦੂਸਰਿਆਂ ਦਾ ਕਹਿਣਾ ਲੈ ਇਹੀ ਮਾਰਦਾ ਘਰ ਦੀ ਜੋੜੀ ਹੋਵੇ ਪਰ ਨਹੀਂ ਹਾਂਜੀ ਇਹਦਾ ਇਕੱਲਾ ਬੋਲ ਤਾਂ ਕਿਸੇ ਕੋਲ ਵੀ ਹੈ ਨਹੀਂ ਚਾਰ ਚਾਰ ਬੋਲ ਹੈਗੇ ਆ ਸਾਰਿਆਂ ਕੋਈ ਹੈਗੇ ਆ ਘਰ ਦੀ ਜੋੜੀ ਜੋੜੋ ਹੈ ਸਾਰਿਆਂ ਨੂੰ ਕਹਿਣ ਫਿਰ ਮਹਿਸੂਸ ਨਹੀਂ ਕਿ ਬੰਦਾ ਦੂਸਰਾ ਬੰਦਾ ਕਹੂ ਨਹੀਂ ਕੋਈ ਹੁਣ ਬੰਦੇ ਕਹਿੰਦੇ ਗੱਲਾਂ ਕਰਦੇ ਬਹੁਤ ਹਾਂਜੀ ਹਾਂਜੀ ਇਸ ਕਰਕੇ ਅਸੀਂ ਤਾਂ ਆਹ 13ਵਾਂ ਨਾਮ ਜੀ ਇਹ ਕਾਲਾ ਸੰਗਿਆ ਜੀ ਠੀਕ ਹੈ ਆਹ ਐਮ ਆਈ ਜੱਟਾਂ ਮੇਲਾ ਜੀ ਹੋਇਆ ਸੀ ਐਮ ਆਈ ਜੱਟਾਂ ਠੀਕ ਹੈ ਅਤੇ ਲਿੱਤਰੀ ਹੈ ਜੀ ਬਾਬਾ ਕਾਂਹਦਾਸ ਜੀ ਤੇ ਆਪਣੇ ਪਿੰਡ ਇੱਥੇ ਸਥਾਨ ਦਾ ਕੀ ਨਾਮ ਅੰਕਲ ਜੀ ਜਿਹੜਾ ਜਿੱਥੇ ਤੁਸੀਂ ਮਿਲਾ ਬਾਬਾ ਭੋਲੀ ਬਾਬਾ ਭੋਲੀ ਤੇ ਸ਼ੁਰੂਆਤ ਤੁਸੀਂ ਉੱਥੇ ਸੇਵਾ ਕਰਦੇ ਹੋ ਜੀ ਪੂਰੀ ਠੀਕ ਹੈ ਜੀ ਤੇਈ ਜਣੀ ਮੇਨ ਕਾਰਕ ਸਾਡਾ ਮਾਨਾ ਚ ਉਹੀ ਆ ਮਾਨਾ ਚ ਉਹੀ ਆ ਉੱਥੇ ਆ ਜੀ ਕਿਰਪਾ ਮਾਲਕ ਦੀ ਹੈ ਜੀ ਬਹੁਤ ਉੱਤੋਂ ਬਹੁਤ ਕੁਛ ਜਣੀ ਮਿੱਤੇ ਜਿੱਦਾਂ ਮਿਹਰ ਹੋਈ ਆ ਉਹਨਾਂ ਦੀ ਮਾਲਕ ਦੀ ਕਿਰਪਾ ਹੈ ਬਹੁਤ ਕੁਛ ਦੱਸ
ਜਿੱਦਾਂ ਕਹਿੰਦੇ ਇੱਕ ਤਾਂ ਕਹਿੰਦੇ ਉੱਦਾਂ ਹੀ ਮੰਨਦੇ ਜਗ੍ਹਾ ਨੂੰ ਜਾਂ ਕਿੱਦਾਂ ਇੱਦਾਂ ਨੇ ਉੱਥੇ ਤਾਂ ਸਭ ਕੁਝ ਦਿਸਿਆ ਪਤਾ ਆ ਠੀਕ ਉੱਥੇ ਸੇਵਾ ਵੀ ਅਸੀਂ ਸਾਡੇ ਜਿੱਦਾਂ ਦਾਖਣਾ ਨਹੀਂ ਸੀ ਨਾਲ ਲੱਗਦਾ ਜੀ ਅਤੇ ਹੱਡ ਉੱਡ ਲਾਇਆ ਠੀਕ ਹੈ ਜੀ ਉਹ ਸੇਵਾ ਕਰ ਦਿੱਤੀ ਸੀ ਦਾਖਣਾ ਦੀ ਠੀਕ ਹੈ ਨਾਲ ਹੀ ਮੈਂ ਕਹਿੰਦਾ ਉਹ ਪੁੱਛਦੇ ਹੀ ਕਾਹਦੇ ਅੱਛਾ ਜੀ ਮੈਂ ਕਿਹਾ ਸਿਰਫ ਵਿਆਹ ਚੀਜ਼ਾਂ ਕਰਾਉਣ ਨੂੰ ਹੱਡ ਦੌੜ ਗੇਮਾਂ ਘੋਲ ਹਾਂਜੀ ਵੀ ਜਗ੍ਹਾ ਥੋੜ੍ਹੀ ਘੱਟ ਸੀ ਉੱਥੇ ਨਾਲਾ ਦੀ ਦਾਖਲਾ ਥਾਂ ਸੀ ਉਹ ਸੇਵਾ ਕਰ ਦਿੱਤੀ ਠੀਕ ਹੈ ਜੀ ਚਲੋ ਹੁਣ ਵਧੀਆ ਉੱਥੇ ਗਰਾਊਂਡ ਵੀ ਆ ਇਸ ਵਾਰ ਵੀ ਚਾਰ ਦਿਵਾਰੀ ਕੀਤੀ ਹੋਈ ਹੈ ਮੇਲਾ ਬਹੁਤ ਸੋਹਣਾ ਹੁੰਦਾ ਹੈ ਠੀਕ ਹੈ ਟਾਈਮ ਹੈਗਾ ਖੁੱਲ੍ਹਾ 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 ਹੈਗਾ ਥਾਂ ਕਮੇਟੀ ਵੱਲੋਂ ਮਿਲਦਾ ਸਹਿਯੋਗ ਜੀ ਪੂਰਾ ਉੱਥੇ ਵੀ ਕਮੇਟੀ ਠੀਕ ਹੈ ਬਦਲਦੀ ਰਹਿੰਦੀ ਉਹਦਾ ਬਦਲੀ ਪਰ ਮੈਂ ਸਾਂਝਾ ਹੀ ਹਾਂ ਤੁਸੀਂ ਕੰਮ ਨਹੀਂ ਹੈ ਸਾਡੇ ਨੂੰ ਕਈ ਬੰਦੇ ਪਾਰਟੀ ਮਤਲਬ ਜੀ ਕਹਿੰਦੇ ਅਸੀਂ ਬਣਨਾ ਬਣ ਚੁੱਕੀ ਹਾਂ ਅੱਛਾ ਜੀ ਪਰ ਮੈਂ ਕੰਮ ਨਹੀਂ ਹੈ ਯਾਨੀ ਕਿ ਸਾਂਝੇ ਹੀ ਹੈ ਯਾਨੀ ਬੰਦਾ ਸਰਦਾ ਨਾਲ ਹੀ ਉੱਥੇ ਕਰ ਜਿੱਦਣ ਮਰਜੀ ਮੈਂ ਕਿਹਾ ਕਮੇਟੀ ਆਈ ਜਾਓ ਤੁਸੀਂ ਆਪ ਵਿੱਚ ਹੀ ਪਰ ਮੈਂ ਕਿਸੇ ਦੀ ਸਾਈਡ ਨਹੀਂ ਆਉਂਦੇ ਯਾਨੀ ਕਿ ਸਾਈਡ ਨਹੀਂ ਚਲੋ ਬਹੁਤ ਵਧੀਆ ਗੱਲ ਆ ਰੇਕ ਪਾਸੇ ਉਧਰ ਹੀ ਜਿੱਦਾਂ ਹੈਗਾ ਉਧਰ ਹੀ ਠੀਕ ਹੈ ਜੀ ਤੇ ਚੱਲੀਏ ਅੰਕਲ ਜੀ ਫਿਰ ਮਾਰੀਏ ਬੱਲਾ ਵੱਲ ਨੂੰ ਗੇੜਾ ਮਾਰੇ ਚਲੋ ਚੱਲੀਏ ਆ ਜਾਓ ਵੀ ਗੁਰਦੁਆਰਾ ਸਾਹਿਬ ਆਪਣੇ ਹਾਂਜੀ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਦਾ ਅੱਛਾ ਜੀ ਗੁਰਦੁਆਰਾ ਸਾਹਿਬ ਠੀਕ ਠਾਕ ਜਾਣਾ ਤੁਸੀਂ ਆ ਜਾ ਬਈ ਸ਼ੇਰਾ ਆ ਬਹਿ ਜਾ ਬਾਬੂ ਹੁਣ ਅੰਕਲ ਜੀ ਹੁਣੀ ਬਈ ਕਿੱਥੇ ਲੈ ਜਾ ਰਹੇ ਹਾਂ ਜੀ ਅੰਕਲ ਸਥਾਨ ਆਣਾ ਜਿੱਥੇ ਅੰਕਲ ਆਪਣਾ ਹਰ ਸਾਲ ਹੱਟ ਦੌੜ ਹੁੰਦੀ ਹੈ ਇਹ ਜੀ ਦੇਖੋ ਜੀ ਮੇਨ ਮੇਰੇ ਮਨ ਚ ਤਾਂ ਵੀ ਘਰ ਹੀ ਹੈ ਇਹ ਅੱਛਾ ਜੀ ਆਪਣਾ ਮੇਨ ਮੇਰੇ ਮਨ 'ਚ ਇਹ ਆ ਵੀ ਮੇਰਾ ਘਰ ਇਹ ਘਰ ਇਹ ਠੀਕ ਆ ਕਿਉਂ ਇੱਥੋਂ ਮੈਨੂੰ ਜੋ ਮਿਲਿਆ ਇੱਥੋਂ ਹੀ ਸਭ ਕੁਛ ਇੱਥੋਂ ਪਤਾ ਵੀ ਆ ਮੈਨੂੰ ਭਰੋਸਾ ਆਇਆ ਪੂਰਾ ਠੀਕ ਆ ਪੂਰਾ ਯਕੀਨ ਪੂਰਾ ਭਰੋਸਾ ਤੁਹਾਡਾ ਸਥਾਨ ਤੇ ਜਿੱਤੇ ਆ ਵੀ ਮੈਨੂੰ ਕਿਉਂ ਇੱਕ ਦਾ ਬੰਦੇ ਨੂੰ ਕਈ ਬੰਦੇ ਕੁਦਰਤੀ ਉੱਦਾਂ ਹੀ ਜਗ੍ਹਾ ਵਿੱਚ ਬੰਦੇ ਕਹਿ ਗਏ ਜਗ੍ਹਾ ਹੀ ਇੱਥੇ ਕੀ ਬਣਾਉਣਾ ਇੱਦਾਂ ਬਹੁਤ ਕੁਛ ਕਹਿੰਦੇ ਪਰ ਮੈਨੂੰ ਇੱਥੇ ਦਿਸਿਆ ਵੀ ਬਹੁਤ ਕੁਛ ਹੈ ਠੀਕ ਆ ਜੀ ਅੱਖੀਂ ਦਿਸਿਆ ਆ ਜਾਣੀ ਦਿਸਿਆ ਗੱਲਾਂ ਬਾਤਾਂ ਵੀ ਹੋਈਆਂ ਆ ਇਸ ਕਰਕੇ ਸਾਡੇ ਤਕਰੀਬਨ ਤਿੰਨਾਂ ਜਣਿਆ ਠੀਕ ਆ ਜੀ ਮੇਰੇ ਲੜਕੇ ਨੂੰ ਅਤੇ ਇੱਕ ਛੋਟੀ ਲੜਕੀ ਠੀਕ ਆ ਜੀ ਵੀ ਇੱਦਾਂ ਸਾਨੂੰ ਜਾਣੀ ਇੱਥੇ ਬਹੁਤ ਕੁਛ ਦਿਸਿਆ ਬਹੁਤ ਕੁਛ ਦਿਸਿਆ ਠੀਕ ਹੈ ਇਸ ਕਰਕੇ ਸਾਨੂੰ ਇੱਥੇ ਭਰੋਸਾ ਪੂਰਾ ਪੂਰਾ ਭਰੋਸਾ ਜੋ ਮਰਜ਼ੀ ਕਹਿ ਦੇਵਾਂ ਜੋ ਮਨ ਚ ਆਉਂਦਾ ਮੇਰੇ ਠੀਕ ਹੈ ਉਹ ਹੋ ਜਾ ਉਸ ਲਈ ਹੋ ਜਾਂਦਾ ਉਸੇ ਵੇਲੇ ਹੋ ਜਾਂਦਾ ਪੂਰਾ ਹੋ ਜਾਂਦਾ ਇਸ ਕਰਕੇ ਇਹ ਹੁਣ ਸਾਡੇ ਤੇ ਲੜਕੀਆਂ ਚਲੋ ਵਿਆਹੀਆਂ ਨੇ ਤਾਂ ਦੂਏ ਥਾਂ ਹੁੰਦੀਆਂ ਠੀਕ ਹੈ ਪਰ ਉਹਨਾਂ ਦਾ ਸਾਰਿਆਂ ਦਾ ਮਨ ਇੱਥੇ ਹੀ ਹੈ ਯਕੀਨ ਇੱਥੇ ਜੁੜਿਆ ਹੋਇਆ ਹੈ ਇੱਥੇ ਹੀ ਹੈ ਯਕੀਨ ਇੱਥੇ ਆਉਂਦਾ ਜਦੋਂ ਕਿਤੇ ਗੱਲ ਹੋਵੇ ਜਦੋਂ ਮੱਥਾ ਟੇਕਣਾ ਬਾਬਾ ਭੋਲੇ ਦਾ ਨਾਮ ਬਾਬਾ ਭੋਲੇ ਨਾਲ ਤੁਸੀਂ ਨਾਂ ਲੈ ਕੇ ਠੀਕ ਹਾਂਜੀ ਅੰਕਲ ਜੀ ਇਸ ਸਥਾਨ ਤੇ ਤਾਂ ਇਸ ਸਥਾਨ ਤੇ ਜੀ ਜੇ ਇੱਕ ਚਲੋ ਕਈ ਬੰਦੇ ਨਹੀਂ ਸੱਚਾਈ ਮੰਨਦੇ ਜਾਂ ਗੱਲ ਤੇ ਮੈਂ ਝੂਠ ਤੋਂ ਜ਼ਿਆਦਾ ਇਹਨਾਂ ਦੀ ਮਿਹਰ ਹੋਈ ਮੈਂ ਕਦੀ ਝੂਠ ਨਹੀਂ ਬੋਲਦਾ ਠੀਕ ਹੈ ਜੀ ਸੱਚਾਈ ਦੇ ਰਹਿਣਾ ਬਹੁਤ ਜ਼ਿਆਦਾ ਠੀਕ ਹੈ ਨਾ ਕਿ ਨਾ ਹੀਰਾ ਫੇਰੀ ਨਾ ਕੋਈ ਚਲਾਕੀ ਆਉਂਦੀਆਂ ਸਭ ਕੁਛ ਆ ਅੱਛਾ ਜੀ ਪਰ ਇਹਨੀ ਮਿਹਰ ਪਾਤੀ ਨਹੀਂ ਕਰਨੀ ਠੀਕ ਹੈ ਜੀ ਨਹੀਂ ਕਰਦਾ ਕਿਸੇ ਨੇ ਠੀਕ ਹੈ ਜੀ ਜੇ ਕਹੇ ਕਰੂੰਗਾ ਨੁਕਸਾਨ ਮੇਰਾ ਘਾਟਾ ਸਹੀ ਹੈ ਜੀ ਇਸ ਕਰਕੇ ਨਹੀਂ ਕਰਦਾ ਮੈਨੂੰ ਪਤਾ ਹੈ ਇਸ ਗੱਲ ਦਾ ਠੀਕ ਹੈ ਜੀ ਇੱਥੇ ਸਾਡੇ ਉਹ ਜਗ੍ਹਾ ਦੇ ਪਹਿਲਾਂ ਇਹ ਖੂਹ ਵਾਲਿਆਂ ਨੇ ਸਾਡੇ ਕਮਰਾ ਹਾਲ ਪਾਇਆ ਮੁੰਡੇ ਨਾਲ ਇੰਗਲੈਂਡ 'ਚ ਸੀ ਅੱਛਾ ਜੀ ਬਾਅਦ 'ਚ ਉਦੋਂ ਫਿਰ ਮੇਰਾ ਭਰਾ ਆਇਆ ਜਦੋਂ ਅਸੀਂ ਖੰਡ ਪਾਠ ਅਸੀਂ ਕਰਾਇਆ ਸੀ ਇੱਥੇ ਉਦੋਂ ਤੰਬੂ ਲਾ ਕੇ ਕਰਾਇਆ ਸੀ ਮੇਰੀ ਸੁੱਖ 80 'ਚ ਮੰਡਵੇਜ ਨੂੰ ਗਿਆ ਸੀ ਠੀਕ ਹੈ ਜੀ ਉੱਥੇ ਸੁੱਖ ਚੁੱਕੀ ਸੀ ਵੀ ਮੇਰੇ 2 ਸਾਲ ਇੱਥੇ ਲੱਗ ਜਾਣ ਅੱਛਾ ਜੀ ਜਾ ਕੇ ਖੰਡ ਪਾਠ ਕਰਾਵਾਂ ਠੀਕ ਹੈ ਜੀ ਜੇ ਨਾ ਕਰਾਵਾਂ ਤਾਂ ਮੇਰਾ ਬਾਹਰਲਾ ਨਾ ਬਣੇ ਮੁੜ ਕੇ ਅੱਛਾ ਜੀ ਇਹ ਵੀ ਗੱਲ ਕਹੀ ਸੀ ਸਹੀ ਹੈ ਜੀ ਅੱਛਾ ਜੀ ਅਤੇ ਮੇਰੇ ਨਾਲ ਦੇ ਅਸੀਂ ਬਾਅਦ 'ਚ ਆਣ ਕੇ ਛੋਟੇ ਮੁਲਕਾਂ ਨੂੰ ਜਾਂਦੇ ਰਹੇ ਹਾਂ 80 'ਚ ਆਉਣ 82 'ਚ ਆ ਗਏ ਸੀ ਅੱਛਾ ਜੀ
ਛੋਟੇ ਮੁਲਕਾਂ ਨੂੰ ਬੜੀ ਟਰਾਈ ਕੀਤੀ ਦੋ ਤਿੰਨਾਂ ਨੂੰ ਠੀਕ ਹੈ ਜੀ ਦਿੱਲੀ ਮੋੜ ਲਿਆਉਂਦੇ ਸੀ ਨਾਲ ਹੀ ਚੜ ਜਾਂਦੇ ਅੱਛਾ ਜੀ ਚੜ ਨਹੀਂ ਦਿੱਤਾ ਠੀਕ ਹੈ ਜੀ ਫਿਰ 93 'ਚ ਮੇਰਾ ਭਰਾ ਉਦੋਂ ਫਿਰ 96 'ਚ ਭੇਜਿਆ ਉਹ 93 'ਚ ਆਇਆ ਫਿਰ ਉਹਦੇ ਆਏ ਤੇ ਅਸੀਂ ਤੰਬੂ ਲਾ ਕੇ ਖੰਡ ਪਟ ਕਰਾਏ ਉਦੋਂ ਕੁਛ ਨਹੀਂ ਸੀ ਦਰਾਖਤੇ ਸੀ ਇੱਥੇ ਸਾਰੇ ਠੀਕ ਹੈ ਜੀ ਅਤੇ ਉੱਧਰ ਅਸੀਂ ਜਗ੍ਹਾ ਜਿੱਥੇ ਹਾਲ ਆ ਉੱਥੇ ਅਸੀਂ ਤੰਬੂ ਲਾ ਕੇ ਕਰਾਇਆ ਸੀ ਅੱਛਾ ਜੀ ਬਾਅਦ 'ਚੋਂ 2 ਸਾਲਾਂ ਬਾਅਦ ਫਿਰ ਨਹੀਂ ਦੱਸਤਾ ਜੀ ਠੀਕ ਹੈ ਜੀ ਘਰ ਆਣ ਕੇ ਬੋਲ ਕੇ ਦੱਸਿਆ ਸੀ ਠੀਕ ਹੈ ਜੀ ਪਹਿਰਾ ਲੱਗ ਗਿਆ ਸੀ ਠੀਕ ਹੈ ਜੀ ਤੂੰ ਨਿਊਜ਼ੀਲੈਂਡ ਨੂੰ ਚੱਲਿਆ ਅੱਛਾ ਜੀ ਅੱਗੋਂ ਦੱਸਤਾ ਉਦੋਂ ਦੀ ਮਿਹਰ ਹੋ ਗਈ ਠੀਕ ਹੈ ਉਦੋਂ ਦੀ ਕਿਰਪਾ ਚੱਲ ਰਹੀ ਹੈ ਮਾਲਕ ਦੀ ਪੂਰੀ ਉਦੋਂ ਦੀ ਪੂਰੀ ਇੱਕ ਤਾਂ ਬੰਦੇ ਨੂੰ ਹੁੰਦਾ ਉੱਦਾਂ ਹੀ ਉੱਦਾਂ ਨਹੀਂ ਮੈਨੂੰ ਜਾਣੀ ਇੱਥੋਂ ਦੱਸਿਆ ਵੀ ਗੱਲਾਂ ਬਾਤਾਂ ਵੀ ਸਭ ਕੁਛ ਹੋਈਆਂ ਠੀਕ ਹੈ ਜੀ ਇਸ ਕਰਕੇ ਮੈਨੂੰ ਜਾਣੀ ਮਨ ਸਾਡਾ ਪੂਰਾ ਬਿਲਕੁਲ ਇੱਥੇ ਰਹਿੰਦਾ ਇੱਥੇ ਸ਼ਰਧਾ ਸਾਰੀ ਇੱਥੇ ਸਾਰੀ ਸਾਡੇ ਨਿਆਣਿਆਂ ਦੀ ਸ਼ਰਧਾ ਵੀ ਇੱਥੇ ਰਹਿੰਦੀ ਇੱਥੇ ਜੁੜੀ ਹੋਈ ਐਟੋਮੈਟ ਚਲੋ ਬਹੁਤ ਵਧੀਆ ਗੱਲ ਉਹਨੇ ਜਿੰਨਾ ਕੀਤਾ ਉਹਨੇ ਸਾਨੂੰ ਪਤਾ ਵੀ ਮੋਹਰੇ ਹੋ ਕੇ ਕਰਦੇ ਸਾਨੂੰ ਕਿਸੇ ਚੀਜ਼ ਤੋਂ ਡਰਦੇ ਹਾਂ ਅਸੀਂ ਡਰ ਤੋਂ ਚੱਕ ਦਿੰਦੇ ਹਾਂ ਠੀਕ ਹੈ ਜੀ ਧੰਨਵਾਦ ਜੀ ਚਲੋ ਬਹੁਤ ਵਧੀਆ ਬਹੁਤ ਚੰਗੀਆਂ ਚੀਜ਼ਾਂ ਕਈ ਵਾਰੀ ਅਸੀਂ ਉਦੋਂ ਬਿਜ਼ਨਸ ਵੀ ਲੈਂਦੇ ਹਾਂ ਜਿੱਦਾਂ ਦੂਰ ਨੇੜੇ ਹਾਂਜੀ ਮੈਂ ਸੋਚਦਾ ਹੁੰਦਾ ਵੀ ਨੇੜੇ ਲੈਣਾ 100 ਕਿਲੋਮੀਟਰ ਦੇ 200 ਕਿਲੋਮੀਟਰ ਤੇ ਜਿਹੜਾ ਜਾ ਕੇ ਮੁੜਿਆ ਵੀ ਦੋ 4 ਘੰਟਿਆਂ 'ਚ ਅਤੇ ਇੱਕ ਵਾਰੀ ਦੂਰ ਵੀ ਲਿਆ ਤਾਂ ਨਿਆਣੇ ਬਾਅਦ 'ਚ ਬੜੇ ਅਰਦਾਸ ਸੀ ਜਾਂ ਬਿਜ਼ਨਸ ਬਹੁਤ ਵਧੀਆ ਸੀ ਦੂਰ ਸੀ ਅੱਛਾ ਜੀ ਬੜੇ ਪਿਸਤੌਣ ਜਾਂ ਲੈਣਾ ਸੀ ਫਲਾਨਾ ਤੈਂਕੜਾ ਅੱਛਾ ਜੀ ਬਾਅਦ 'ਚ ਸਾਨੂੰ 6 ਮਹੀਨੇ ਬਾਅਦ 1.5 ਘੰਟੇ ਦੀ ਬਾਟ 'ਤੇ ਮਿਲ ਗਿਆ ਅੱਛਾ ਜੀ ਇਹ ਮਨ ਉੱਥੇ ਆ ਗਿਆ ਮੁੜ ਕੇ ਵਾਕਿਆ ਉਹ ਸਹੀ ਕਰਦੇ ਆ ਸਹੀ ਕਰਦੇ ਆ ਸਾਨੂੰ ਦੂਰ ਨਹੀਂ ਜਾਣ ਦੇਣਾ ਨੇੜੇ ਰੱਖਣਾ ਠੀਕ ਹੈ ਜੀ ਉਹ ਤੋਂ ਵੀ ਵਧੀਆ ਮਿਲ ਵਧੀਆ ਮਿਲ ਗਿਆ ਕਰਕੇ ਮਨ ਸਾਡਾ ਭਰੋਸਾ ਬਹੁਤ ਜ਼ਿਆਦਾ ਸਾਨੂੰ ਜ਼ਿਆਦਾ ਆਇਆ ਇੱਥੇ ਬਿਲਕੁਲ ਕਿਉਂ ਹਰਦਮ ਸੋਤਾ ਉੱਥੇ ਮੇਰੀ ਤਾਂ ਸੋਤਾ ਇੱਥੇ ਰਹਿੰਦੀ ਆ ਦੋ ਵੇਲੇ ਪਹੁੰਚਣਾ ਮੈਂ ਇੱਥੇ ਸਵੇਰ ਤਤਕਾਲਾ ਚਲੋ ਅਰਦਾਸ ਕਰਨੀ ਆ ਠੀਕ ਹੈ ਜੀ ਸਾਰੀ ਇੱਥੇ ਮੈਂ ਪਹੁੰਚਿਆ ਹੁੰਦਾ ਪਹੁੰਚੇ ਹੁੰਦੇ ਸਭ ਕੁਝ ਕਰਦਾ ਹੁੰਦਾ ਕਰਕੇ ਇੱਥੇ ਵੀ ਦੂਰ ਜਾਂਦਾ ਬਹੁਤ ਵਧੀਆ ਗੱਲ ਅੰਕਲ ਜਿੱਥੋਂ ਮਿਲਿਆ ਤਾਂ ਉਹਦੀ ਸੇਵਾ ਵੀ ਜ਼ਰੂਰ ਕਰਨੀ ਚਾਹੀਦੀ ਸੇਵਾ ਰਹਿੰਦੇ ਧਿਆਨ ਇੱਥੇ ਕੋਈ ਹੈ ਹੀ ਨਹੀਂ ਕਦੀ ਆ ਬਾਅਦ 'ਚ ਸਾਨੂੰ ਕਹੀਆਂ ਅਸੀਂ 3 ਕੁ ਬੰਦੇ 2 ਘੜੀ ਪਹਿਲਾਂ ਬੜੀ ਅਸੀਂ ਜਾਣੀ ਕੀਤੀ ਰਲ ਕੇ ਆ ਸਲਾਹ ਨਾਲ ਠੀਕ ਹੈ ਕਦੀ ਕਹੀਆਂ ਸਾਨੂੰ ਰੋਕਣਾ ਨਾ ਬਣਾਓ ਪੈਸੇ ਬਣਾਓ ਫਲਾਨਾ ਪਤਾ ਨਹੀਂ ਕਿੱਦਾਂ ਬਣ ਗਏ ਠੀਕ ਹੈ ਜੀ ਐਟੋਮੈਟਿਕ ਪੈਸੇ ਆ ਜਾਣੇ ਲੋਕਾਂ ਨੂੰ ਸੇਵਾ ਬਹੁਤ ਲੱਭ ਪਿਆ ਕਰਨ ਕਿਸੇ ਨੇ ਕੁਛ ਪਾ ਦੇਣਾ ਐਟੋ ਕਿਸੇ ਨੂੰ ਮੇਰੇ ਇੰਨਾ ਦਿਲ ਨਹੀਂ ਕਿਸੇ ਦਾ ਦਲੇਰ ਨਹੀਂ ਹੁਣ ਠੀਕ ਹੈ ਪਹਿਲਾਂ ਸੀ ਮਨਜ਼ੂਰੀ ਪਰ ਇਹ ਨਹੀਂ ਪਤਾ ਨਹੀਂ ਕੀ ਭਰਿਆ ਵਿੱਚ ਕੁਰਾ ਹੀ ਨਹੀਂ ਹੁੰਦਾ ਕਿ ਜੋ ਪੈਸੇ ਤੋਂ ਜਾਂ ਕਿਸੇ ਚੀਜ਼ ਤੋਂ ਨਹੀਂ ਇਹ ਤਾਂ ਬੰਦਾ ਛੱਡ ਹੋ ਜਾਂਦਾ ਕਿੰਨੇ ਕਿੰਨੇ ਪਹੁਆਂ ਦੇ ਪੈਸੇ ਲਾਤੇ ਸੱਚੀ ਗੱਲ ਸਕਦਾ ਹੀ ਨਹੀਂ ਮਨ 'ਚ ਚੱਲੀਏ ਪੈਰ ਵੱਲ ਮਾਰੀ ਗੇੜਾ ਅੰਕਲ ਜੀ ਹੋਰ ਆ ਜਾਓ ਇਹ ਕਰਕੇ ਸਾਡਾ ਮੇਨ ਚੀਜ਼ ਆਹ ਸਾਡਾ ਹੁੰਦਾ ਸੀ ਦੱਖਣਾ ਇੱਥੇ ਅੱਛਾ ਜੀ ਆ ਕੰਧ ਤੱਕ ਅੱਛਾ ਜੀ ਇਹ ਅਸੀਂ ਦੋਨੋਂ ਭਰਾਵਾਂ ਨੂੰ ਸੇਵਾ ਕਰ ਦਿੱਤੀ ਅੱਛਾ ਜੀ ਹਾਂ ਇੱਥੋਂ ਕੰਧ ਤੋਂ ਲਾ ਕੇ ਅੱਛਾ ਜੀ ਉਹ ਦੋ ਜਗ੍ਹਾ ਦਾ ਹੁੰਦਾ ਸੀ ਇੱਥੋਂ ਦੀ ਪੈਸਾ ਉਹਨੂੰ ਜਾਂਦਾ ਸੀ ਅੱਛਾ ਜੀ ਉਹ ਅਸੀਂ ਪੈਸਾ ਇਹਨਾਂ ਤੋਂ ਉਹਨਾਂ ਤੋਂ ਲੈ ਲਿਆ ਮੋਲਿਕ ਖੂਹ ਵਾਲਿਆਂ ਤੋਂ ਉੱਧਰੋਂ ਛੱਡ ਦਿੱਤਾ ਅੱਛਾ ਜੀ ਉਹ ਕੰਧ ਪਰੇ ਵੀ ਪਾਈਊਗਾ ਪਹਿਲਾਂ ਉਹਦੇ ਡਬਲ ਅੱਛਾ ਜੀ ਇਹਦੇ ਨਾਲ ਹੀ ਖੱਤਾ ਲੈਣ ਦੇ ਅਸੀਂ ਦੇਣ ਦਾ ਇੱਥੇ ਸਾਡਾ ਥੈਂ ਸੀਗਾ ਦਾਖਲਾ ਜੀ ਅੱਛਾ ਇਸੇ ਵਾਰ ਦਿੱਤਾ ਆਪਣੇ ਪਰਿਵਾਰ ਵੱਲੋਂ ਹੋਈ ਪਰਿਵਾਰ ਵੱਲੋਂ ਹੋਈ ਠੀਕ ਹੈ ਸਾਡਾ ਜੀ ਆ ਲਓ ਵੀ ਅੰਕਲ ਹੁਣ ਦਾ ਸਾਡਾ ਪਹਿਲੇ ਸਾਲ ਫੇ ਆਣ ਕੇ ਮੈਂ ਇਹ ਅੱਛਾ ਜੀ ਉਹਨੀ ਬਗੜਾ ਤੇ ਮੇਰੇ ਹੁੰਦੇ ਉੱਧਰ ਹੀ ਹੁੰਦਿਆਂ ਦੇ ਅਸੀਂ ਕਹਿਤਾ ਸੀ ਬਗੜਾ ਕਰ ਲਓ ਅੱਛਾ ਜੀ ਮੁੰਡੇ ਕਮੇਟੀ ਵਾਲਿਆਂ ਨੇ ਕਰ ਲਿਆ ਸੀ ਅੱਛਾ ਜੀ ਫੇ ਆਣ ਕੇ ਮੈਂ ਫੇ ਥੀਏਟਰ ਲਾਏ ਦਰਖਤ ਬਾਅਦ ਚ ਲਾਏ ਉਹਨੀ ਨੇ ਸਾਡੇ ਪਿੰਡ ਦਾ ਬੰਦਾ ਇੱਕ ਬਹੁਤ ਉਹ ਵੀ ਇਸ ਚੀਜ਼ਾਂ ਦਰਖਤ ਲਾਉਣ 'ਚ ਬਹੁਤ ਹੋਇਆ ਧਿਆਨ ਜ਼ਿਆਦਾ ਸੇਵਾ ਕਰਦਾ ਅੱਛਾ ਜੀ ਉਹਨਾਂ ਬੋਰਡ ਆਹ ਦਰਖਤ ਅੱਛਾ ਚੰਗੇ ਚੰਗੇ ਜਿਹੜੇ ਆ ਵਿੱਚ ਵਧੀਆ ਦਰਖਤ ਹੈ ਉਹ ਬੰਦੇ ਸਾਡੇ ਪਿੰਡ ਦੇ ਲਾਏ ਹੋ ਆ ਅੱਛਾ ਜੀ ਉਹ ਹੋਰ ਪਿੰਡਾਂ 'ਚ ਬਹੁਤ ਲਾਉਂਦਾ ਬਹੁਤ ਸੇਵਾ ਕਰਦਾ ਬਸ ਵਧੀਆ ਗੱਲ ਆ ਜਦੋਂ ਕੋਈ ਪਸ਼ੂ ਦਾ ਮੇਲਾ ਹੁੰਦਾ ਥੋੜ੍ਹੇ ਪਸ਼ੂਆਂ ਨੂੰ ਵੀ ਥੋੜ੍ਹਾ ਜਿਹਾ ਚੈਨ ਜਿਹਾ ਹਾਂ ਦੇ ਲੱਗ ਦਰਾਤ ਤੇ ਸਾਡੇ ਹੁਣ ਜਤਵਾ ਨੂੰ ਵੀ ਹੋ ਜਾਣਾ ਸਾਨੂੰ ਇੱਥੇ ਕੋ ਮਹਿਸੂਸ ਥੋੜ੍ਹਾ ਮਹਿਸੂਸ ਨਹੀਂ ਹੁੰਦਾ ਆਲੇ ਦੁਆਲੇ ਠੰਡੀ ਹਵਾ ਆਉਂਦੀ ਆ ਦੇ ਤਾਂ ਹੁਣ ਪੈਰ ਚੱਲਦੇ ਹੁਣ ਠੰਡੀ ਹਵਾ ਆਉਂਦੀ ਆ ਹਾਂਜੀ ਹਾਂਜੀ ਇਦਾਂ ਪੈੜਾਂ ਦੇ ਦੁਆਲੇ ਹੋਵੇ ਫੇਰ ਤਵੈਰਾ ਵੀ ਕੋਈ ਮਹਿਸੂਸ ਨਹੀਂ ਹੁੰਦਾ ਬਾਅਦ 'ਚ ਧੁੱਪ ਚੱਲ ਜਾ ਚੱਲਦੇ ਤੇ ਨਾ ਧੁੱਪ ਲੱਗੇ ਚਾਂਦ ਸੂ ਜੱਟਾਂ ਵੀ ਅਸੀਂ ਦੇਖਿਆ ਵਾ ਤਾਂ ਉਹ ਵੀ ਤਕਰੀਬਨ ਦਰਖਤਾਂ ਦੀ ਸਾਰੀ ਕਵਰ ਹੀ ਆ ਜੀ ਤਕਰੀਬਨ ਉੱਥੇ ਵੀ ਕਾਫੀ ਪੈੜਾਂ ਦੇਖੀਆਂ ਜਿਹੜੇ ਚਾਰੇ ਤਵਾਰੇ ਦਰਖਤ ਲਾਏ ਹੋ ਆ ਜੀ ਦਰਖਤ ਜੋ ਵਧੀਆ ਗੱਲ ਆ ਜੀ ਜ਼ਰੂਰੀ ਹੈ ਦਰਖਤ ਉਦਣ ਵੀ ਹੁਣ ਮੀਰ ਇੱਥੇ ਆਪਣੇ ਵੀਰ ਪਿੰਡ ਵੀ ਦਰਖਤ ਸੀ ਹਾਂਜੀ ਹਾਂਜੀ ਛੱਡਦੇ ਪਸ਼ੂਆਂ ਨੂੰ ਕੋਈ ਮਹਿਸੂਸ ਹੀ ਨਹੀਂ ਸੀ ਹਾਂਜੀ ਹਾਂਜੀ ਧੁੱਪ 'ਚ ਵੀ ਚੱਲੇ ਆ ਧੁੱਪ 'ਚ ਵੀ ਚੱਲੀ ਜਾਂਦੇ ਸੀ ਹਾਂਜੀ ਹਾਂਜੀ ਤੇ ਇੱਥੇ ਜਿਹੜਾ ਮੇਲਾ ਅੰਕਲ ਫਿਰ ਹਰ ਸਾਲ ਫਿਰ ਇਹ ਮੇਲਾ ਕਰਾਉਂਦੇ ਇੱਥੇ ਰਲ ਕੇ ਠੀਕ ਹੈ ਪਰ ਇੱਦਾਂ ਚਲੋ ਸੇਵਾ ਵੀ ਚਲੋ ਜਿੱਦਾਂ ਤੇ ਪਰ ਮੈਂ ਅੱਜ ਤੱਕ ਇੱਦਾਂ ਇਕੱਲੇ ਨੇ ਨਾਂ ਨਹੀਂ ਮੈਂ ਕਿਹਾ ਵੀ ਮੇਰਾ ਨਾਮ ਲਿਆ ਕਰੋ ਠੀਕ ਹੈ ਮੈਂ ਸਾਰੇ ਜੋੜ ਕੇ ਸਹਿਯੋਗ ਨਾਲ ਹੀ ਜਾਣਗੇ ਜੋ ਨਾਲ ਜੋੜ ਕੇ ਰੱਖਦਾ ਜੋੜ ਕੇ ਰੱਖਦੇ ਵੀ ਕਰਾਉਣ ਨੂੰ ਤਾਂ ਮੈਂ ਇਕੱਲਾ ਵੀ ਕਰਾਦਾ ਨਹੀਂ ਬਿਲਕੁਲ ਜੀ ਬਿਲਕੁਲ ਮੈਂ ਇਕੱਲੇ ਨਹੀਂ ਇਦਾਂ ਕਰਾਉਂਦਾ ਬਿਲਕੁਲ ਜੇ ਇਕੱਲੇ ਨੇ ਕਰੇ ਤਾਂ 100 ਗੱਲਾਂ ਕਰਨ ਕਿਹਨਾਂ ਲੈ ਭਾਈ ਉਹਦੀਆਂ ਆ ਉਹਨਾਂ ਉਹੀ ਕਰਾਉਂਦਾ ਕਈਆਂ ਨੇ ਵੀ ਮੂੰਹ ਗੁੱਸਾ ਕਹਾ ਮੈਂ ਹਰੇਕ ਬੰਦੇ ਨੂੰ ਪਿੰਡ ਦੇ ਨੂੰ ਨਾਲ ਰੱਖਦਾ ਠੀਕ ਹੈ ਵੀ ਨਾਲ ਇਕੱਠੇ ਹੋ ਕੇ ਕਰਾਈਏ
ਬਾਕੀ ਕਰੀਦਾ ਅਸੀਂ ਆਪ ਹੀ ਜੋ ਮੈਂ ਕਰਨਾ ਕਹਿ ਦੀਦਾ ਵੀ ਆਹ ਕਰ ਲਈ ਆਹ ਕਰ ਲਈ ਕਹਿੰਦੇ ਕਰ ਲਓ ਨਹੀਂ ਪਰ ਨਾਲ ਰੱਖੀਦਾ ਜ਼ਰੂਰ ਚਾਹੇ ਦੋ ਧੜੇ ਦਾ ਪਿੰਡ ਜਾਮ ਹੀ ਹੁੰਦੇ ਆਵੇਂ ਉਹ ਤਾਂ ਹਰ ਇੱਕ ਦੇ ਹੈਗੇ ਮੈਨੂੰ ਇਦਾਂ ਦਾ ਨਹੀਂ ਜਿਹੜਾ ਮਰਜ਼ੀ ਧੜਾ ਹੋਵੇ ਆਪਾਂ ਸਾਰੇ ਪਾਸੇ ਇੱਕੋ ਜਿਹਾ ਮਿਹਨਤ ਫਿਰ ਅੰਕਲ ਫਿਰ ਇੱਥੇ ਸਵੇਰੇ ਸ਼ਾਮ ਕਰਾਉਂਦੇ ਜੀ ਫਿਰ ਨਹੀਂ ਸਵੇਰ ਨੂੰ ਹੀ ਆਈਦਾ ਅੱਛਾ ਜੀ ਦੋ ਟਾਈਮ ਤਾਂ ਨਹੀਂ ਦੋ ਟਾਈਮ ਸਵੇਰ ਦੇ ਸਮੇਂ ਹਾਂ ਸਵੇਰ ਦੇ 8-9 ਵਜੇ ਚਲੋ 8 ਵਜੇ ਆ ਜਾਈਏ ਚਾਹ ਚੂ ਪੀ ਕੇ ਠੀਕ ਹੈ ਜੀ ਕਿਤੇ ਕਮਾਲ ਜਿਹੜੀ ਕਈ ਗੱਡੀ ਹੱਕ ਲਈ ਦੇ ਉਹ ਗਾਂਹ ਨੂੰ ਸੜ ਕੇ ਇੱਕ ਗੱਡੀ ਹੱਕੀਦਾ ਜ਼ਿਆਦਾ ਅੱਛਾ ਜੀ ਉਹ ਗੱਡੀ ਜੋੜ ਲਈਦਾ ਬਾਕੀਆਂ ਨੂੰ ਇੱਥੇ ਹੱਡ ਜੋੜ ਲਈਦਾ ਗੱਡੀ ਫਿਰ ਹੁਣ ਉੱਥੇ ਆਪਣੇ ਉੱਥੇ ਹੈਗੀ ਹੈਗੀ ਠੀਕ ਹੈ ਚਲੀਏ ਫਿਰ ਅੰਕਲ ਉੱਥੇ ਮਾਰੀਏ ਚਲੋ ਇਹ ਅੰਕਲ ਜੀ ਆਪਣੇ ਪਿੰਡ ਦਾ ਅੱਡਾ ਹੈ ਬੋਰਡ ਦਾ ਚੰਗਾ ਭਾਰਾ ਵਾ ਅੰਕਲ ਜੀ ਹੈਗਾ ਟਰੱਕ ਬੋਰਡ ਦਾ ਉਹਦੀ ਬੰਦੇ ਨੇ ਲਾਈ ਹੋਇਆ ਜੇ ਨਹੀਂ ਜਿੱਦੋਂ ਗੱਲ ਕਰਦੇ ਜਿਹੜੀ ਤੁਸੀਂ ਉੱਥੇ ਕਹਿੰਦੇ ਉਹ ਦਰਖਤ ਲਾਇਆ ਉਹਨੇ ਆਹ ਦਰਖਤ ਤੋੜ ਲਾਇਆ ਅੱਛਾ ਹਾਂ ਇਹ ਤਾਂ ਨੋ ਹਾਂਜੀ ਅੰਕਲ ਜੀ ਆਪਣਾ ਰਵੀਦਾਸ ਗੁਰਦੁਆਰਾ ਰਵੀਦਾਸ ਇੱਥੇ ਰੁਕੇ ਬਣਾਈ ਹੈ ਗੁਰਦੁਆਰਾ ਸਾਹਿਬ ਵੀ ਵਧੀਆ ਬਣਾਇਆ ਵਾ ਜੀ ਇੱਥੇ ਅੱਛਾ ਬਹੁਤ ਵਧੀਆ ਗੱਲ ਆ ਜੀ ਇੱਥੇ ਬਾਹਰ ਮੈਂ ਬਹਿਣ ਰਿਹਾ ਸੀ ਅੱਛਾ ਜੀ ਇਹ ਵੀ ਮੈਂ ਕਿਹਾ ਨਾ ਸਾਡਾ ਜਿਹੜੇ ਮਨਾਂ 'ਚ ਪੁਰਾਣੇ ਸ਼ੌਂਕ ਨਹੀਂ ਜਾਂਦੇ ਹੈ ਪੁਰਾਣੀਆਂ ਹਾਂਜੀ ਪਿੰਡ 'ਚ ਰਹਿਣਾ ਹਾਂਜੀ ਨਹੀਂ ਤਾਂ ਲੋਕ ਹੁਣ ਆਮ ਬੰਦੇ ਬਾਹਰੋਂ ਬਾਹਰਲੇ ਸ਼ਹਿਰਾਂ 'ਚ ਕੁੱਟੀਆਂ ਲੈਣ ਲੱਗ ਪਏ ਹਾਂਜੀ ਹਾਂਜੀ ਕਹਿੰਦੇ ਪਿੰਡਾਂ 'ਚ ਕੀ ਕਰਨਾ ਐਵੇਂ ਗਰਮੀਆਂ 'ਚ ਬੁਲਾਉਂਦੀਆਂ 'ਚ ਇੱਦਾਂ ਸੋਚਣ ਮੈਂ ਕਿਹਾ ਨਾ ਰਹਿਣਾ ਪਿੰਡ 'ਚ ਹੀ ਹੈ ਰਹਿਣਾ ਵੀ ਗੱਬੇ ਉੱਥੇ ਹੱਡ ਤਾਂ ਹੁਣ ਮੈਂ ਲੋ ਵੀ ਸੱਜਣੋ ਮਿੱਤਰੋ ਹੁਣ ਅਸੀਂ ਪਹੁੰਚ ਗਏ ਅੰਕਲ ਉਹਨਾਂ ਦੀ ਹਵੇਲੀ ਅਤੇ ਜਿੱਥੇ ਅੰਕਲ ਹੁਣੀ ਹੁਣ ਆਪਣੇ ਬਲਦ ਰੱਖੇ ਹੋਏ ਆ ਜੀ ਅਤੇ ਅੰਕਲ ਜੀ ਆਓ ਜਰਾ ਲਾਗੇ ਅਤੇ ਇਹ ਬਲਦ ਦੀ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ ਅਤੇ ਇਹ ਬਲਦ ਨੂੰ ਲੈ ਕੇ ਜਾਂਦੇ ਹੋ ਜੀ ਖੇਡ ਮੇਲਿਆਂ 'ਚ ਹੁਣ ਗਏ ਹਾਂ 2-3 ਕੁ ਮੇਲੇ ਅੱਛਾ ਪਰ ਐਤਕੀ ਮੇਲੇ ਵਧੀਆ ਚੱਲਿਆ ਅੱਛਾ ਜੀ ਦੇਖੋ ਮੈਂ ਤਾਂ ਬਹੁਤ ਆ ਬਈ ਚਲੋ ਵਧੀਆ ਠੀਕ ਹੈ ਜੀ ਕਿਹੜੇ ਮੇਲੇ 'ਚ ਜੋੜਿਆ ਲਗਭਗ ਇਹ ਉਦਣ ਜੋੜਿਆ ਇੱਥੇ ਆਪਣੇ ਵੀਰ ਪਿੰਡ ਅੱਛਾ ਜੀ ਉਹ ਸੱਤੇ ਨਾਲ ਜੋੜਿਆ ਇਸ ਤਰ੍ਹਾਂ ਜਗਤਪੁਰੀ ਨਾਲ ਠੀਕ ਹੈ ਜੀ ਤਾਂ ਵਧੀਆ ਚੱਲ ਗਿਆ ਵਧੀਆ ਬਹੁਤ ਸੋਹਣੀ ਜੋੜੀ ਚੱਲੀ ਭੱਜੀ ਹੈ ਜੀ ਹੁਣ ਮੈਂ ਤੇ ਆਵੇ ਇੱਕ ਮੇਲਾ ਛੱਡ ਕੇ ਉਹ ਤੋਂ ਬਾਅਦ ਫਿਰ ਟੋਫੀ ਨਾਲ ਜੋੜ ਕੇ ਦੇਖ ਟੋਫੀ ਨਾਲ ਘਰ ਦੀ ਜੋੜੀ ਜੋੜ ਕੇ ਦੇਖੂਗੇ ਹੈ ਠੀਕ ਹੈ ਜੀ ਕੋਈ ਹੇਠਲਾ ਬੋਲਦੇ ਨਹੀਂ ਹਾਲੇ ਕਰਕੇ ਜੀ 2 ਸਾਲ ਹੀ ਹੋ ਗਏ ਹੇਠਲਾ ਬੋਲਦੇ ਨਹੀਂ ਸੂਤ ਆਉਂਦਾ ਕੰਮ ਹਾਂਜੀ ਹਾਂਜੀ ਤੇ ਬਦਲੀ ਛੱਲੀ ਤਾਂ ਹੀ ਕਰੀ ਜਾਂਦਾ ਹਾਂਜੀ ਹਾਂਜੀ ਹਾਲੇ ਸੂਤ ਨਹੀਂ ਆਉਂਦਾ ਦੇਖੋ ਮੈਂ ਤੇ ਆਵੇ ਹੇਠਾਂ ਇਹ ਚੱਲੂਗਾ ਠੀਕ ਹੈ ਠੀਕ ਪੂਰਾ ਤੇ ਇਹ ਬੋਲ ਦੀ ਗੱਲ ਕਰੀ ਅੰਕਲ ਜੀ ਇਹ ਵਾਲਾ ਇਹ ਲਿਆ ਹੁਣ ਇਹ ਵੀ ਹੁਣੇ ਲਿਆ ਥੋੜਾ ਚਿਰ ਅੱਛਾ ਜੀ ਇਹ ਚੱਲ ਲੈਂਦਾ ਦੋਨੀ ਪਾਸੀ ਥੱਲੇ ਵਾਲੇ ਪਾਸੇ ਜੋੜਦੇ ਕਿ ਉੱਪਰ ਵਾਲੇ ਥੱਲੇ ਵੀ ਜੋੜ ਲੈਨੇ ਉੱਪਰ ਵੀ ਜੋੜ ਲੈਨੇ ਪਰ ਉੱਪਰ ਜ਼ਿਆਦਾ ਆ ਠੀਕ ਹੈ ਜੀ ਥੱਲੇ ਅਸੀਂ ਉਦਣ ਮੇਲੇ ਜੋੜਨ ਲੱਗੇ ਸੀ ਉਦਣ ਕੁਛ ਤੇਜ਼ੀ 'ਚ ਕਰਦਾ ਸੀ ਕਿੱਦਣ ਵੀਰ ਪਿੰਡ ਨਹੀਂ ਉੱਥੇ ਆਪਣੇ ਮਾਲਕੀ ਉਦਣ ਹੈਗੇ ਤੇ ਥੱਲੇ ਕਰੀਏ ਅੱਛਾ ਜੀ ਤੇ ਇਹ ਉੱਪਰ ਵੀ ਚੱਲ ਲੈਂਦਾ ਹਾਂ ਬੱਚਾ ਠੀਕ ਹੈ ਤੇ ਜਿਹੜਾ ਉਦਣ ਜਗਤਪੁਰੀ ਨਾਲ ਜੋੜਿਆ ਸੀ ਹੈਗਾ ਇਹ ਉੱਪਰ ਜੋੜਿਆ ਸੀ ਕਿ ਥੱਲੇ ਜੋੜਿਆ ਸੀ ਥੱਲੇ ਜੋੜਿਆ ਥੱਲੇ ਜੋੜਿਆ ਸੀ ਠੀਕ ਹੈ ਜੀ ਇਹ ਉੱਪਰ ਵੀ ਨੱਠ ਲੈਂਦਾ ਇੱਥੇ ਪਿੰਡ ਅਸੀਂ ਉੱਪਰ ਜੋੜਦੇ ਨੇ ਸਾਰਿਆਂ ਦੇ ਠੀਕ ਹੈ ਵਧੀਆ ਨੱਠਦਾ ਸੀ ਚੱਲ ਉਹਦੇ ਉੱਤੇ ਜੋੜਦੇ ਹਾਂ ਠੀਕ ਹੈ ਉਹ ਏਡਾ ਉਦਣ ਤੇਜ਼ੀ ਜੀ ਕਰਦਾ ਫਿਰ ਜੁੜਦਾ ਨਹੀਂ ਸੀ ਤਾਂ ਫਿਰ ਅਸੀਂ ਕਿ ਚੱਲ ਉਹ ਨਹੀਂ ਕਰ ਲਾ ਹੇਠਾਂ ਠੀਕ ਹੈ ਜੀ ਫਿਰ ਵੀ ਚਲੋ ਵਧੀਆ ਚੱਲ ਗਿਆ ਸੀ ਆਹ ਬੋਲਦ ਜੀ ਅੰਕਲ ਆਪਾਂ ਗੱਲ ਕਰੀਏ ਇਹ ਤਾਂ ਉਹ ਬੱਗਾ ਬੋਲਦ ਅੱਛਾ ਜੀ ਇਹ ਤਾਂ ਜਿੰਨਾ ਮਰਜ਼ੀ ਜੋੜ ਲਓ ਇਹ ਤਾਂ ਤਕਰੀਬਨ ਵਧੀਆ ਆ ਅੱਛਾ ਜੀ ਇੱਧਰ ਇਸ ਬੋਲ ਆਹ ਲਿਆਂਦਾ ਹੁਣ ਬੱਚਾ ਹੀ ਨਵਾਂ ਅੱਛਾ ਜੀ ਦਿਖਾਣਾ ਤੇ ਹੋ ਜਾ ਲੱਗ ਗਿਆ ਹੋ ਜਾ ਇਹ ਲਿਆਂਦਾ ਨਵਾਂ ਅੱਛਾ ਜੀ ਸੁਣੋ ਇਹ ਬਦਲੀ ਕੀਤਾ ਹੁਣ ਅੱਛਾ ਜੀ ਇਹ ਪਹਿਲਾਂ ਢੇਸੀਆਂ ਤੋਂ ਇੱਕ ਬੋਛਾ ਹੋ ਜਾਂਦਾ ਉਹਦੇ ਬੱਟੇ ਵੀ ਇੱਕਦਮ ਇੱਕ ਦਿਹਾੜੀ 'ਚ ਬਦਲ ਲਿਆ ਅੱਛਾ ਜੀ ਪਰ ਇੱਦਾਂ ਵੀ 3-4 ਮਿੰਟ ਹੇਠਾਂ ਤਾਂ ਸ਼ੱਕ ਟੋਫੀ ਦੇ ਜੋੜਿਆ ਜਿਹਦੇ ਮਰਜ਼ੀ ਜੋੜ ਲਈ ਜੀ ਅੱਛਾ ਜੀ ਅਤੇ ਰੱਸਾ ਫੜ ਕੇ ਠੀਕ ਹੈ ਜੀ ਚੱਲਦਾ ਇਹ ਕਿੱਥੋਂ ਲਿਆ ਇਹ ਕਿੱਥੋਂ ਲਿਆਂਦਾ ਅੰਕਲ ਜੀ ਜਸਵਿੰਦਰ ਤੋਂ ਜਸਵਿੰਦਰ ਢੇਸੀਆਂ ਹਾਂ ਉਹ ਕੋ ਨਹੀਂ ਉਹ ਤੋਂ ਪਰੂ ਬੱਚਾ ਲਿਆ ਸੀ ਉਹਨੇ ਬਟਾਈ ਕਰ ਲਿਆ ਮੈਂ ਠੀਕ ਹੈ ਜੀ ਸੁਖਵਿੰਦਰ ਕਹਿੰਦਾ ਟੀਸੀ ਵਾਲਾ ਹਾਂ ਕਾਨੀ ਟੀਸੀ ਵਾਲਾ ਸੁਖਵਿੰਦਰ ਜਿਹੜੇ ਹੱਕਦੇ ਆ ਆਪਣੇ ਠੀਕ ਹੈ ਜੀ ਠੀਕ ਉਹ ਕਹਿੰਦਾ ਉਹ ਵੀ ਮੈਂ ਜਿਹੜਾ ਜਿਹੜਾ ਪ੍ਰੇਮ ਹੈ ਆਪਾਂ ਨੂੰ ਠੀਕ ਹੈ ਜੀ ਉਹ ਵੀ ਪਰਿਵਾਰ ਕਾ ਵੀ ਉਹ ਕਹਿੰਦਾ ਚੱਲ ਵਧੀਆ ਪ੍ਰੇਮ ਹੈ ਆਪਾਂ ਨੂੰ ਕਾਫੀ ਲੰਬੇ ਸਮੇਂ ਤੋਂ ਯਾਨੀ ਕਿ ਠੀਕ ਉਹ ਕਹਿੰਦਾ ਲੈ ਜਾ ਜੇ ਤੇ ਇਹ ਲੈ ਜਾਣਾ ਇਹ ਲੈ ਜਾ ਇਹ ਛੱਡ ਜਾ ਠੀਕ ਹੈ ਜੀ ਉਹਨਾਂ ਗੱਲੇ ਨਹੀਂ ਕੋਈ ਕਹੀ ਮੈਂ ਯਾਰ ਆ ਦੇ ਬੱਟੇ ਉਹ ਸਾਲ ਭਰ ਉਦਾਂ ਤਕੜਾ ਹੀ ਕਾਇਮ ਸੀ ਅੱਛਾ ਜੀ ਤੇ ਵਧੀਆ ਬੱਚਾ ਸੀ ਉਹ ਵੀ ਠੀਕ ਨਹੀਂ ਸੀ ਵੀ ਕੋਈ ਕਮੀ ਸੀ ਕਮੀ ਪੇਛੀ ਸੀ ਉਦਾਂ ਜਿੱਦਾਂ ਬੱਗਾ ਰੰਗ ਦੇਖ ਕੇ
ਠੀਕ ਹੈ ਪਸੰਦ ਆ ਗਿਆ ਪਸੰਦ ਆ ਗਿਆ ਮੈਂ ਕਿਹਾ ਯਾਰ ਆ ਬੱਚਾ ਦੇ ਦੇ ਚੱਲ ਅੱਛਾ ਜੀ ਉਹ ਕਹਿੰਦਾ ਨਹੀਂ ਲੈ ਜਾ ਛੱਡਿਆ ਹੀ ਲੈ ਹਾਲੇ ਜੋੜਿਆ ਤਾਂ ਨਹੀਂ ਹੁਣ ਲਗਭਗ ਇਹ ਨਹੀਂ ਮੇਲੇ ਨਹੀਂ ਲੰਘ ਜਾਂਦੇ ਅੱਛਾ ਪਰ ਇੱਥੇ ਜੋੜਦੇ ਆ ਤਿੰਨ ਮਿੰਟ ਤਾਂ ਕਹਿੰਦਾ ਛੱਤ ਪੂਰੀ ਕਰ ਜਾਂਦਾ ਪੂਰੀ ਤਿੰਨ ਮਿੰਟ ਤਾਂ ਪਟਾਕੇ ਪਾਉਂਦਾ ਪੂਰੇ ਅੱਛਾ ਜੀ ਅਤੇ ਬਾਕੀ ਹੁਣ ਮੇਲੇ ਲਾਂਭਲੀ ਪੈੜੇ ਕੱਢਾਂਗੇ ਕਿੱਦਾਂ ਕਰਦਾ ਚਲੋ ਹਾਂ ਸੱਠਾ ਗੇੜਿਆਂ ਨੂੰ ਤਾਂ ਮੈਂ ਤਾਂ ਆਵੇ ਹੀ ਠੀਕ ਆ ਜੀ ਨੇੜੇ ਲਿਜਾਓ ਨੇੜੇ ਲਿਜਾਊਂ ਕਿਉਂ ਤਿੰਨ ਮਿੰਟ ਬਹੁਤ ਜ਼ੋਰ ਨਾਲ ਆ ਜਾਂਦਾ ਠੀਕ ਹੈ ਜੀ ਮਗਰੋਂ ਜਦੋਂ ਮਿੰਟ ਖੰਡ ਹੌਲੀ ਵੀ ਪਸ਼ੂ ਹੋ ਜਾਵੇ ਤਾਂ ਅੱਗੇ ਪਹੁੰਚ ਹੀ ਜਾਂਦਾ ਹਾਂਜੀ ਹਾਂਜੀ ਹਾਂ ਲਾ ਦੂਗਾ ਐਤਕੀ ਸਿਆਲਾਂ ਨੂੰ ਠੀਕ ਹੈ ਜੀ ਤੇ ਮੈਂ ਤਾਂ ਬੜੀ ਆ ਬਾਕੀ ਠੀਕ ਕਿਸਮਤਾਂ ਅੱਛਾ ਠੀਕ ਇਹਦਾ ਕਿਸਮਤ ਦੇ ਕਹਿੰਦੇ ਹੁੰਦੇ ਜੋ ਪੈਰ 'ਚ ਗਿਆ ਦੇ ਬਹੁ ਨੱਠਿਆਂ ਦੇ ਪਤਾ ਲੱਗਦਾ ਬਾਹਰੋਂ ਤਾਂ ਬੰਦਾ ਹਾਂਜੀ ਹਾਂਜੀ ਕਈ ਹਰੇਕ ਬੰਦੇ ਨੇ ਸੋਚਿਆ ਹੁੰਦਾ ਯਾਰ ਅੱਜ ਪਿੰਡ ਵਾਲੇ ਨੱਠਦੇ ਵੀ ਜ਼ਿਆਦਾ ਹੁੰਦੇ ਜ਼ਿਆਦਾ ਹੁੰਦੇ ਪਤਾ ਤਾਂ ਬਾਹਰੇ ਲੱਗਦਾ ਬਾਹਰ ਜਾ ਕੇ ਕਬੱਡੀ ਪਿੰਡ ਰੇਕ ਹੀ ਖੇਲਦਾ ਜਦੋਂ ਬਾਹਰ ਖੇਡੇ ਤਾਂ ਕੰਬੀ ਜਾਂਦਾ ਰਹਿੰਦਾ ਸਰੀਰ ਉਹ ਜਿਹਾ ਪਸ਼ੂ ਦਾ ਵੀ ਉਹ ਹੀ ਆ ਹਾਂਜੀ ਬਿਲਕੁਲ ਜੀ ਬਿਲਕੁਲ ਪਸ਼ੂ ਵੀ ਬਾਹਰ ਜਾ ਕੇ ਡਰ ਜਾਂਦਾ ਜਾਂ ਡਰ ਜਾਊ ਹਾਂਜੀ ਹਾਂਜੀ ਜਾਂ ਖੜਾ ਹੋ ਜੂ ਹਾਂਜੀ ਹਾਂਜੀ ਇਦਾਂ ਹੋ ਜਾਂਦਾ ਫਰਕ ਪੈਂਦਾ ਲਓ ਵੀਰੋ ਹੁਣ ਤੁਹਾਨੂੰ ਅਸੀਂ ਹਾਲਟ ਦੌੜ ਦਾ ਮੌਜੂਦਾ ਸਮੇਂ ਦੇ ਵਿੱਚ ਜਿਹੜਾ ਹਾਲਟ ਦੌੜ ਦਾ ਸਭ ਤੋਂ ਮਹਿੰਗਾ ਬਲਦ ਖਰੀਦਿਆ ਅੰਕਲ ਹੁਣੀ ਉਹਦੇ ਦਰਸ਼ਨ ਦੇ ਦਾਰੇ ਤੁਹਾਨੂੰ ਹੁਣ ਕਰਾਉਣ ਜਾ ਰਹੇ ਹਾਂ ਜੀ ਅਤੇ ਟੋਫੀ ਬੋਲ ਮਾਰੋ ਵੀਰੋ ਕੈਮਰਾ ਮਾੜਾ ਜਿਹਾ ਹੋ ਲੱਗ ਗਿਆ ਇੱਧਰ ਨੂੰ ਘੁਮਾ ਲਓ ਜਾਂ ਹਾਂ ਤਾਰ ਛੱਡ ਦਿਓ ਅੰਕਲ ਜੀ ਤਾਰ ਛੱਡ ਦਿਓ ਬਿਸ਼ੱਕ ਪਿੱਛੇ ਰਹੇ ਸੀ ਲਓ ਵੀ ਵੀਰੋ ਇੱਥੇ ਗਾ ਸੁਣ ਜਰਾ ਇੱਥੇ ਕੇ ਲਿਆਓ ਅੱਗੇ ਲਿਆਓ ਅੰਕਲ ਜੀ ਤੁਹਾਨੂੰ ਚੱਕ ਡਰੀ ਜਾਂਦਾ ਹਾਂਜੀ ਹਾਂਜੀ ਲਓ ਵੀ ਵੀਰੋ ਦਰਸ਼ਨ ਕਰੋ ਵੀ ਟੋਫੀ ਬੋਲ ਦੇ ਹੈਂ ਪਤਾ ਹੀ ਆ ਦਿਖਦੇ ਸਾਰੇ ਪਤਾ ਸਭ ਨੂੰ ਅੰਕਲ ਜੀ ਹੈ ਬਿਲਕੁਲ ਜੀ ਬਿਲਕੁਲ ਸਟਾਰ ਬੋਲਦਾ ਜੀ ਤੁਹਾਡਾ ਪਤਾ ਹੀ ਆ ਵਾਹਿਗੁਰੂ ਕਿਰਪਾ ਕਰੇ ਅਤੇ ਦੇਖੋ ਅੰਕਲ ਹੁਣੀ ਵੀ ਆ ਵੀ ਸ਼ੌਂਕੀ ਜੱਟ ਅੰਕਲ ਇਹਨੂੰ ਕੀ ਕਹਿੰਦੇ ਉੱਪਰ ਜਿਹੜਾ ਪਾਏ ਮੱਥੇ 'ਤੇ ਬਈ ਮੈਂ ਛੇਤੀ ਕਿਤੇ ਤਾਂ ਪੜਿਆ ਨਹੀਂ ਅੱਛਾ ਜੀ ਨਹੀਂ ਇੱਦਾਂ ਹੀ ਲੈ ਜਾਈਦਾ ਜੋ ਲਾਤਾ ਅੱਛਾ ਜੀ ਇਹਦੇ ਹੁਣ ਲਿਖਿਆ ਤਾਂ ਪਤਾ ਨਹੀਂ ਚੌਂਕੀ ਜੱਟ ਇਹਨੂੰ ਕਹਿੰਦੇ ਕੀ ਜਿਹੜਾ ਉੱਪਰ ਹੈ ਚਮੁੱਟਾ ਕਹਿੰਦੇ ਆ ਜੀ ਇਹਨੂੰ ਚਮੁੱਟਾ ਅੱਛਾ ਚਮੁੱਟਾ ਕਹਿੰਦੇ ਆ ਠੀਕ ਅੱਛਾ ਇਹਨੂੰ ਤਾਂ ਕਹਿੰਦੇ ਇਹਨੂੰ ਚਮੁੱਟਾ ਕਹਿੰਦੇ ਅੱਛਾ ਚਮੁੱਟਾ ਕਹਿੰਦੇ ਆ ਇਹ ਆਪ ਆਇਆ ਜੀ ਪਹਿਲਾਂ ਹੀ ਪਾਇਆ ਹੋਇਆ ਸਿੱਧੇ ਨਹੀਂ ਨਹੀਂ ਇਹ ਆਪ ਲਿਆਂਦੇ ਅੱਛਾ ਜੀ ਆਪ ਠੀਕ ਉਹ ਤਾਂ ਹੁਣ ਲਿਆਂਦੇ ਲੋਕੀ ਕਈ ਟੁੱਟ ਟੁੱਟ ਗਏ ਹੋਣੇ ਠੀਕ ਹੈ ਠੀਕ ਉਦੋਂ ਦੇ ਕੇ ਚੱਕ ਲਈਦਾ ਠੀਕ ਹੈ ਠੀਕ ਹੈ ਚਲੋ ਬਹੁਤ ਵਧੀਆ ਗੱਲ ਅੰਕਲ ਜੀ ਸ਼ੌਂਕ ਦੀ ਗੱਲ ਆ ਪਰ ਇਹ ਬੋਲਦੀਆਂ ਹੁਣ ਦੇਖੋ ਸਿਫਤਾਂ ਉਦਾਂ ਵੀ ਹੈਗੀਆਂ ਹੀ ਆ ਹਾਂਜੀ ਹਾਂਜੀ ਇਹਦੀ ਹੋਰ ਵੀ ਸਿਫਤ ਆ ਹਾਂਜੀ ਇਹਨੇ ਕਿਸੇ ਨੂੰ ਮਾਰਿਆ ਨਹੀਂ ਅੱਛਾ ਜੀ ਅੱਛਾ ਜੀ ਸਾਡੇ ਛੇ ਖੜੇ ਇਹਨੂੰ ਕਿਸੇ ਨੂੰ ਜਿੰਨਾ ਮਰਜ਼ੀ ਬੰਨ ਦਿਓ ਅੱਛਾ ਜੀ ਅਤੇ ਨਾ ਇਹਨੂੰ ਕੋਈ ਮਾਰਦਾ ਅੱਛਾ ਜੀ ਨਾ ਇਹਨੂੰ ਮਾਰਨਾ ਇਹਨੇ ਮਾਰਨਾ ਸਾਰੇ ਪਸ਼ੂ ਬਦਲ ਬਦਲ ਬੰਨ ਚੁੱਕੇ ਇਹਨਾਂ ਇਹ ਅੱਛਾ ਜੀ ਕੌਲੀ ਦੇ ਠੀਕ ਹੈ ਜੀ ਨਾ ਇਹਨੂੰ ਮਾਰਿਆ ਨਹੀਂ ਕਦੀ ਕਿਸੇ ਨੂੰ ਠੀਕ ਹੈ ਜੀ ਅਤੇ ਨਾ ਇਹਨੂੰ ਕੋਈ ਮਾਰਦਾ ਠੀਕ ਹੈ ਸਾਡੇ ਇਕੱਲੇ ਇਕੱਲੇ ਅਸੀਂ ਬੱਕਰੇ ਬੰਨ ਕੇ ਦੇਖ ਲਈਏ ਆਪ ਵਿੱਚ ਹੀ ਜਾਂ ਕੋਈ ਜਿਹੜੇ ਖਾਂਦੇ ਰੋਜ਼ ਉਹੀ ਖਾਣਗੇ ਦੂਏ ਨੂੰ ਨੱਠ ਨੱਠ ਪੈਣਗੇ ਠੀਕ ਹੈ ਇਹ ਨਹੀਂ ਕਰੀਏ ਇਹ ਚ ਸਾਹਿਬ ਤੇ ਠੀਕ ਹੈ ਇਹਨੂੰ ਨਿਆਣਾ ਫੜ ਲਵੇ ਸਿਆਣਾ ਫੜ ਲਵੇ ਸਿਆਣਾ ਫੜ ਲਵੇ ਇਹਨੂੰ ਨਿਆਣਾ ਫੜ ਲਵੇ ਤਾਂ ਵੀ ਇਹਨੇ ਉਹਨੇ ਜਗ੍ਹਾ ਸਾਡੇ ਉਹ ਦੋ ਤਾਂ ਦੇਖਿਆ ਹੀ ਛੋਟਾ ਜਿਹਾ ਹਾਂਜੀ ਹਾਂਜੀ ਦੇਖ ਇਹਨੂੰ ਫੜ ਕੇ ਲੈ ਜਾਣਾ ਅੱਛਾ ਜੀ ਬੇਲਤ ਕਰਕੇ ਉੱਤੋਂ ਛੁੱਟ ਜਾਓ ਜਹਾ ਠੀਕ ਹੈ ਜੀ ਹੁਣ ਮੇਲੇ 'ਚ ਵੀ ਜਿਹਨੂੰ ਮਰਜ਼ੀ ਇਹਨੂੰ ਲੈ ਜਾਵੇ ਜੋੜ ਲੈ ਜੋੜ ਲਵੇ ਇੱਦਾਂ ਨਹੀਂ ਗਲਤ ਨਹੀਂ ਆ ਕਾਫੀ ਮੇਲੇ 'ਚ ਦੇਖਿਆ ਵਾ ਜਿੱਦਾਂ ਪਜਾਲੀ ਲਿਆਇਆ ਇੱਦਾਂ ਜੋੜੇ ਇੱਦਾਂ ਜੁੱਟ ਜਾਂਦਾ ਇੱਦਾਂ ਹੀ ਆ ਉਹਦਾ ਚਲੋ ਉਹਨੇ ਕਾਲਾ ਤਾਂ ਹੁੰਦਾ ਪਸ਼ੂ ਛੁੱਟਣ ਲੱਗਾ ਸੀ ਹਾਂਜੀ ਹਾਂਜੀ ਪਰ ਉਹਦਾ ਹੈਲਤ ਨਹੀਂ ਕੀਤੀ ਹੈਲਤ ਕਦੇ ਨਹੀਂ ਕੀਤੀ ਹੈ ਇਹ ਬੋਲਦੇ ਜਾਣੀ ਪੂਰੀਆਂ ਸਿਫਤਾਂ ਬਹੁਤ ਹੈ ਹਾਂਜੀ ਹਾਂਜੀ ਸਾਰੇ ਤਰ੍ਹਾਂ ਦੀਆਂ ਸਿਫਤਾਂ ਹੈਗੀਆਂ ਇਹ 'ਚ ਹਾਂਜੀ ਹਾਂਜੀ ਕੁਦਰਤੀ ਹੁੰਦੀਆਂ ਕਿਸੇ ਪਊ ਜਾਣੀ ਇੰਨੇ ਗੁਣ ਨਹੀਂ ਹੁੰਦੇ ਬਿਲਕੁਲ ਕੋਈ ਆਣ ਕੇ ਖੋਲੀ ਤੇ ਗਲਤ ਕਰੂ ਜਾਂ ਕੋਈ ਘਰੇ ਹੀ ਕਰੂ ਜਾਂ ਕਿਤੇ ਕਰੂ ਇਹ ਕਿਤੇ ਵੀ ਨਹੀਂ ਹੁੰਦਾ ਕਿਤੇ ਵੀ ਨਹੀਂ ਹੈਗਾ ਗਲਤ ਨਹੀਂ ਕਰਦਾ ਠੀਕ ਹੈ ਜੀ ਗਣੀ ਇਦਾਂ ਦਾ ਹੀ ਬਹੁਤ ਕੁਦਰਤੀ ਬਣਿਆ ਬਣਿਆ ਠੀਕ ਹੈ ਜੀ ਭਾਈ ਮੈਨੂੰ ਅਤੇ ਉਹ ਬੋਲਦਾ ਅੰਕਲ ਜੀ ਇਹ ਹੁਣ ਜਾਣੀ ਚੇਂਜਸ ਕੀਤੀ ਸਮਝਦਾ ਲਾ ਲਓ ਉੱਥੇ ਵਜੇ ਲੱਗ ਜਾਏ ਮਿੰਟਾਂ 'ਚ ਇਹ ਹਾਲੇ ਥੋੜ੍ਹਾ ਡਰਦਾ ਅੱਛਾ ਜੀ ਇੱਥੇ ਲੱਗ ਜਾਏ ਪਰ ਇਹਨਾਂ ਮਾਰੀ ਅੱਛਾ ਜੀ ਇਹ ਮੈਨੂੰ ਵੀ ਹਾਲੇ ਕਰਨਾ ਇਹਨੇ ਨਵਾਂ ਗਾ ਤੁਸੀਂ ਆਏਗਾ ਅੱਛਾ ਜੀ ਇਹ ਕਦੋਂ ਲਿਆ ਅੰਕਲ ਹੁਣ ਇਹ ਥੋੜ੍ਹੇ ਦਿਨ ਹੀ ਹੋਏ ਇਹ ਵੀ ਥੋੜ੍ਹੇ ਦਿਨ ਹੀ ਹੋ ਗਿਆ ਜੀ ਠੀਕ ਹੈ ਜੀ ਚਲੋ ਯਾਨੀ ਡਾਊਨ ਜ਼ਿਆਦਾ ਲਿਆ ਇੰਨਾ ਮਹਿੰਗਾ ਨਹੀਂ ਹੈ ਵੀ ਗਈ ਅਸੀਂ ਕਦੀ ਝੂਠ ਝਾੜਦਾ ਬੋਲੇ ਨਹੀਂ ਵੀ ਲਿਆਂਦਾ 50,000 ਦਾ ਦੱਸਣਾ 4,00,000 ਦਾ ਹਾਂਜੀ ਇਹ ਲਿਆਂਦਾ ਸਸਤਾ ਹੀ ਆ ਹੁਣ ਕੀ ਦੱਸਣਾ ਥੋੜ੍ਹੇ ਪੈਸਿਆਂ ਦਾ ਹੀ ਆ ਅੱਛਾ ਜੀ ਪਰ ਲਿਸਾ ਬਹੁਤ ਸੀ ਠੀਕ ਹੈ ਜੀ ਮੈਂ ਇਹਦੀ ਬਗਣੀ ਦੇਖੀ ਮੇਰੇ ਮਨ ਨੂੰ ਲੱਗੀ ਮੈਂ ਕਿਹਾ ਜਾਨ ਘਟਿਆ ਅੱਛਾ ਜੀ ਮੈਂ ਕਿਹਾ ਕੋਈ ਨਹੀਂ ਹੁਣ ਬੋਰੀ ਚਾਰ ਕੇ ਦੇਖ ਲੈਂਦੇ ਹਾਂ ਫਿਰ ਅੱਛਾ ਜੀ ਨਾ ਫਿਰ ਦੇ ਦਿਆਂ ਕਿਸੇ ਨੂੰ ਜੇ ਨਾ ਮਨ ਨੂੰ ਲੱਗਾ ਗੱਲ ਹੈਂ ਜ਼ਿਆਦਾ ਬੋਰੀ ਵੀ ਗਈ ਅੱਛਾ ਜੀ ਪਰ ਮੈਂ ਦਿਆ ਕਰੂੰ ਕੁਛ ਲੱਗਦਾ ਜਾਣਾ ਜ਼ਿਆਦਾ ਚਮਤ ਗਿਆ ਅੱਛਾ ਜੀ ਜਾਂ ਫਿਰ ਸਹੀ ਚੱਲ ਗਿਆ ਅੱਛਾ ਕੋਈ ਗੱਲ ਨਹੀਂ ਹੈ ਠੀਕ ਹੈ ਪਰ ਫਰਕ ਹੈ ਉਦਣ ਦਾ ਠੀਕ ਹੈ ਜੀ ਕਾਫੀ 10 ਦਿਨ 15 ਦਿਨ ਹੋ ਜਾਂਦੇ ਆ ਠੀਕ ਹੈ ਜੀ ਫਰਕ ਆ
ਮੰਨਦੇ ਹੋ ਅੰਕਲ ਫਿਰ ਬਲਦਾਂ ਨੂੰ ਖੁਰਾਕ ਦਿੱਤੀ ਤਾਂ ਜ਼ਰੂਰ ਕੋਈ ਨਾ ਕੋਈ ਰਿਜ਼ਲਟ ਕੱਢਦੇ ਆ ਜੀ? ਬਹੁਤ ਜੀ ਬਹੁਤ, ਮੈਨੂੰ ਅੱਗੇ ਲੋਕ ਸਾਰੇ ਬੰਦੇ ਛੇੜਦੇ ਹੁੰਦੇ ਆ, ਬਲੈਰੀਆ ਕਦੀ ਬਦਾਮ ਰੋਗਨ ਚਾਰਦਾ ਕਦੀ ਕੋ ਚਾਰਦਾ ਨਹੀਂ। ਅੱਛਾ ਜੀ। ਮੇਰੇ ਜਿੰਨਾ ਹਲਕਾ ਪੀੜਾ ਨਹੀਂ ਕੋਈ ਚਾਰਦਾ ਸੀ। ਅੱਛਾ ਜੀ। ਮੈਂ ਹਲਕਾ ਪੀੜਾ ਪਾਉਂਦਾ ਹੁੰਦਾ ਸੀ ਉਹਨਾਂ ਹੀ। ਠੀਕ ਹੈ ਜੀ। ਉੱਦਾਂ ਹੀ ਸੂਪ ਪਾਉਣਾ ਜਿੱਦਾਂ ਕਹਿ ਦਿਓ ਲਾ ਲਓ ਕਿਸੇ ਤਰ੍ਹਾਂ ਸੋਚ ਲਓ। ਹਾਂਜੀ ਹਾਂਜੀ। ਅਤੇ ਇੰਨਾ ਮੈਂ ਮਹਿੰਗਾ ਪੀੜਾ, ਪਰ ਹੁਣ ਮੈਂ ਚਾਰਿਆ। ਹਾਂਜੀ। ਹੁਣ ਮੈਂ ਕਿਹਾ ਵੀ ਚਾਰ ਕੇ ਦੇਖਾਂ ਇੱਕ ਵਾਰੀ। ਅੱਛਾ ਜੀ। ਹੁਣ 2 ਮਹੀਨੇ ਹੋ ਗਏ, ਹੁਣ ਮੈਂ ਮੇਰੇ ਜਿੰਨਾ ਨਹੀਂ ਕਿਸੇ ਨੇ ਪਾਇਆ ਵੀ ਨਹੀਂ ਹੋਣਾ। ਪਾਇਆ ਵੀ ਨਹੀਂ। ਠੀਕ ਹੈ ਜੀ। ਜਿਹੜਾ ਮੈਂ ਆਹ 2 ਮਹੀਨਿਆਂ 'ਚ ਪਾਇਆ ਹੁਣ। ਠੀਕ ਹੈ ਜੀ। ਪਰ ਇੰਨਾ ਇਹ ਜਿਹੜੀਆਂ ਚੀਜ਼ਾਂ ਮੈਂ ਹੁਣ 2 ਮਹੀਨਿਆਂ 'ਚ ਪੂਰੀਆਂ ਚਾਰੀਆਂ। ਹਾਂਜੀ। ਪਰ ਇੰਨਾ ਕਿਸੇ ਨੇ ਪਾਇਆ ਵੀ ਨਹੀਂ ਹੋਊਗਾ। ਠੀਕ ਹੈ ਜੀ। ਤਾਂ ਪਹਿਲਾਂ ਮੇਰਾ ਐਵੇਂ ਨਹੀਂ ਪਾਈਆਂ ਸਾਰੀਆਂ ਚੀਜ਼ਾਂ ਬਣੀ ਸਰਫੇ ਨਹੀਂ ਐਵੇਂ ਇੰਨਾ ਨਹੀਂ। ਠੀਕ ਹੈ ਜੀ। ਵੀ ਸੱਟੀ ਜਾਓ ਜਾਂ ਕਿੱਦਾਂ ਨਹੀਂ ਘੱਟ। ਅੰਕਲ ਇੱਕ ਗੱਲ ਮਾੜਾ ਜਿਹਾ ਜ਼ਰੂਰ ਦੱਸਿਓ ਵੀ ਇਹਦੇ ਵਿੱਚ ਕਿਸਮਤ ਦਾ ਵੀ ਰੋਲ ਹੁੰਦਾ ਵਾ, ਚਾਹੇ ਮੰਨ ਲਓ ਆਪਾਂ ਮਹਿੰਗਾ ਬਹੁਤ ਲੈ ਲਈਏ, ਆਪਾਂ ਹਲਟ ਦੌੜ ਵਿੱਚ ਕੁਛ ਬਹੁਤ ਦੇਖਿਆ ਨਹੀਂ, ਬਹੁਤ ਘੱਟ ਸਸਤੇ ਰੇਟ 'ਤੇ ਲਏ ਆ, ਤਾਂ ਕਿਸਮਤ ਉਹਨਾਂ ਦੀ ਦੇਖੋ ਕਿੰਨੀ। ਕਿਸਮਤ ਕਹਿੰਦੇ ਹੁੰਦੇ ਆਪਾਂ ਨੂੰ ਤਾਂ ਪਤਾ ਹੀ ਨਹੀਂ। ਬਿਲਕੁਲ ਜੀ। ਬੰਦੇ ਨੂੰ ਨਹੀਂ ਪਤਾ ਆਪਣੀ ਕਿਸਮਤ। ਬਿਲਕੁਲ ਵਾਗੇ ਨਾਨਕ ਨੂੰ ਹੀ ਪਤਾ। ਬਿਲਕੁਲ ਜੀ। ਕਿਹਦੀ ਕਿਸਮਤ ਕਿੱਥੇ ਜਾਣੀ ਕਿਹਦੀ ਨਹੀਂ, ਮੈਂ ਇਸ ਵਾਰ ਕਰਦਾ ਉਹਨਾਂ ਦੱਸਦਾ ਹੁੰਦਾ ਜਿਹੜੇ ਨਾ ਨੋਰਮਲ ਬੰਦੇ ਜਿੱਦਾਂ ਪਹਿਲਾਂ ਮੈਂ ਹੁੰਦਾ ਸੀ। ਹਾਂਜੀ ਹਾਂਜੀ। ਮੈਂ ਆਪਣੇ 'ਤੇ ਕਹਾਣੀ ਲੈ ਜਾਂਦਾ ਹੁੰਦਾ ਵੀ ਮੈਂ ਕਿਹਾ ਮੈਂ ਗੱਡਾ ਪਾਉਂਦਾ ਰਿਹਾ। ਹਾਂਜੀ। ਇੱਟਾਂ ਦਾ ਗੱਡਾ ਮੈਂ ਬਹੁਤ ਪਾਇਆ। ਅੱਛਾ ਜੀ। ਲੱਕੜਾਂ ਮੈਂ ਬਹੁਤ ਹੋਈਆਂ। ਠੀਕ ਹੈ ਜੀ। ਦੇਖ ਲਓ ਵੀ ਕਿਰਾਏ 'ਤੇ ਮੁੱਲ। ਹਾਂਜੀ ਹਾਂਜੀ। ਮੈਂ ਇਹ ਕੰਮ ਕੀਤਾ ਬਹੁਤ ਜ਼ਿਆਦਾ। ਠੀਕ ਹੈ। ਪਰ ਮੈਨੂੰ ਨਹੀਂ ਪਤਾ ਸੀ ਮੈਂ ਇੱਥੇ ਤੱਕ ਪਹੁੰਚੂੰਗਾ। ਅਬੇ ਇੱਥੇ ਤੱਕ ਪਹੁੰਚੂੰਗਾ। ਇਹਦਾ ਉਹਨੂੰ ਪਤਾ ਬਾਬੇ ਨਾਨਕ ਨੂੰ। ਠੀਕ ਹੈ ਜੀ। ਜਿੰਨੇ ਇੱਥੇ ਤੱਕ ਉਹਨਾਂ ਦੀ ਦਿਲੋਂ ਕਿਰਪਾ ਦੀ ਬਦੌਲਤ ਜਿੰਨਾ ਗੱਡੇ ਦੇ ਬੋਰੀਆਂ ਦੇ ਬੈਠਿਆ ਉਹਨੀਆਂ ਵਧੀਆਂ ਗੱਡੀਆਂ 'ਚ ਵੀ ਬਿਠਾ ਲਿਆ। ਗੱਡੀਆਂ 'ਚ ਪਤਾ ਨਹੀਂ ਸੀ ਮੈਨੂੰ। ਬਿਲਕੁਲ ਜੀ ਬਿਲਕੁਲ। ਇਹ ਮੈਂ ਹਰੇਕ ਬੰਦੇ ਨੂੰ ਕਹਿੰਦਾ ਨਾ ਛੋਟੇ, ਜਿਹੜਾ ਮਾਤੜ ਬੰਦਾ ਕਈ ਵਾਰੀ ਗੱਲਾਂ ਚੱਲ ਹੀ ਪੈਂਦੀਆਂ ਜਿੱਦਾਂ ਉਹ ਖੇਡ ਲਈਆਂ। ਬਿਲਕੁਲ ਜੀ। ਉਹ ਮੈਂ ਕਿਹਾ ਘਬਰਾਈਦਾ ਨਹੀਂ। ਹਾਂਜੀ ਹਾਂਜੀ। ਮੈਂ ਕਿਹਾ ਮੈਨੂੰ ਮੇਰੇ ਤੋਂ ਪੁੱਛ। ਮੈਂ ਕਿਹਾ ਇਹ ਨਹੀਂ ਪਤਾ ਜਿੱਦਾਂ ਮੇਰੇ ਮਿਹਨਤੇ ਇੱਕਦਮ ਇੱਦਾਂ ਬਦਲੀ ਹੋਈ ਤੇਤੇ ਵੀ ਹੋ ਸਕਦੀ ਹੈ। ਬਿਲਕੁਲ। ਜਿਗਰਾ ਕਰਨਾ ਪੈਂਦਾ, ਟਾਈਮ ਹੁੰਦਾ। ਬਿਲਕੁਲ ਜੀ ਬਿਲਕੁਲ। ਟਾਈਮ ਟਾਈਮ ਦੇ ਪ੍ਰਬੰਧ ਰਹੋ। ਬਿਲਕੁਲ ਜੀ ਬਿਲਕੁਲ। ਬਸ ਪਰ ਇੱਕ ਆ ਇਮਾਨਦਾਰੀ, ਪਰ ਇਮਾਨਦਾਰੀ ਮੇਰੇ 'ਚ ਪਹਿਲਾਂ 'ਚ ਬਹੁਤ ਸੀ। ਸੋ ਦੇਖੋ ਅੰਕਲ ਜੀ ਤੁਹਾਡੀ ਮਿਹਨਤ ਦੇਖਦੇ ਆ ਵੀ ਜਿੱਦਾਂ ਤੁਸੀਂ ਵਿਸ਼ਵਾਸ ਰੱਖਿਆ ਸਥਾਨ ਤੇ, ਅੱਜ ਬਾਬਾ ਜੀ ਨੇ ਕਸਰ ਵੀ ਕੋਈ ਨਹੀਂ ਛੱਡੀ ਹੈਗੀ। ਦੇਖੋ ਅੱਜ ਕਿੱਦਾਂ ਤੁਸੀਂ ਤੁਹਾਡਾ ਬੇੜਾ ਐਨ ਬਲਦਾਂ ਨਾਲ ਸ਼ੌਂਕ ਤੁਸੀਂ ਵਧੀਆ ਰੱਖਿਆ, ਤੇ ਕੋਈ ਪਰਮਾਤਮਾ ਨੇ ਕਿਸੇ ਪੱਖੋਂ ਕਸਰ ਵੀ ਕੋਈ ਛੱਡੀ ਨਹੀਂ ਹੈਗੀ, ਕਦੇ ਨਹੀਂ ਛੱਡੀ। ਕਿਤੇ ਮੈਂ ਕਹਿੰਦਾ ਪਹਿਲਾਂ ਤੋਂ ਮਾੜੀ ਨਹੀਂ ਕੀਤੀ, ਬਹੁਤ ਜਾਣੇ ਇਦਾਂ ਦਾ ਮਨ ਸੀ ਪਹਿਲਾਂ ਤੋਂ। ਠੀਕ ਹੈ ਅਕਲ ਉਹਦਾ ਮੁੱਲ ਮਿਲਦਾ? ਹਾਂਜੀ ਮਿਲਦਾ ਜੀ ਮਿਲਦਾ। ਸੱਚਾਈ ਦਾ ਝੂਠ ਦਾ ਮੁੱਲ ਮੈਂ ਜ਼ਰੂਰ ਹਰੇਕ ਬੰਦੇ ਨੂੰ ਕਹੂੰਗਾ। ਹਾਂਜੀ। ਇਹਦਾ ਮੁੱਲ ਮਿਲਦਾ, ਮਿਲਦਾ। ਹੇਰਾ ਫੇਰੀ ਦਾ ਵੀ ਮਿਲਦਾ। ਹਾਂਜੀ। ਕਿਉਂਕਿ ਇਹਨੇ ਹੇਰਾ ਫੇਰੀ ਹਰਦਮ ਕਰੀ ਜਾਣੀ, ਉਹਦਾ ਐਂਡ ਮਾੜਾ ਮਾੜਾ ਹੁੰਦਾ। ਬਿਲਕੁਲ ਜੀ ਐਂਡ ਮਾੜਾ ਹੋਊ ਜੇ ਅਕਲ। ਜਿੱਦਾਂ ਹੁਣ ਆਪਣੇ ਬਲਦਾਂ ਦੀ ਜਿਹੜੀ ਦੇਖਭਾਲ ਵਾ ਉਹ ਕੌਣ? ਆਹ ਸਾਡੇ ਆਹ ਤਾਂ ਮਨੀ ਸਾਹਿਬ। ਆਹ ਵੀ ਮਨੀ ਸਾਹਿਬ, ਇੱਧਰ ਆ ਮੇਰਾ ਭਰਾ ਯਾਰ। ਮੈਂ ਤਾਂ ਇਹਨੂੰ ਕਹਿਣ ਜੋ ਗਿਆ ਕਰ ਲਾ ਵੀ ਆਹ ਕਰ ਲਾ, ਬਾਕੀ ਇਹ ਨਹੀਂ ਸਭ ਕੁਝ ਕਰਨਾ, ਇਹ ਸਭ ਕੁਝ। ਆਹ ਸਾਡਾ ਮਨੀ ਭਰਾ ਵਾ ਬਈ, ਹਰ ਇੱਕ ਖੇਡ ਮੇਲੇ ਦੇ ਵਿੱਚ ਸਾਨੂੰ ਇਹ ਸਾਡਾ ਛੋਟਾ ਵੀਰ ਸਾਨੂੰ ਮਿਲਦਾ ਵਾ, ਜਾਣਦੇ ਸਾਰੇ ਤੇ ਸਾਰੇ ਲਗਭਗ ਤੁਸੀਂ ਜਾਣਦੇ ਹੀ ਆ ਜਾਣੀ ਕਿ। ਪਰ ਗਊਆਂ ਦੀ ਸੇਵਾ ਕੀਤੀ ਗਈ ਕਿਤੇ, ਕਹਿੰਦੇ ਹੁੰਦੇ ਵਿਅਰਥ ਨਹੀਂ ਜਾਂਦੀ ਹੈਗੀ। ਤੇ ਹੋਰ ਮਨੀ ਭਰਾ ਕਿੱਦਾਂ? ਠੀਕ ਠਾਕ ਆ ਭਰਾ ਹੈ? ਇਹਨੂੰ ਵੀ ਦੱਸੀਦਾ ਦੇਖੋ ਕੰਮ ਕੀਤਾ, ਕੰਮ ਆਉਂਦਾ ਹੀ ਆਉਂਦਾ ਬੰਦੇ ਦਾ, ਕੋਈ ਵੀ ਕਰੋ ਕੰਮ ਚਾਹੇ ਜੋ ਮਰਜੀ ਕਰਾਂ, ਹੱਥ ਫੇਰਾਂ, ਕਿਸੇ ਨੇ ਅੱਜ ਤੀ ਲੱਤ ਨਹੀਂ ਮਾਰੀ, ਲੱਤ ਨਹੀਂ ਮਾਰੀ। ਜਿੱਥੇ ਮਰਜੀ ਹੱਥ ਫੇਰੀ ਜਾਵੇ, ਜਿੱਥੇ ਮਰਜੀ ਹੱਥ ਫੇਰ। ਅੱਛਾ ਜੀ। ਅੱਛਾ ਜੀ। ਤੇਰੇ ਲਾਪੇ ਮੈਨੂੰ ਫੇਰਨਾ ਆਤਾ, ਮੈਂ ਫੇਰ ਲੈਣਾ। ਠੀਕ ਹੈ ਜੀ। ਨਹੀਂ ਤਾਂ ਪਹਿਲਾਂ ਮੇਤੋਂ ਜਾਗਦੇ ਰਹਿੰਦੇ ਸੀ, ਜਾਗਦੇ ਰਹਿੰਦੇ। ਆ ਬਹੁਤ ਕਿ ਹੋਏ, ਮੈਨੂੰ ਚੱਟ ਮਿਛਾਣ ਦਿੰਦਾ। ਅੱਛਾ ਜੀ। 6 ਮਹੀਨੇ ਆਵਾਂ। ਅੱਛਾ ਜੀ। ਇਹ ਮਿਛਾਣ ਦਿੰਦਾ। ਠੀਕ ਹੈ ਜੀ। ਜਦੋਂ ਮੈਂ ਦੇਖਣਾ ਆ ਗਿਆ ਇਹਨੇ, ਮੈਂ ਇੱਕ ਵਾਰੀ ਹੱਥ ਫੇਰਿਆ, ਇਹਦੀ ਨਿਸ਼ਾਨੀ ਆ, ਮੈਂ ਉੱਥੇ ਕੇ ਫੇਰਨਾ। ਜਦੋਂ ਵੀ ਆਉਣਾ ਉੱਥੇ ਕੇ ਹੱਥ ਜਾਣਾ, ਇਹਨੂੰ ਪਤਾ ਲੱਗ ਜਾਣਾ। ਠੀਕ ਹੈ ਠੀਕ। ਤੇ ਫਿਰ ਮਨੀ ਭਰਾ ਦਾ ਵੀ ਬਹੁਤ ਸਾਡਾ ਯੋਗਦਾਨ ਆ ਜੀ ਹੈਗਾ ਇਹਦਾ ਵੀ। ਇਕੱਲਾ ਬੰਦਾ ਕਿੱਥੇ ਕਰਦਾ? ਇਕੱਲੇ ਬੰਦੇ ਦੀ ਬਸ ਦੀ ਗੱਲ ਨਹੀਂ ਹੈਗੀ ਬੰਦਾ। ਮੈਂ ਇੰਨਾ ਠੇਤੂ ਵਾਲਾ ਕੰਮ ਨਹੀਂ ਕਰਦਾ। ਹਾਂਜੀ ਹਾਂਜੀ। ਮੈਂ ਤਾਂ ਸਿਰਫ ਇੱਦਾਂ ਆ ਵੀ ਹੱਲਾ ਸ਼ੇਰੀ ਨੂੰ। ਜਿੱਦਾਂ ਜਾਂਦੇ ਹੋ ਫਿਰ ਗੱਡੀ ਆਪਣੀ ਰੱਖੀ ਹੋਈ ਹੈ ਜੀ? ਦੇਖੋ ਜੀ, ਕਹਿੰਦੇ ਹੁੰਦੇ ਸ਼ੌਂਕ ਦਾ ਕੋਈ ਮੁੱਲ, ਉਹੀ ਗੱਲ ਕਹਾਵਤ ਨੇ ਇਹ ਬਣਾਈ ਆ। ਹਾਂਜੀ ਹਾਂਜੀ। ਜਦ ਹੁਣ ਸ਼ੌਂਕ ਕਰਨਾ ਤਾਂ ਫਿਰ ਚੀਜ਼ ਕੋਲ ਹੋਵੇ ਤਾਂ ਫੇਰ ਸੋਹਣੀ ਲੱਗਦੀ ਆ। ਹਾਂ ਦੇਖੋ ਜੀ, ਪਹਿਲਾਂ ਝੁੱਗੀ ਪਾਈ ਕਾਨਿਆਂ ਦੀ। ਹਾਂਜੀ ਹਾਂਜੀ। ਕਾਨਿਆਂ ਦੀ ਮੁੜ ਕੇ ਹੋਲੇ ਪਾਠ ਟ੍ਰਾਂਸਫਾਰਮ ਲੱਗ ਗਏ, ਕਹਿੰਦੇ ਅੱਗ ਲੱਗਦਾ ਦੀ ਲਾ ਗਿਆ ਉਹ ਮਾਰੀ। ਫਿਰ ਟੀਨਾ ਪਾਤੀਆਂ ਆਟੋਮੈਟਿਕ ਜਿਹੀਆਂ, ਜਿੱਦਾਂ ਨੋਰਮਲ ਜਿਹੀਆਂ। ਨੋਰਮਲ ਜੀ। ਅੱਛਾ ਜੀ। ਇਹ ਵੀ 2 ਕੁ ਬੰਦੇ ਆਏ ਮੇਰੇ ਕੋਲ ਭਰਾ ਸਾਡੇ। ਅੱਛਾ ਜੀ। ਉਹਦਾ ਜਾਲਾ ਦੁਆਲਾ ਦੇਖਦੇ ਵੀ ਪਸ਼ੂ ਬੜੇ ਮਹਿੰਗੇ ਲਈ ਜਾਂਦਾ ਤੇ ਛੱਤ ਨਹੀਂ ਜਾਂਦੀ। ਛੱਤ ਨਹੀਂ ਆਈ ਚੰਗੀ, ਪਰ ਉਹ ਕਿਹਾ ਨਹੀਂ ਮੈਨੂੰ। ਅੱਛਾ ਜੀ। ਪਰ ਮੈਨੂੰ ਮਹਿਸੂਸ ਹੁੰਦਾ ਜਦੋਂ ਇੱਦਾਂ ਨਿਗਾਹ ਮਾਰਦਾ, ਮੈਂ ਕਿਹਾ ਚਲੋ ਯਾਰ ਠੀਕ ਹੈ ਜੀ,
ਪਸ਼ੂ ਕਿ ਦੇਖੋ ਗਰਮੀ 'ਚ ਆਪਣੇ ਵਾਂਗਾ ਹੀ ਆ। ਹਾਂਜੀ ਹਾਂਜੀ ਬਿਲਕੁਲ ਜੀ। ਜੇ ਪਹੁੰ ਟਾਟਕਾ ਬੰਦੇ ਨੂੰ ਲੱਗ ਜਾ, ਧੁੱਪ 'ਚ ਟਾਟਕਾ ਇੱਦਾਂ ਹੀ ਪਸ਼ੂ ਲੱਗ ਜਾ, ਉਹ ਨੱਠਣ ਜੋਗਾ ਨਹੀਂ ਰਹਿੰਦਾ। ਬਿਲਕੁਲ ਜੀ ਬਿਲਕੁਲ। ਧੁੱਪ ਦਾ ਟਾਟਕਾ ਜ਼ਰੂਰੀ ਬਚਾਉਣਾ, ਪਸ਼ੂ ਜ਼ਰੂਰੀ ਆ। ਪਸ਼ੂ ਜ਼ਰੂਰੀ ਆ ਜੀ। ਕੰਮ ਕਰਦੇ ਨੂੰ ਧੁੱਪ ਘੱਟ ਲੱਗੂ, ਖੜੇ ਨੂੰ ਜ਼ਿਆਦਾ ਲੱਗੂ। ਖੜੇ ਨੂੰ ਜ਼ਿਆਦਾ ਲੱਗੂਗੇ, ਉਹ ਚੀਜ਼ ਪਸ਼ੂ ਦਾ ਆ। ਸੱਚੀ ਗੱਲ ਆ ਜੀ। ਹਲੇ ਨੱਠ ਕੇ ਉਹਨੂੰ ਤੋਰ ਫੇਰ ਲਓ, ਉਹਨੂੰ ਧੁੱਪ ਨਹੀਂ ਲੱਗਣੀ, ਜਿੰਨੀ ਖੜੇ ਨੂੰ ਸਿੱਧੀ ਪੈ। ਖੜੇ ਨੂੰ ਲੱਗਦੇ ਆ ਜੀ। ਇਹ ਕਰਕੇ ਜ਼ਰੂਰੀ ਆ ਛਾਂ। ਹਾਂਜੀ ਹਵਾ। ਹਾਂਜੀ ਹਾਂਜੀ ਆਪਣੇ ਵਾਂਗੇ ਬੰਦੇ ਨੇ। ਅੰਕਲ ਆ ਜਿਹੜੀ ਗੱਡੀ ਰੱਖੀ ਆ ਜੀ, ਗੱਡੀ ਫਿਰ ਆ ਦੋ ਕੁ ਲਿਜਾਈਦੇ ਆ। ਅੱਛਾ ਜੀ। ਕਈ ਵਾਰੀ ਤਾਂ ਟੋਫੀ ਵੀ ਅੱਗੇ ਕਦੀ ਜੋੜਿਆ ਨਹੀਂ ਗੱਡੀ ਅਸੀਂ। ਅੱਛਾ ਜੀ। ਹੁਣ ਇੱਕ ਦਿਨ ਮੈਂ ਗਿਆ, ਉਹ ਪੈਡ ਸਾਡੇ ਉਦੋਂ ਖਰਾਬ ਜਿਹੀ ਸੀ ਹੋਇਆ ਕਰੇ ਕੀ। ਅੱਛਾ ਜੀ। ਮੈਂ ਕਿਹਾ ਯਾਰ ਗੱਡੀ ਜੋੜ ਲਿਆ ਦੇਖ, ਉਹਦਾ ਗੱਡੀ ਬੜਾ ਬਹਿ ਚੱਲਿਆ। ਅੱਛਾ ਜੀ। ਕਈ ਵਾਰੀ ਮਨ ਭੜਕਦਾ ਸਾਲੇ ਨੂੰ ਗੱਡੀ। ਟੋਫੀ ਨਹੀਂ ਜੋੜਿਆ ਗੱਡੀ? ਹਾਂ ਇੱਕ ਦਿਨ। ਅੱਛਾ ਜੀ। ਉਹ ਗੱਡੀ ਨੂੰ ਬਹੁਤ ਚੱਲਿਆ, ਪਪੀਤੇ ਨੂੰ ਕੋਈ ਦੱਸੀ ਗੱਲ? ਅੱਛਾ। ਕਹਿੰਦਾ ਤਾਂ ਬਹੁਤ ਵਧੀਆ ਚੱਲਦਾ ਸੀਗਾ। ਅੱਛਾ ਅੱਛਾ। ਚਲੋ ਕਿਤੇ ਜੇ ਮਨ 'ਚ ਹੈ ਆ ਵੀ ਗੱਡੀ ਵੀ ਹੱਕ ਕੇ ਦੇਖਣਾ। ਠੀਕ ਹੈ ਜੀ। ਗੱਡੀ ਦਾ ਸਾਧਨ ਤਾਂ ਤੁਸੀਂ ਅੰਕਲ ਬਣਾਇਆ ਜੀ। ਠੋਕਰ ਦਾ ਮਾੜੀ ਸੀ। ਅੱਛਾ ਜੀ। ਉਹ ਗਲ ਗੁਲ ਗਈ। ਅੱਛਾ। ਕਈ ਵਾਰੀ ਫੱਟੀਆਂ ਮੂਹਰਿਓਂ ਗਲ ਗਈਆਂ, ਖਰਾਬ ਜੀ ਹੋ ਗਈ। ਠੀਕ ਹੈ ਜੀ। ਫਿਰ ਉੱਤੇ ਮੁੰਡਾ ਸੀ, ਮੈਂ ਕਿਹਾ ਯਾਰ ਗੱਡੀ ਦੇ ਦੇਣੀ ਆ। ਅੱਛਾ ਜੀ। ਉਹ ਦੂਏ ਦਿਨ ਜਾ ਕੇ ਹਾਲੇ ਆਉਂਦੀ। ਅੱਛਾ ਜੀ। ਠੋਕਰ ਫਿਰ ਇਹਦੇ ਨਾਲ ਜਿਹੜੇ ਮਰਜ਼ੀ ਜੋੜ ਲਈ, ਟੋਫੀ ਨਾਲ ਕਿਹੜਾ ਜੋੜ, ਜਿਹੜਾ ਮਰਜ਼ੀ ਜਿਹੜੇ ਮਰਜ਼ੀ ਰਲ ਮਿਲੇ ਜੋੜ ਲਈ, ਤੋ ਇਹਨੂੰ ਨਹੀਂ ਗੱਡੀ ਨੂੰ ਨਹੀਂ ਹੋਣ ਕੋਈ, ਸਾਰੇ ਚੱਲਦੇ। ਸਾਰੇ ਚੱਲਦੇ ਆ। ਜ਼ਿਆਦਾ ਅਸੀਂ ਉਹ ਬੱਗਾ ਜੋੜੀ ਦਾ। ਅੱਛਾ ਜੀ। ਉਹ ਹੱਡ ਘੱਟ ਜੋੜੀ ਦਾ। ਠੀਕ ਆ। ਉਹ ਇੰਨੀ ਮਿਹਨਤ ਵੀ ਨਹੀਂ ਮੰਗਦਾ, ਉਹ ਗੱਡੀ ਨੂੰ ਸੈੱਟ ਰਹਿੰਦਾ। ਸੈੱਟ ਹੈਗਾ। ਤੇ ਗੱਡੀ ਅੰਕਲ ਫਿਰ ਇਹ ਲੈ ਜਾਂਦੇ ਹੋ ਜੀ ਖੇਡ ਮੇਲੇ ਵਿੱਚ? ਪਹਿਲਾਂ ਅੱਗੇ ਛੋਟੀ ਸੀ, ਦੂਜੀ ਅੱਛਾ ਜੀ ਦੋ ਗੇ ਪੈਂਦੇ ਸੀ। ਅੱਛਾ ਜੀ। ਫਿਰ ਹੁਣ ਮੈਂ ਕਿਹਾ ਦੋ ਗੀ ਰੱਖਣੇ ਜਾਂ ਹੁਣ ਪੰਜ ਛੇ ਹੈਗੇ, ਵੀ ਚਾਰ ਤਾਂ ਜ਼ਰੂਰੀ ਆ। ਹਾਂ ਹਾਂ। ਤਿੰਨ ਚਾਰ ਤਾਂ ਜ਼ਰੂਰੀ ਲਿਜਾਣੇ ਆ, ਵੀ ਆਪ ਵੀ ਬਹਿਣਾ। ਹਾਂਜੀ ਹਾਂਜੀ। ਇਹ ਨਾਲ ਦੋ ਤਿੰਨ ਬੰਦੇ ਹੁੰਦੇ ਆ, ਨਿਆਣੇ ਆ ਨਾਲ ਹੁੰਦੇ ਆ, ਫਿਰ ਖੁਦ ਹੀ ਗੱਡੀ ਹੋ ਗਈ। ਅੱਛਾ ਜੀ। ਅਤੇ ਗੱਡੀ 'ਚ ਟਾਟਾ 407 ਫਿਰ? ਹਾਂਜੀ। ਅਤੇ ਕਿੰਨੇ ਪਸ਼ੂ ਫਿਰ? ਪੰਜ ਪੈ ਜਾਂਦੇ ਸੌਖੇ। ਅੱਛਾ, ਪੰਜ ਸੌਖੇ ਪੈ ਜਾਂਦੇ। ਠੀਕ ਹੈ। ਚਾਰ ਜ਼ਿਆਦਾ ਸੌਖੇ। ਠੀਕ ਹੈ ਜੀ। ਪੰਜ ਹੀ ਪੈ ਜਾਂਦੇ ਆ। ਚਲੋ, ਚਾਰ ਕਿਰਿਆ ਹੁੰਦੇ ਆ। ਠੀਕ ਹੈ ਜੀ। ਮੈਂ ਕਿਹਾ ਚਲੋ। ਠੀਕ ਹੈ ਜੀ। ਬੰਦੇ ਤਾਂ ਤਿੰਨ ਚਾਰ ਜਾਣੇ ਹੁੰਦੇ ਆ, ਵੀ ਮੈਂ ਕਿਹਾ ਦੋ ਜੋੜੀਆਂ ਲਈ ਚਲੋ। ਅੱਛਾ ਜੀ। ਪੁੱਛਣੀ ਆ ਫਿਰ ਇੱਕ ਤਾਂ ਮਨੀ ਨਾਲ ਜਾਂਦਾ ਜੀ, ਅਤੇ ਹੋਰ ਮਨੀ ਨਾਲ ਹੀ ਹੁੰਦੇ ਬੋਲਦਾ ਨੂੰ ਮੇਰਾ ਤਾਂ। ਚਲੋ ਕੀ ਆ, ਉਹ ਤਾਂ ਬਾਅਦ 'ਚ ਮਿੰਨਾ, ਚਲੋ ਆ ਜਾਣਾ। ਠੀਕ ਹੈ ਜੀ। ਪਰ ਜੋਨ ਟਾਈਮ ਹੈ ਤਾਂ ਜੇ ਚਾਰ ਪਸ਼ੂ ਆ ਤਾਂ ਚਾਰ ਬੰਦੇ ਚਾਹੀਦੇ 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 ਆ ਜੀ। ਤਿੰਨ ਚਾਰ ਚਾਹੀਦੇ। ਗੱਡੀ ਫਿਰ ਮਨੀ ਆਪੇ ਚਲਾਉਂਦਾ ਜੀ, ਡਰਾਈਵ ਕਰਦਾ? ਆਪੇ ਕਰ ਲੈਂਦਾ। ਮਨੀ ਫੋਰ ਮੈਨ ਆ ਜੀ ਫਿਰ ਪੂਰਾ ਹੈ। ਪੂਰਾ ਬਲਦਾਂ ਦੇ ਵਿੱਚ ਵੀ, ਗੱਡੀ ਦੇ ਵਿੱਚ ਵੀ, ਵੀ ਪਿੰਡ ਦਾ ਅਕਲ ਆਉਂਦਾ ਵਧੀਆ। ਹਕਾਈ ਵੀ ਆਪ ਕਰਦਾ ਹਲੇ ਉੱਥੇ। ਕਹਿੰਦੇ ਨੇ ਨਵੇਂ ਥਾਂ ਜਾ ਕੇ ਜਿੱਦਾਂ ਹੁਣ ਮੈਨੂੰ ਬੋਲਣਾ ਨਹੀਂ ਆਉਂਦਾ ਸੀ ਪਹਿਲਾਂ, ਹੁਣ ਆਪਾਂ ਗੱਲਾਂ ਕਰੀ ਜਾਂਦੇ ਹਾਂ। ਬਿਲਕੁਲ ਜੀ ਬਿਲਕੁਲ। ਇਹ ਟਾਟੰਗ ਜਿਹੜੀ ਹੁੰਦੀ ਹੈ ਥੋੜ੍ਹੀ ਜਿਹੀ ਇੱਕ ਬੰਦੇ ਨੂੰ ਔਖੀ ਲੱਗਦੀ ਹੈ, ਔਖੀ ਲੱਗਦੀ ਹੈ ਹੁਣ ਜਿਹੜੀ ਜਿੱਦਾਂ ਪਿੰਡ ਅਕਲ ਆਉਂਦਾ, ਜੇ ਹੁਣ ਕਈ ਵਾਰ ਕਹਿੰਦਾ ਜੇ ਮੈਂ ਟੋਫੀ ਉੱਥੇ ਇੱਦਾਂ ਹੱਕ ਲਵਾਂ ਤਾਂ ਮੈਂ ਤਾਂ ਬੰਦ ਹੋ ਗੇੜੀਆਂ, ਇਹ ਤੋਂ ਟੋਫੀ ਇੱਥੇ ਪਿੰਡ ਬਹੁਤ ਚੱਲਦਾ। ਹਾਂਜੀ ਹਾਂਜੀ। ਪਤਾ ਵੀ ਇੱਥੇ ਹੁਣ ਟੋਫੀ ਨੂੰ ਜਦੋਂ ਬ੍ਰਾਂਡ ਚੱਕੀ ਨੇ ਪਤਾ ਵੀ ਇੱਥੇ ਮਾਰਨੀ ਆ, ਉਹ ਟੋਫੀ ਉੱਠਦਾ ਬਹੁਤ ਆ, ਉੱਠਦਾ ਬਹੁਤ ਹੈਗਾ। ਉਹ ਕਹਿੰਦਾ ਜੇ ਮਿਲੇ ਇੱਦਾਂ ਮੇਰੇ ਤੋਂ ਚੱਲ ਪਵੇ, ਫਿਰ ਤਾਂ ਕਿਹਨੂੰ ਹੱਕਣ ਦੀ ਲੋੜ ਨਹੀਂ ਲੈਂਦਾ ਹੈਗਾ। ਸੱਚੀ ਗੱਲ ਆ ਜੀ ਤੁਹਾਡੀ। ਪਰ ਉੱਥੇ ਬੰਦਿਆ ਜਾ ਕੇ ਜਾਂਦਾ। ਠੀਕ ਹੈ ਜੀ। ਫਰਕ ਪੈਂਦਾ ਪੈਂਦਾ ਥੋੜ੍ਹੇ, ਦੋ ਚਾਰ ਮੇਲੇ ਹੌਲੀ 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 ਫਰਕ ਪੈਂਦਾ। ਹਾਂਜੀ ਹਾਂਜੀ। ਠੀਕ ਹੈ। ਚਲੋ ਅੰਕਲ ਜੀ, ਤੁਹਾਡਾ ਪਹਿਲਾਂ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਡਾ ਪੂਰੀ ਫੈਮਿਲੀ, ਨਾਗਰਾ ਫੈਮਿਲੀ ਦਾ, ਜਿਨ੍ਹਾਂ ਨੇ ਸਾਨੂੰ ਇੱਕ ਕਾਲ ਦੇ ਸੱਦੇ 'ਤੇ ਇੱਥੇ ਅੱਜ ਜਿਹੜੇ ਤੁਹਾਡੇ ਬਹੁਤ ਦੇ ਜਿੰਨੇ ਵੀ ਅੱਜ ਅਸੀਂ ਆਪਣੇ ਕੈਮਰੇ 'ਚ ਰਿਕਾਰਡ ਕੀਤੇ ਆ, ਇਹ ਤੁਹਾਡੀ ਬਦੌਲਤ ਹੀ ਹੋਇਆ। ਤੁਸੀਂ ਸਾਨੂੰ ਹਾਂ ਪੱਕੀ ਉਂਗਾਰਾ ਭਰਿਆ ਸੀ, ਅਸੀਂ ਦੇਖੋ ਇੱਥੇ ਆ ਗਏ, ਤੁਸੀਂ ਸਾਨੂੰ ਕਿਹਾ ਨਹੀਂ ਤਾਂ ਬਹੁਤੇ ਵੀਰ ਅਸੀਂ ਦੇਖਿਆ ਹਾਲਟ ਵਾਲੇ ਜਿਹੜੇ ਵੀਰ ਆ ਉਹ ਸੰਗਦੇ ਹੀ ਰਹਿੰਦੇ ਆ। ਅਸੀਂ ਉਹਨੂੰ ਕਈ ਵਾਰ ਗੌਲ ਕੀਤੀ ਆ ਵੀ ਆਪਾਂ ਕੋਈ ਗੱਲਬਾਤ ਕਰ ਲੈਂਦੇ, ਰਿਕਾਰਡ ਕਵਰ ਕਰ ਲੈਂਦੇ, ਉਹ ਹਮੇਸ਼ਾ ਸੰਗਦੇ ਰਹਿੰਦੇ ਆ ਜੀ। ਦੇਖੋ ਜੀ, ਮੇਰੀ ਆਦਤ ਜਿਹੜੀ ਆ, ਮੈਂ ਅਨੋਖੀ ਆਦਤ ਆ ਮੇਰੀ ਆਮ ਨੂੰ ਬੰਦੇ ਨੂੰ, ਮੈਂ ਬੰਦੇ ਆਏ ਤੇ ਖੁਸ਼ ਹੁੰਦਾ। ਹਾਂਜੀ ਹਾਂਜੀ। ਕੋਈ ਮੇਰੇ ਕੋਲ ਆਵੇ ਹੈ ਨਵਾਂ ਬੰਦਾ, ਮੈਂ ਖੁਸ਼ ਹੁੰਦਾ। ਇੱਦਾਂ ਨਹੀਂ ਬਈ ਕੋਈ ਮਨ 'ਚ ਆਊਗੀ ਯਾਰ ਕੇ ਤਕਲੀਫ ਹੋਊ ਜਾਂ ਕੁਛ ਹੋਊ ਜਾਂ ਖਾਣ ਦੀ ਜਾਂ ਖਲਾਉਣ ਦੀ, ਮੇਰਾ ਮਨ ਕੋਈ ਆਵੇ ਤਾਂ ਸਹੀ ਯਾਰ ਮੇਰੇ ਕੋਲ, ਮੈਂ ਤਾਂ ਸੱਦਦਾ ਹੁੰਦਾ ਬੰਦਿਆਂ ਨੂੰ ਵੀ ਆਓ ਤਾਂ ਸਹੀ ਯਾਰ। ਹਾਂਜੀ ਹਾਂਜੀ। ਹੈਂ ਇੱਦਾਂ ਇਸ ਕਰਕੇ ਆ ਮੇਰਾ ਮਨ, ਬੰਦਾ ਨਵਾਂ ਬੰਦਾ ਜਿੰਨਾ ਜ਼ਿਆਦਾ ਨਵਾਂ ਮੈਂ ਉਨਾ ਜ਼ਿਆਦਾ ਖੁਸ਼ ਹੁੰਦਾ। ਹਾਂਜੀ ਹਾਂਜੀ। ਹੁਣ ਤੁਸੀਂ ਆਏ, ਤੁਹਾਡਾ ਬਹੁਤ ਥੈਂਕ ਯੂ, ਬਹੁਤ ਬਹੁਤ ਧੰਨਵਾਦ ਅੰਕਲ ਜੀ ਤੁਹਾਡਾ, ਜਿਹੜਾ ਤੁਸੀਂ ਮੇਰੇ ਕੋਲ ਆਏ ਆ, ਬਹੁਤ ਬਹੁਤ ਤੁਹਾਡਾ ਜਿਹੜਾ ਸ਼ੁਕਰੀਆ ਤੁਸੀਂ। ਚਲੋ ਬਾਹਰ ਵੀ ਸਾਡੇ ਵੀ ਪਰਿਵਾਰ ਨੂੰ ਵੀ ਪਤਾ, ਘੁੰਮਣ ਲੱਗ ਕੱਢੋ, ਘੁੰਮਣ ਲੱਗ ਕੱਢੋ ਕਹਿੰਦੇ ਬੜਾ ਬੜਾ, ਉਹ ਤਾਂ ਕੱਢੋ ਸਾਰਿਆਂ ਨੂੰ ਪਤਾ ਹੀ ਹੈ ਤਕਰੀਬਨ ਜਿਹੜੇ ਹਾਲ ਤੋਂ ਕੱਢ ਗਿਆ ਉਹਨਾਂ ਨੂੰ ਪਤਾ ਹੈ, ਉਹਨਾਂ ਦੇ ਪਰਿਵਾਰ ਨੂੰ ਨਿਆਣੇ ਨੂੰ ਪਤਾ ਆ। ਚਲੋ ਘੁੰਮਣ ਲੱਗ ਦੇ ਹੁੰਦੀਆਂ ਜ਼ਿਆਦਾ ਉਹਨਾਂ ਦੀਆਂ, ਉਹ ਜਾਣਦੇ ਆ ਮੇਰੇ ਘਰੋਂ। ਠੀਕ ਹੈ। ਚਲੋ ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਹੈਗਾ, ਬਹੁਤ ਵਧੀਆ ਬਈ ਘੁੰਮਣ
कि हौली हौली सानू इस बारे भी गल्लां बातां बारे जरूर पता लगेगा। सो जे साडी कोई कमी पेशी है तो जरूर कमेंट बॉक्स में जरूर दसना, ता जो कि अगले वीर नाल असीं गल्लबात करदे वेलिआं जरूर उस कमी पेशी नूं दूर